रेडियो चन्न परदेसी दे मान वास्ते श्रोतो स्वागत करदा तुहाडा रेडियो चन्न परदेसी दी पंजाबी सत विच। मैं हां तुहाडा दोस्त ते होस्ट सरवण सिंह ठवाणा अमेरिका दी विंडी सिटी शिकागो तो। लो जी अज तां दुबारे दुबारे बोल रहे हां, काम देखते हैं, काफी गड़बड़ लगती है सिस्टम दे विच, जो आवाज मुड़ मुड़ के आ रही है। कोशिश करते हैं दबाउण दी, किन्नी कु दबदी आ इह, ये तो अजे पता नहीं लगना, पर हैलो हां जी। ते दोस्तो अज दे प्रोग्राम दे विच भावे गिल साहब नहीं, पर तुहाडी ते मेरी सांझ बनी रहूगी। तुसी कॉल कर सकते हो 815-676-0004, रेडियो दा जिहड़ा अपना स्टूडियो दा नंबर है ओहदे ते कॉल करके आपां आस वी गलबात जिहड़ी है ओह कर सकदे आ, क्योंकि ओह भी कई वारी जरूरी हुंदी है बहुत। सो आवाज जिहड़ी थोड़ी जी मेरी गूंज रही है ओहदा मैनूं कुछ ना कुछ सोचना पैणा जी। ओ हां जी, लग गया जी पता, क्योंकि क्यों गूंजदी है, ये भी पंगा है, ये चीज कोले पई हुंदी है, सिद्धू दे कहने को पता घट लगदा। कहंदे ने किसे ने कहा, लगदे सन जो प्यारे चेहरे हुण लगदे ने खारे चेहरे, लगदे सन जो प्यारे चेहरे हुण लगदे ने खारे चेहरे, पाउडर नाल शिंगारे चेहरे अंदरों टुटे हारे चेहरे, आकड़ हुण भी छड्डदे नहीं, आकड़ हुण भी छड्डदे नहीं हो घोर गमां दे मारे चेहरे, बाना उथे पहुंचे फिर भी, बाना उथे पहुंचे मेरी, बन गए जिथे तारे चेहरे, नक ते मक्खी बहन नहीं दंदे बहुत ही हंकारे चेहरे। ऐदां दे चेहरे भी आपां नूं लभ जांदे ने। से गलबात करदे आं अज दी वड्डी गल जिहड़ी है भारत दे विच, तुसीं भी भारत दे नाल जुड़े हो, मैं भी भारत दे नाल जुड़िया हां, सो उस दी भी आपां ने गल करनी है, ते ओह भी जरूरी है। ते नाल दी नाल ही आपां तुहाडियां गल्लां मेरियां गल्लां हुंदियां रहणगियां। इंग्लैंड दे प्रधानमंत्री बोरिस जॉनसन भारत पुज्जे ने, पर भारत दे प्रधानमंत्री नरेंद्र मोदी जी वल्लों खास तौर ते डाढा स्वागत उन्हां दा कीता है। ये दसण दी कोशिश कीती गई है कि भारत बहुखंडता वाला देश है, हर एक नूं प्यार ते सत्कार नाल रहण दी इजाजत दित्ती जांदी है, हर एक धर्म दा आदर ते सत्कार भी कीता जांदा है। किन्ना क कीता जांदा इह तां हुण तुसीं खुद जाणदे होणे हो, जां किन्ना क कीता जाऊगा अगले समें दे विच इह भी तुहानूं पता है। पर साहब श्री गुरु तेग बहादुर साहब जी दे 400 साला प्रकाश पर्व ते जिस तरीके दे नाल साडे प्रधानमंत्री ने बोरिस जॉनसन नूं दसण दी कोशिश कीती है कि घट गिणती नाल जां धार्मिक पक्खों भारतीय सरकार किन्नी भारत दे लोकां दे नेड़े है। हुण 400 साला प्रकाश पर्व अज हिटलर दे जर्मनी दा चेता करवाउंदा है, ओह तुहानूं दसण दी कोशिश मैं किज करूंगा के हिटलर जर्मनी आला किवें लोकां ते जुल्म करदा सी ते किहड़े किहड़े लोकां दे उत्ते जुल्म उदों भी कीता ते हुण भी हो रहा। हिटलर दे समें भी कुछ खास मखास हैगे सी जिन्हां नूं किसे सरकारी रंजिश दा शिकार नहीं होना पैंदा सी। जद हिटलर ने पोलैंड यूक्रेन आदि लोकां नूं मारना शुरू करिया, पोलिश नूं यूक्रेन वालियां नूं, फिर जर्मनी विच रहण वाले यहूदी भी खास ही सन, उहनां नूं किसे ने हाथ नहीं सी लाया ते सुरक्षित सन। यूक्रेन विच जद यहूदियां नूं भुख नाल तड़फ तड़फा के मारिया जा गया,
जो उक्रेन दे विच उत्थे जद यहूदियां नूं भुख नाल तड़फा तड़फा के मारिया गया तां रूस विच गए जर्मन फौजियां नूं तोहफे दिते गए, हालांकि उह भी यहूदी सी। उहदे मगरों सारे पासे यहूदियां नूं नफरत दा पात्र बना दिता गया। तां रूस विच गए जर्मन फौजियां नूं जदों तोहफे दिते ना, फिर सारी दुनिया विच इन्हां यहूदियां नफरत दा पात्र तां बणाता। भारत ने भी इस नफरत दी लहर दा सेक हंडाया है। जद बोधी धर्म दी चढ़त तों परेशान लोकां ने इस धर्म नूं जोर जबर ते हिंसा नाल देश चों बाहर कढ देण दा निर्णा कीता। अज भावें बुद्ध धर्म नूं बड़ी महत्ता दित्ती जांदी है, अपने आप नूं इह लीडर बड़ा कुछ कहिंदे ने, हमें 400 साल गुरपुरब मना के अज गुरु तेग बहादुर साहब जी दा उन्हें की दसण दी कोशिश करनी, पर इतिहास ते नजर मारीए। मुगल जद सरहद पारों आके भारत ते राज करदे सी तो किसे नूं नहीं बख्शदे सी, हिंदू गुलाम सी। ਇਹ ਤਾਂ ਜਦ ਅਕਬਰ ਵਰਗੇ ਰਾਜੇ ਆ ਕੇ ਭਾਰਤ ਨੂੰ ਆਪਣਾ ਦੇਸ਼ ਮੰਨਣ ਲੱਗ ਪਏ ਤਾਂ ਤਬਦੀਲੀ ਆਉਣੀ ਸ਼ੁਰੂ ਹੋਈ। ਭਾਵੇਂ ਅਕਬਰ ਵੀ ਮੁਸਲਮਾਨ ਸੀ ਪਰ ਉਹ ਭਾਰਤ ਨੂੰ ਆਪਣਾ ਦੇਸ਼ ਮੰਨਦਾ ਸੀ। ਜਦੋਂ ਤੁਸੀਂ ਆਪਣੇ ਧਰਤੀ ਨੂੰ ਕਿਸੇ ਧਰਤੀ ਨੂੰ ਪਿਆਰ ਕਰਦੇ ਹੋ, ਉਹਨੂੰ ਆਪਣਾ ਦੇਸ਼ ਆਪਣੀ ਜਨਮ ਭੂਮੀ ਸਾਰਾ ਕੁਝ ਮੰਨਦੇ ਹੋ ਤਾਂ ਸਭ ਕੁਝ ਬਦਲ ਸਕਦਾ। ਅੰਗਰੇਜ਼ਾਂ ਨੇ ਸਾਰੇ ਭਾਰਤ ਨੂੰ ਗੁਲਾਮ ਬਣਾ ਕੇ ਭਾਰਤ ਨੂੰ ਰਾਸ਼ਟਰਵਾਦ ਦਾ ਪਾਠ ਪਹਿਲੀ ਵਾਰ ਸਿਖਾਇਆ, ਪਰ ਅੱਜ ਜੋ ਕੁਝ ਦੇਸ਼ ਦੇ ਵਿੱਚ ਹੋ ਰਿਹਾ ਉਹਦੇ ਵਿੱਚ ਉਸੇ ਨਫ਼ਰਤ ਦੀ ਛਵੀ ਵੇਖਣ ਨੂੰ ਮਿਲਦੀ ਹੈ ਜੋ ਕਦੇ ਹਿੰਦੂ ਨੇ ਆਪ ਆਪਣੇ ਪਿੰਡੇ ਤੇ ਸਹਾਰੀ ਸੀ ਜਾਂ ਕਦੇ ਯਹੂਦੀਆਂ ਨੇ ਸਹਾਰੀ ਸੀ, ਪਰ ਅਜੇ ਨਿਕਟ ਭਵਿੱਖ ਵਿੱਚ ਸਿੱਖਾਂ ਵਾਸਤੇ ਖਤਰਾ ਸ਼ਾਇਦ ਨਹੀਂ ਹੋਏਗਾ ਜਾਂ ਨਹੀਂ ਬਣੇਗਾ। ਸ਼ਾਇਦ ARSS ਦੀ ਸੋਚ ਹੈ ਕਿ ਸਿੱਖ ਹਿੰਦੂ ਧਰਮ ਦਾ ਹਿੱਸਾ ਹੈਗੇ ਨੇ, ਜਾਂ ਅੱਜ ਦੀਆਂ ਤਾਕਤਾਂ ਸਿੱਖ ਧਰਮ ਦੇ ਅੰਦਰ ਦੀ ਤਾਕਤ ਪਹਿਚਾਣ ਗਈਆਂ ਨੇ, ਜਾਂ ਮੁਸਲਮਾਨਾਂ ਨੂੰ ਆਪਣੀ ਨਫ਼ਰਤ ਦਾ ਸ਼ਿਕਾਰ ਬਣਾਉਣ ਲਈ ਉਹਨਾਂ ਨੂੰ ਇੱਕ ਘੱਟ ਗਿਣਤੀ ਕੌਮ ਦਾ ਹਮਾਇਤੀ ਹੋਣ ਦਾ ਵਿਖਾਵਾ ਕਰਨਾ ਜ਼ਰੂਰੀ ਲੱਗਦਾ ਹੈ। ਮੁਸਲਮਾਨ ਜੋ ਭਾਰਤ ਦਾ ਵਾਸੀ ਹੈ ਉਹਦਾ ਸਰਹੱਦ ਤੋਂ ਬਾਹਰ ਕੋਈ ਵਾਲੀ ਵਾਰਸ ਨਹੀਂ ਰਹਿ ਗਿਆ ਤੇ ਉਹ ਭਾਵੇਂ ਦੁਨੀਆਂ ਦੀ ਇੱਕ ਵੱਡੀ ਕੌਮ ਦਾ ਹਿੱਸਾ ਜ਼ਰੂਰ ਹੈ, ਉਹਦੇ ਹੱਕ ਚ ਬੋਲਣ ਵਾਲਾ ਹੁਣ ਕੋਈ ਨਹੀਂ। ਉਹ ਚੁੱਪ ਚਾਪ ਭਾਰਤੀ ਸਿਆਸਤਦਾਨਾਂ ਦੀ ਨਫ਼ਰਤ ਸਹਿ ਰਿਹਾ। ਦਿੱਲੀ ਵਿੱਚ ਸੁਪਰੀਮ ਕੋਰਟ ਵੀ ਸਰਕਾਰੀ ਨਫ਼ਰਤ ਸਾਹਮਣੇ ਕਮਜ਼ੋਰ ਪੈ ਗਈ ਹੈ ਤੇ ਪਹਿਲਾਂ MP ਮੱਧ ਪ੍ਰਦੇਸ਼ ਜਾਣੀ ਕਿ ਵਿੱਚ ਤੇ ਹੁਣ ਦਿੱਲੀ ਵਿੱਚ ਮੁਸਲਮਾਨ ਵਾਸਤੇ ਕਾਨੂੰਨ ਤੇ ਸੰਵਿਧਾਨ ਉਹ ਨਹੀਂ ਰਹੇ ਜੋ ਬਾਕੀ ਦੇ ਹਿੰਦੁਸਤਾਨੀਆਂ ਵਾਸਤੇ, ਪਰ ਸਿੱਖ ਹਮੇਸ਼ਾ ਹੀ ਆਪਣੇ ਵਾਲੀ ਵਾਸ ਆਪ ਰਹੇ ਨੇ ਤੇ ਜਿਵੇਂ ਕਿਸਾਨੀ ਸੰਘਰਸ਼ ਦੇ ਵਿੱਚ ਵੇਖਿਆ ਗਿਆ ਇਹ 2% ਲੋਕ ਕਿਸੇ ਹੋਰ ਦੇ ਸਮਰਥਨ ਦੇ ਮਹਤਾਜ ਨਹੀਂ ਹੈਗੇ। ਸ਼ਾਇਦ ਇਸੇ ਕਰਕੇ ਵੀ ਅੱਜ ਦੇ ਸਿਆਸਤਦਾਨ ਸਿੱਖਾਂ ਵੱਲ ਦੋਸਤੀ ਦਾ ਪੈਗਾਮ ਤਾਂ ਭੇਜ ਰਹੇ ਨੇ ਪਰ ਫਿਰ ਵੀ ਸਿੱਖਾਂ ਦੇ ਦਿਲਾਂ ਵਿੱਚ ਖੁਸ਼ੀ ਨਹੀਂ, ਕਿਉਂ ਨਹੀਂ ਹੈਗੀ? ਉਹਦਾ ਕਾਰਨ ਇਹ ਹੈ ਕਿ ਸਿੱਖ ਦੇ DNA ਵਿੱਚ ਜੋ ਗੁਰੂਆਂ ਦੀ ਸੋਚ ਦੌੜਦੀ ਹੈ ਨਾ, ਉਸੇ ਕਾਰਨ ਉਹ ਦੂਜਿਆਂ ਨਾਲ ਧੱਕਾ ਹੁੰਦਾ ਵੇਖ ਕੇ ਆਪਣਾ ਭਲਾ ਵਾਚ ਕੇ ਹੀ ਖੁਸ਼ ਹੋਣਾ ਨਹੀਂ ਜਾਣਦੇ। ਉਹ ਕਿਸੇ ਨਾਲ ਵੀ ਹੋ ਰਹੀ ਜਾਤੀ ਵੇਖ ਕੇ ਪਰੇਸ਼ਾਨ ਹੋ ਜਾਂਦੇ ਨੇ, ਦੁਨੀਆਂ ਵਿੱਚ ਜਿੱਥੇ ਵੀ ਜ਼ੁਲਮ ਹੋ ਰਿਹਾ ਹੋਵੇ। ਸਿੱਖ ਦਾ ਖੂਨ ਖੋਲਣ ਲੱਗਦਾ,
दुनिया दे देशां दा भी तजर्बा यही है कि ओही देश चंगा हुंदा है जिथे किसे एक नाल भी धक्का करन दी गुंजाइश नहीं छड्डी जांदी। ते धर्म नसल भाषा दे नां ते किसे नाल भी वितकरा नहीं किता जांदा ना किता जा सकदा है। जे किसे एक धर्म दे लोकां नाल भी वितकरा बर्दाश्त कर लिया जांदा है तां छेती मगरों दूजिआं नाल भी वितकरा शुरू होना लाजमी। अज जे गुरु तेग बहादुर साहब जी की कुरबानी की गल करिए कमजोर दे नाल जां गरीब दे नाल जां टुट चुके लोकां दे नाल सी ना कि किसे दे भी विरोधी सी। गुरुआं ने किसे दा विरोध नहीं किया। जे उस समय औरंगजेब दी थां कोई हिंदू राजा किसी मुसलमान दे धर्म ते हमलावर होया हुंदा तां शायद गुरु तेग बहादुर साहब जी उस समय भी ओही करदे जो उन्हां कश्मीरी पंडतां वास्ते कीता। पर अज दा सिख मुसलमानां नाल हो रहे धक्के नूं वेख के चुप क्यों है? अज जे गुरु तेग बहादुर साहब जी नूं सच्ची श्रद्धांजलि देनी है तां भारत विच मुसलमानां विरुद्ध नफरत बंद करवानी जरूरी है। भावें कोई फिरका होवे नफरत माड़ी है। किसे हो दे जनाजे जद इक घट गिणतियां नूं दिल्ली विच नफरत दा शिकार बनाया जा रहा है किसे हो दे जनाजे सामने सिखां दा जश्न दिल्ली नूं नहीं जचदा जद इक घट गिणती नूं दिल्ली विच नफरत दा शिकार बनाया जा रहा होवे तां दूजी घट गिणती नूं जश्न नहीं मनाउणे चाहीदे। गुरु तेग बहादुर साहब जी दा नां लै के तां बिल्कुल भी नहीं। ओह तां जिही हालत वेख के सीस कुरबान करने तैयार होण वाले महापुरश सी। पर अज दा सिख दिल्ली दे विच इक हुण की कहां तुहानूं गंगू ब्राह्मण दी औलाद क्यों बन गया? अज दी बहुगिणती वाला सिख जां सियासी सिख क्यों इन्हां अगे सिर झुका गया? सुणिआ के 400 जथे अज कीर्तन किता 400 जथिया ने लाल किले दे विच उन्हां दी सोच किथे गई? किनूं सुणा रहे सी कीर्तन? एक पासे जिन्हां वास्ते उन्हां गरीबां वास्ते दबे कुचलियां दे वास्ते गुरु ने कुरबानी दित्ती उसे दिन अज लोकां नूं दबिया जा रहा कुचलिया जा रहा झुंगियां साड़ियां जा रही ने अगां लाईयां जा रही ने। तुसीं कीर्तन करके अपने आप नूं किन्ने क वड्डे कुहार रहे हो? तुहानूं सोचना चाहीदा सी गुरु दे शब्द पढ़न तों पहलां विचार कर लैणी चाहीदी सी कि ढुकदे ने अज दे माहौल दे विच। तुसी कह सकते सी गुरु की बख्शी हुई धारना गुरु की बख्शी हुई सोच अज दे लीडरां दे नाल मैच नहीं करती मेल नहीं खांदी। अज असी कीर्तन करांगे जरूर पर उत्थे जाके जिथे लोकां नूं लताड़िया गया कुटिया गया मारिया गया झुंगियां साड़ियां गए ने मकान साड़े गए ने उत्थे जाके कीर्तन होणगे ना कि महलां दे विच। मैं धार्मिक बंदा नहीं ना ही मैनू कोई धार्मिक समझ सोच है बड़ी पर इन्नी क गल जरूर रखदे हां सी
ਗੁਰੂਆਂ ਨੇ ਇੱਕ ਗੱਲ ਜ਼ਰੂਰ ਸਿਖਾਈ ਹੈ, ਮਨੁੱਖਤਾ ਦੇ ਨਾਲ ਖੜਨਾ ਹੀ ਵੱਡੀ ਧਾਰਮਿਕ ਸੋਚ ਹੋਣੀ ਚਾਹੀਦੀ ਹੈ। ਧਰਮ ਕੋਈ ਵੀ ਹੋਵੇ, ਧਰਮ ਕਦੇ ਕੋਈ ਮਾੜਾ ਨਹੀਂ ਦੁਨੀਆਂ ਦੇ ਵਿੱਚ, ਹਰ ਧਰਮ ਹੀ ਮਨੁੱਖਤਾ ਦੇ ਸਬਕ ਪੜਾਉਂਦਾ ਹੈ। ਜੇ ਤੁਸੀਂ ਮਨੁੱਖਤਾ ਦੀ ਸੇਵਾ ਨਹੀਂ ਕਰ ਸਕਦੇ, ਕੀ ਫਾਇਦਾ ਤੁਹਾਨੂੰ ਅੰਡੰਬਰ ਰਚਣ ਦਾ, ਇਹ ਤੁਹਾਡੇ ਉੱਤੇ ਛੱਡ ਦਿੰਦੇ ਹਾਂ। ਹੁਣ ਤੁਸੀਂ ਕਿਵੇਂ ਕਰਦੇ ਹੋ, ਫੋਨ ਕਰ ਸਕਦੇ ਹੋ 219-670-4579 ਜਾਂ ਫਿਰ 815-557-5999 ਦੇ ਉੱਤੇ। ਕੀ ਗੱਲ ਬਾਈ, ਬੜਾ ਮੂਡ ਜਿਹਾ ਆਫ ਕਰੀ ਬੈਠਾ। ਬਸ ਕੀ ਦੱਸਾਂ ਯਾਰ, ਜਦੋਂ ਦੇ ਅਟਲਾਂਟਾ ਆਏ ਆ, ਪੰਜਾਬ ਦੀਆਂ ਕਈ ਚੀਜ਼ਾਂ ਨੂੰ ਬੜਾ ਮਿਸ ਕਰਦੇ ਆ। ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਹੈ ਜਿਹੜਾ ਮੇਰਾ ਭਰਾ ਇੱਥੇ ਬੈਠਾ ਮਿਸ ਕਰੀ ਜਾਂਦਾ ਹੈ? ਉਹ ਜਿਵੇਂ ਹੁਣ ਵਿਸਾਖੀ ਆਉਣ ਵਾਲੀ ਹੈ, ਪੰਜਾਬ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਮੇਲੇ ਲੱਗਦੇ ਸੀ, ਖਾਣ ਪੀਣ ਨੂੰ ਖੁੱਲਾ ਮਿਲਦਾ ਸੀ, ਚੋਟੀ ਦੇ ਗਾਇਕ ਸੁਣਨ ਨੂੰ ਮਿਲਦੇ ਸੀ। ਲੈ ਬਾਈ ਕੀ ਗੱਲ ਕਰਦਾ, ਹੁਣ ਅਟਲਾਂਟਾ 'ਚ ਵੀ ਪੰਜਾਬ ਵਾਲੀ ਫੀਲਿੰਗ ਆਊ। ਉਹ ਕਿੱਦਾਂ? ਪੰਜਾਬ ਸਪੋਰਟਸ ਤੇ ਸੋਸ਼ਲ ਕਲੱਬ ਅਟਲਾਂਟਾ ਵਾਲੇ ਵਿਸਾਖੀ ਮੇਲਾ ਜੋ ਕਰਾ ਰਹੇ ਹੈ, ਜਿੱਥੇ ਲਾਈਵ ਕਬੱਡੀ ਟੂਰਨਾਮੈਂਟ, ਵਾਲੀਬਾਲ ਦੇ ਟੂਰਨਾਮੈਂਟ ਤੇ ਰਣਜੀਤ ਬਾਵਾ ਹੁਣਾਂ ਦੀ ਲਾਈਵ ਪਰਫਾਰਮੈਂਸ ਤੇ ਨਾਲ ਫ੍ਰੀ ਮੈਡੀਕਲ ਚੈੱਕਅਪ ਤੇ ਫ੍ਰੀ ਫੂਡ ਵੀ ਹੈ। ਸੋ ਤਰੀਕ ਯਾਦ ਰੱਖ, 24 ਅਪ੍ਰੈਲ 2022, ਸਟਿਲ ਫੈਮਿਲੀ ਫਾਰਮ, ਪਾਊਡਰ ਸਪ੍ਰਿੰਗਸ, ਜਾਰਜੀਆ। ਲੈ ਬਾਈ ਆਹ ਗੱਲ ਦੱਸ ਕੇ ਤਾਂ ਯਾਰ ਤੂੰ ਮਨ ਖੁਸ਼ ਕਰਤਾ। ਵਧੇਰੀ ਜਾਣਕਾਰੀ ਲਈ ਸੰਪਰਕ ਕਰੋ ਮੈਕੀ ਪੰਨੂ, ਮਨਪ੍ਰੀਤ ਮੂਸਾਪੁਰ, ਕਰਨੈਲ ਸਿੰਘ, ਜੀਵਨ ਗਰੇਵਾਲ, ਸੁਰਜੀਤ ਸਿੰਘ ਮਿੰਟਾ, ਮੀਨਾ ਗੁਪਤਾ, ਲਾਡੀ ਰੰਧਾਵਾ, ਮਲਕੀਤ ਮਾਨ, ਗਗਨ ਸਿੰਘ, ਬੱਬੂ ਪਾਬਲਾ। ਕਾਲ ਕਰੋ ਲਾਡੀ ਰੰਧਾਵਾ ਜੀ ਨੂੰ 770-633-4741 ਜਾਂ ਫਿਰ ਪੰਜਾਬ ਸਪੋਰਟਸ ਅਤੇ ਸੋਸ਼ਲ ਕਲੱਬ ਅਟਲਾਂਟਾ 470-662-3628। ਉਹ ਬਈ ਕਿਹੜੀਆਂ ਸੋਚਾਂ ਡੁੱਬਿਆ ਪਿਆ, ਹੋਰ ਟਰੱਕ ਕਿਵੇਂ ਚੱਲਦਾ ਤੇਰਾ? ਉਹ ਯਾਰ ਟਰੱਕ ਬਾਰੇ ਸੋਚ ਰਿਹਾ ਸੀ, ਲੋਡ ਵੀ ਤਿਆਰ ਹੈ, ਕੱਲ ਨੂੰ ਜਾਣਾ ਵੀ ਹੈ, ਪਰ ਅਲਾਈਨਮੈਂਟ ਕਰਾਉਣ ਵਾਲੀ ਪਈ ਹੈ, ਨਾਲੇ ਟਰੱਕ ਦੇ ਟਾਇਰ ਘਸੇ ਜੇ ਪਏ ਹੈ, ਸਮਝ ਨਹੀਂ ਆਉਂਦੀ ਵੀ ਹੁਣ ਇੰਨੀ ਛੇਤੀ ਕੰਮ ਕਿਵੇਂ ਕਰਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡੇ? ਵਧੀਆ ਜੀ, ਵਧੀਆ ਵੀਰ ਜੀ। ਸਤਿ ਸ਼੍ਰੀ ਅਕਾਲ, ਮੈਂ ਜਸਵਿੰਦਰ ਸਿੰਘ ਬਿਨੀਪੈਕ ਤੋਂ ਬੋਲ ਰਿਹਾ। ਹਾਂ ਜੀ, ਪਛਾਣ ਲਿਆ ਜੀ ਮੈਂ, ਕੀ ਕਰਨਾ ਚਾਹੋਗੇ? ਹਾਂ ਜੀ, ਮੈਂ ਨਾ ਮੇਰਾ ਪਹਿਲਾਂ ਇੱਕ ਜਿਹੜਾ ਕੁਐਸਚਨ ਮੈਂ ਕਿਤੇ ਭੁੱਲਣਾ ਚਾਹਾਂ, ਜਦੋਂ ਤੁਸੀਂ ਜਦੋਂ ਇੰਡੀਆ ਜਾਂਦੇ ਹੋ, ਮੈਂ ਵੀ ਜਾਣਾ ਹੁਣ ਗਰਮੀਆਂ ਦੇ ਵਿੱਚ, ਮੈਨੂੰ ਕਈ ਵਾਰ ਡਰ ਹੁੰਦਾ ਵੀ ਇੰਡੀਆ ਗੌਰਮੈਂਟ ਦੇ ਵਿਰੁੱਧ ਕੁਛ ਬੋਲਦਾ ਵੀ ਕਿਸੇ ਏਅਰਪੋਰਟ ਦੇ ਉੱਤੇ ਇਨਕੁਆਇਰੀ ਇਨਕੁਰੀ ਤਾਂ ਨੀ ਕਰਦੇ, ਉਹ ਆਰਾਮ ਨਾਲ ਨਿਕਲ ਜਾਂਦਾ ਬੰਦਾ? ਨਹੀਂ ਜੀ, ਤੁਸੀਂ ਤਾਂ ਜਾਣਦੇ ਹੋ ਇਨਕੁਆਇਰੀ ਕੋਈ ਨਹੀਂ ਹੁੰਦੀ। ਇੱਕ ਨਵੀਂ ਇੱਕ ਚੀਜ਼ ਚੱਲੀ ਅੱਜ ਕੱਲ ਇੰਡੀਆ ਦੇ ਵਿੱਚ, ਮੈਂ ਪਹਿਲੀ ਵਾਰੀ ਦੇਖੀ ਸੀ ਉਹ, ਜਾਣ ਸਮੇਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਜਦੋਂ ਤੁਸੀਂ ਉੱਥੋਂ ਮੁੜ ਕੇ ਆਉਣਾ। ਕਈ ਵਾਰੀ ਜਦੋਂ ਤੁਸੀਂ ਆਪਣੀ ਕਾਊਂਟਰ ਤੇ ਜਾਂਦੇ ਹੋ, ਲਗੇਜ ਦਿੰਦੇ ਹੋ, ਤੁਹਾਡਾ ਲਗੇਜ ਰੋਕ ਲੈਂਦੇ ਨੇ, ਫਿਰ ਤੁਹਾਨੂੰ ਕਹਿੰਦੇ ਤੁਹਾਡਾ ਸੂਚੀ ਦੇ ਵਿੱਚ ਨਾ ਆਏ, ਤੁਹਾਨੂੰ ਪਹਿਲਾਂ ਉੱਧਰ ਦੂਜੇ ਪਾਸੇ ਜਾਣਾ ਪਊਗਾ, ਉਹ ਤੁਹਾਡੀ ਇਮੀਗ੍ਰੇਸ਼ਨ ਦੇ ਲਈ ਦੇ ਉੱਤੇ ਗੱਲਬਾਤ ਕਰਦੇ ਨੇ ਜਾਂ ਕਸਟਮ ਵਾਲੇ, ਉਹ ਜਦੋਂ ਗੱਲਬਾਤ ਕਰਦੇ ਨੇ ਤੁਹਾਡੇ ਵੱਲ, ਤੁਹਾਨੂੰ ਪੁੱਛ ਪੱਛ ਕੇ ਉਹ ਛੱਡ ਦਿੰਦੇ, ਬੜੀ ਗੱਲ ਨੀ। ਪਰ ਉਹਦੇ ਚ ਇੱਕ ਗੱਲ ਦੇਖੀ ਹੈ, ਲਿਸਟਾਂ ਬਣਾਈਆਂ ਨੇ ਭਾਰਤ ਗੌਰਮੈਂਟ ਨੇ ਹਰ ਇੱਕ ਦੀ, ਉੱਥੇ ਜਾਂਦੀਆਂ ਨੇ ਜਿਹੜੀ, ਉਹਦਾ ਦੂਜੇ ਪਾਸੇ ਇੱਕ ਲਿਸਟ ਹੋਰ ਤਰੀਕੇ ਨਾਲ ਵੀ ਬਣਦੀ ਆ। ਜਦੋਂ ਤੁਸੀਂ ਇੰਡੀਆ ਦੇ ਵਿੱਚ ਜਾ ਕੇ ਆਪਣੇ ਹੁਣ ਇੱਥੇ ਵਾਲੇ ਲੋਕਾਂ ਨੂੰ ਥੋੜਾ ਜਿਹਾ ਹੈਗੀ ਹੈ, ਇੱਕ ਮਿੰਟ ਤੁਸੀਂ ਹੋਲਡ ਰੱਖਿਓ, ਮੈਨੂੰ ਲੱਗਦਾ ਇੱਕ ਹੋਰ ਕਾਲ ਵੀ ਆ ਰਹੀ ਹੈ, ਮੈਂ ਉਹਨਾਂ ਨੂੰ ਵੀ ਦੇਖਦਾ ਜੇ ਮਰਜ ਹੋ ਜਾਂਦੇ ਨੇ। ਓਕੇ, ਹਾਂਜੀ ਹਾਂਜੀ ਬਾਜੀ, ਹੋਲਡ ਰੱਖੋ, ਤੁਸੀਂ ਇੱਕ ਮਿੰਟ ਹੋਲਡ ਰੱਖਿਓ, ਸਾਡੇ ਨਾਲ ਦੂਜੇ ਬਾਈ ਜੀ ਨੇ, ਪਹਿਲਾਂ ਉਹਨਾਂ ਨਾਲ ਗੱਲ ਕਰ ਲਈ, ਫਿਰ ਤੁਹਾਡੇ ਨਾਲ ਗੱਲ ਕਰਾਂਗੇ, ਤੇ ਇੱਕ ਮਿੰਟ ਹੋਲਡ ਰੱਖਿਓ ਤੁਸੀਂ। ਹਾਂਜੀ ਤੇ ਹਾਂਜੀ, ਉਹ ਗੱਲ ਏਦਾਂ ਹੈਗੀ ਹੈ, ਜਦੋਂ ਕਈ ਵਾਰੀ ਨਾ ਆਪਾਂ ਇਦੋਂ ਵਿਆਹ ਸ਼ਾਦੀ ਰੱਖੀ ਹੁੰਦੀ, ਕੱਪੜੇ ਖਰੀਦਦੇ ਆ, ਸੋਨਾ ਖਰੀਦਦੇ ਆ ਇੰਡੀਆ ਚੋਂ, ਆਪਾਂ ਕ੍ਰੈਡਿਟ ਕਾਰਡ ਦੇ ਉੱਤੇ ਖਰੀਦਦੇ ਆ, ਜਦੋਂ ਕ੍ਰੈਡਿਟ ਕਾਰਡ ਤੇ ਖਰੀਦਦੇ ਆ ਜਾਂ ਕੈਸ਼ ਪੈਸੇ ਦਿੰਦੇ ਆ, ਕਈ ਵਾਰੀ ਸੋਨੇ ਵਾਲੇ ਤੁਹਾਡਾ ਆਧਾਰ ਕਾਰਡ ਮੰਗ ਲੈਂਦੇ ਨੇ, ਪੈਨ ਕਾਰਡ ਮੰਗ ਲੈਂਦੇ ਨੇ, ਉਹ ਜਦੋਂ ਉਹ ਆ ਜਾਂਦਾ ਉੱਥੇ ਥੋੜੀ ਉਹਦੇ ਕਰਕੇ ਤੁਸੀਂ ਉਹ ਨਜ਼ਰਾਂ ਚ ਵੀ ਆ ਜਾਂਦੇ ਹੋ, ਉਹ ਰਿਪੋਰਟ ਕਰਦੇ ਨੇ, ਲਿਸਟ ਬਣ ਜਾਂਦੀ ਹੈ। ਹਾਂ, ਹੋਰ ਕੋਈ ਵੱਡੀ ਗੱਲ ਨੀ। ਹਾਂ, ਬਾਕੀ ਅਗਲਾ ਗੱਲ ਦੱਸੋ, ਅਗਲੇ ਕੁਐਸਚਨ ਕੀ ਹੈ ਤੁਹਾਡਾ? ਮੇਰਾ ਤਾਂ ਇਹ ਸੀ, ਮੈਂ ਕਿਹਾ ਤੁਸੀਂ ਦੋ ਤਿੰਨ ਵਾਰ ਜਾ ਕੇ ਆਏ ਹੋ, ਹੁਣ ਕਈ ਵਾਰ ਜਿਵੇਂ ਤੁਸੀਂ ਹੁਣ
ਕਹਿਤਾ ਅਸੀਂ ਵੀ ਹੁਣ ਤੁਹਾਡੇ ਪਿੱਛੇ ਲੱਗ ਕੇ ਉਧਰ ਨੂੰ ਬੋਲਣ ਲੱਗ ਜਾਣਾ ਫਿਰ ਕਈ ਵਾਰ ਹੁੰਦਾ ਸਾਰੀ ਗੱਲ ਬਾਤ ਕੀਤੀ ਕੋਈ ਨੀ ਜਿਆਦਾ ਪ੍ਰੋਬਲਮ ਨੀ ਹੈ। ਮੈਂ ਫੌਜ ਦੇ ਵਿਚ ਨੌਕਰੀ ਕੀਤੀ ਤੇ ਸਾਡੇ ਅਫੀਸਰ ਹੁੰਦੇ ਸੀ ਚੰਡੀਗੜ੍ਹ ਮੇਜਰ ਜਨਰਲ ਰਾਜ ਖਾਨ ਤੁਸੀਂ ਵਿਨੋਦ ਕੁਮਾਰ ਸਿੰਘ ਹੈ ਨਾ ਡੈਪੂਟੇਸ਼ਨ ਤੇ ਰਾਹ ਦੇ ਵਿਚ ਵੀ ਡਿਊਟੀ ਰਹੀ ਤੇ ਉਹ ਮੈਂ ਕਿਹਾ ਬਈ ਯਾਰ ਮੈਂ ਤਾਂ ਉਹਦਾ ਰੈਫਰੈਂਸ ਦੇ ਦੂੰ ਵੀ ਮੈਂ ਤਾਂ ਉਹਦੇ ਨਾਲ ਕੰਮ ਕੀਤਾ ਮੈਨੂੰ ਰੋਕ ਰੁਕ ਲਿਆ ਕਿਤੇ ਉਹ ਪਰ ਇੱਕ ਦਿਨ ਮੈਂ ਉਹਨੂੰ ਸਰਚ ਕਰਦਾ ਗੂਗਲ ਤੇ ਤਾਂ ਉਹਦੇ ਤੇ ਵੀ CBI ਦੇ ਛਾਪਾ ਪਾਇਆ ਹੋਇਆ ਉਹਨੇ ਕਿਤੇ ਕੋਈ ਗਵਰਨਮੈਂਟ ਆਫ ਇੰਡੀਆ ਦਾ ਕਰਪਸ਼ਨ ਦਾ ਉਹਨੇ ਕਰਪਸ਼ਨ ਦੇ ਉੱਤੇ ਬੁੱਕ ਲਿਖਤੀ ਉਹ ਬੁੱਕ ਯੂਰਪ ਤੇ ਅਮੈਰੀਕਾ ਚ ਤਾਂ ਬਹੁਤ ਵਿਕੀ ਆ ਉਹ ਤੇ ਪਰ ਉਹ ਕਹਿੰਦੇ ਵੀ ਤੂੰ ਸਾਡੇ ਸੀਕਰਟ ਲੀਕ ਕਰਤੇ ਕੋਈ ਘੁਟਾਲਾ ਸੀਗਾ ਰੇਡੀਓ ਜਿਹੜੇ ਕਮਿਊਨੀਕੇਸ਼ਨ ਹੁੰਦੇ ਨੇ ਨਾ ਉਹਨਾਂ ਦੇ ਐਂਟੀਨੇ ਵਗੈਰਾ ਉਹਦੇ ਵਿੱਚ ਹੁੰਦਾ ਹੁੰਦਾ ਕਪੜਾ ਸੀਗਾ ਤੇ ਉਹਨੇ ਉਹ ਲਿਖਤਾ ਉਹ ਕਹਿੰਦੇ ਯਾਰ ਤੂੰ ਅਫੀਸ਼ੀਅਲ ਸੀਕਰਟ ਐਕਟ ਕੀਤਾ। ਬਾਕੀ ਬਾਈ ਜੀ ਜਿਵੇਂ ਤੁਸੀਂ ਉਹਦੀ ਗੱਲ ਕਰਦੇ ਸੀ ਵੀ ਆਹ ਜਿਵੇਂ ਮੈਡਮ ਮੈਂ ਹੁਣ ਇੱਥੇ ਕੈਨੇਡਾ ਪੋਸਟ ਵਿੱਚ ਡਰਾਈਵਰ ਲੱਗਿਆ ਹੋਇਆ ਨਾ ਮੈਨੂੰ ਇਹ ਕਹਿ ਦਿੰਦੇ ਨੇ ਵੀ ਤੂੰ ਅੱਧਾ ਘੰਟਾ ਪਹਿਲਾਂ ਆ ਜੀ ਮੈਂ ਅੱਧਾ ਘੰਟਾ ਪਹਿਲਾਂ ਆ ਜਾਂਦਾ ਉਹ ਕਹਿੰਦੇ ਵੀ ਤੂੰ ਅੱਜ ਤੂਫਾਨ ਹੋਣਾ ਤੇ ਆਈ ਨਾ ਮੈਂ ਨਹੀਂ ਜਾਂਦਾ ਨਾ ਐਵੇਂ ਕੀਰਤਨ ਵਾਲੇ ਬੰਦੇ ਨੇ ਉਹਨਾਂ ਦਾ ਜਿੱਧਰ ਦਾ ਮਿਲ ਗਿਆ। ਨਹੀਂ ਨਹੀਂ ਦੇਖੋ ਗੱਲ ਇੱਕ ਹੈ ਨਹੀਂ ਨਹੀਂ ਇੱਥੇ ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹੈਗਾ ਬਾਈ ਜੀ ਜੋ ਮਰਜ਼ੀ ਹੈ ਤੁਸੀਂ ਆਪਣੀ ਕਿਸੇ ਦੂਜੀ ਚੀਜ਼ ਵਰਤੋਂ ਨਹੀਂ ਕਰ ਕੀਰਤਨ ਵਾਲੇ ਬਾਣੀ ਦਾ ਸਹਾਰਾ ਲੈ ਕੇ ਪੈਸੇ ਕਮਾਉਂਦੇ ਨੇ ਬਾਣੀ ਦੇ ਆਧਾਰ ਦੇ ਉੱਤੇ ਪੈਸੇ ਕਮਾਉਂਦੇ ਨਾ ਕਿ ਤੁਸੀਂ ਕਮਾਉਂਦੇ ਹੋ ਇਹ ਗੱਲ ਚ ਬਹੁਤ ਫਰਕ ਹੈ। ਅਸੀਂ ਖੈਰ ਮੈਂ ਉਸਲੇ ਪਾਸੇ ਨੂੰ ਨਹੀਂ ਜਾਂਦਾ ਸਾਡਾ ਦੂਜੇ ਸਰੋਤ ਤੇ ਲਾਈਨ ਤੇ ਨੇ ਹਰਮਨਦੀਪ ਜੀ ਮੈਂ ਉਹਨਾਂ ਨੂੰ ਵੀ ਲੈਣਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਖੈਰ ਉਹਨਾਂ ਨਾਲ ਗੱਲ ਕਰ ਲਈ ਆਪਾਂ ਹਾਂਜੀ ਹਰਮਨ ਜੀ ਸਤਿ ਸ੍ਰੀ ਅਕਾਲ ਕੀ ਕਹੋਗੇ। ਹਾਂਜੀ ਸਤਿ ਸ੍ਰੀ ਅਕਾਲ ਟੋਣਾ ਸਾਹਿਬ ਅਵਤਾਰ ਸਿੰਘ ਰੰਧਾਵਾ ਬੋਲਦਾ ਜੀ। ਕੀ ਬਾਤ ਹੈ ਹਰਮਨਦੀਪ ਰੰਧਾਵਾ ਮੈਨੂੰ ਅਵਤਾਰ ਨੰਬਰ ਨਾ ਕਿਸੇ ਹੋਰ ਤੇ ਲੈ ਟੈਲੀਫੋਨ ਲੈ ਬੈਠੇ ਹੋ ਬੇਟੇ ਤੇ ਜਾ ਬੈਠੇ ਫੋਨ ਸਾਰੇ ਬੇਟੇ ਦੇ ਨਾਂ ਤੇ ਆ ਉਹਨਾਂ ਨੇ। ਨਹੀਂ ਨਹੀਂ ਪਤਾ ਕੀ ਗੱਲ ਹੈ ਮੈਨੂੰ ਪਤਾ ਗੱਲ ਕੀ ਹੈ ਇਹ ਜਿਹੜੇ ਵੈਨਸ ਦੇ ਫੋਨ ਨੇ ਘਰਾਂ ਚ ਵੈਨਸ ਦੇ ਫੋਨ ਲੱਗੇ ਜਿਹਦੇ ਨਾਂ ਤੇ ਉਹਦੇ ਤੇ ਜਾਂਦੇ ਨੇ। ਚੱਕਰੇ ਹਾਂਜੀ ਕੀ ਕਹੋਗੇ ਅੱਜ ਕੱਲ ਟਵਾਣਾ ਸਾਹਿਬ ਪਤਾ ਕੀ ਆ ਹੁਣ ਨਿਆ ਸਮਾਂ ਆ ਗਿਆ ਨਵਾਂ ਸਾਨੂੰ ਪਤਾ ਨੀ ਲੱਗਦਾ ਇੱਕ ਫੋਨ ਦੀ ਮਾੜੀ ਜੀ ਸਮਝ ਲੱਗਣ ਲੱਗਦੀ ਲੈ ਕੇ ਦੂਜਾ ਠੀਪਾ ਜਾ ਫੜਾ ਦਿੰਦੇ ਆ ਉਹਦੀ ਫੇਰ ਨੀ ਸਮਝ ਲੱਗਦੀ ਕਦ ਨੂੰ ਹੋਰ ਆ ਜਾਂਦਾ ਕੀ ਕਰੀਏ। ਜੀ ਜੀ ਹਾਂਜੀ ਨਹੀਂ ਚਲੋ ਕੀ ਕਹਿਣਾ ਚਾਹੋਗੇ। ਹਾਂਜੀ ਮੈਂ ਤੁਹਾਡਾ ਪ੍ਰੋਗਰਾਮ ਸੁਣ ਰਿਹਾ ਸੀਗਾ ਤੇ ਇੰਨਾ ਵਧੀਆ ਲੱਗਿਆ ਬਿਲਕੁਲ ਤੁਸੀਂ ਸਮੇਂ ਦੇ ਨਾਲ ਢੁਕਵੀਆਂ ਗੱਲਾਂ ਕੀਤੀਆਂ ਬਹੁਤ ਮਨ ਨੂੰ ਚੰਗਾ ਲੱਗਿਆ ਦਸ ਵਜੇ ਤੋਂ ਰਹਿ ਨੀ ਹੋਇਆ ਨੀ ਤੇ ਮੈਂ ਸੁਣਦਾ ਹੁੰਦਾ ਕਾਲ ਘੱਟ ਹੀ ਕਰਦਾ ਪਰ ਜਿਹੜੀਆਂ ਗੱਲਾਂ ਹਾਂਜੀ ਗੱਲ ਸਾਹਿਬ ਛੁੱਟੀ ਕਰਕੇ ਮੈਨੂੰ ਕਰਨਾ ਪੈ ਗਿਆ ਪ੍ਰੋਗਰਾਮ ਗਿੱਲ ਸਾਹਿਬ ਨਾਲ ਹੁੰਦੇ ਨੇ। ਨਹੀਂ ਨਹੀਂ ਬਹੁਤ ਵਧੀਆ ਬਹੁਤ ਵਧੀਆ ਕਦੀ ਕਦੀ ਚਾਹੀਦਾ ਸਾਨੂੰ ਵੀ ਮੌਕਾ ਮਿਲ ਜਾਂਦਾ ਕਾਲ ਕਰਨ ਦਾ। ਨਹੀਂ ਚਲੋ ਹਾਂਜੀ ਹਾਂਜੀ ਉਹ ਤਾਂ ਬਾਈ ਕੰਗਣਵਾਲ ਨੇ ਕੁਲਦੀਪ ਸਿੰਘ ਨਿਊਯਾਰਕ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਉਹਨਾਂ ਨੇ ਵੀ ਇਸ ਚੀਜ਼ ਨੂੰ ਸਰਾਹਿਆ ਚਲੋ ਤੁਹਾਡੀ ਮਰਜ਼ੀ ਪਰ ਅਸੀਂ ਦੇਖੋ ਹਾਂਜੀ ਹਾਂਜੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਸੀ ਜੋ ਲੱਗਦਾ ਨਾ ਮੂਹਰੇ ਜਿਵੇਂ ਅੱਜ ਭਾਰਤ ਦੇ ਵਿਚ ਲੋਕ ਚੌੜੇ ਹੋਏ ਫਿਰਦੇ ਨੇ ਵੀ ਪ੍ਰਧਾਨ ਮੰਤਰੀ ਮੋਦੀ ਨੇ ਲਾਲ ਕਿਲੇ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 400 ਸਾਲਾ ਗੁਰਪੁਰਬ ਮਨਾਇਆ ਚੰਗੀ ਗੱਲ ਹੈ ਅਸੀਂ ਤਾਰੀਫ ਕਰਦੇ ਹਾਂ ਪ੍ਰਧਾਨ ਮੰਤਰੀ ਇਸ ਪੱਖੋਂ ਪਰ 400 ਸਾਲਾ 400 ਕੀਰਤਨ ਵਾਲੇ ਵੀ ਉੱਥੇ ਬੁਲਾਏ ਨੇ ਜਥੇ ਚੱਲਿਆ ਪ੍ਰਵਾਹ ਚੱਲਿਆ ਕੀਰਤਨ ਦਾ ਪਰ ਨਾਲ ਦੂਜੇ ਪਾਸੇ ਉਹਨਾਂ ਘੱਟ ਗਿਣਤੀਆਂ ਦੇ ਉੱਤੇ ਜਿਹਨੂੰ ਗੁਰੂ ਸਾਹਿਬ ਨੇ ਆਪਣਾ ਸੀਸ ਦੇ ਕੇ ਕੁਰਬਾਨੀ ਦੇ ਕੇ ਉਹਨਾਂ ਨੂੰ ਬਚਾਇਆ ਸੀ ਅੱਜ ਉਹੀ ਗਰੀਬ ਲੋਕਾਂ ਦੇ ਉੱਤੇ ਬੁਲਡੋਜ਼ਰ ਵੀ ਚੱਲ ਰਹੇ ਨੇ ਉਹਨਾਂ ਗਰੀਬਾਂ ਦੇ ਉੱਤੇ ਜਿਹੜੀ ਹੈ ਮਾਰਾਂ ਵੀ ਪੈ ਰਹੀਆਂ ਨੇ ਸੇਮ ਟਾਈਮ ਦੇ ਉੱਤੇ। ਜੀ ਹਾਂਜੀ ਤੁਹਾਡਾ ਫੋਨ ਕੱਟਿਆ ਗਿਆ ਸੀ ਜੀ ਸੋਰੀ ਕਰੋ ਗੱਲ ਤੁਸੀਂ। ਹਾਂਜੀ ਹਾਂਜੀ ਮੈਂ ਕਹਿ ਰਿਹਾ ਸੀ ਮੈਂ ਜਿਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 400 ਸਾਲਾ ਗੁਰਪੁਰਬ ਮਨਾ ਰਹੇ ਨੇ ਸਾਡੇ ਪ੍ਰਧਾਨ ਮੰਤਰੀ ਤਾਰੀਫ ਕਰਨੀ ਬਣਦੀ ਹੈ ਸ਼ੁਕਰੀਆ ਉਹਨਾਂ ਦਾ 400 ਜਥਾ ਵੀ ਮੈਨੂੰ ਪਤਾ ਲੱਗਿਆ ਪਤਾ ਨੀ ਜਥੇ ਕਿੰਨੇ ਆਉਣੇ ਪਤਾ ਲੱਗੇ 400 ਜਥੇ ਨੂੰ ਸੱਦਾ ਦਿੱਤਾ ਹੈ
ਪਰ ਨਾਲ ਨਾਲ ਦੂਜੇ ਪਾਸੇ ਘੱਟ ਗਿਣਤੀਆਂ ਤੇ ਜ਼ੁਲਮ ਵੀ ਢਾਹਿਆ ਜਾ ਰਿਹਾ ਭਾਰਤ ਦੇ ਵਿਚ, ਉਹਨਾਂ ਨੂੰ ਘਰਾਂ ਤੋਂ ਉਜਾੜਿਆ ਜਾ ਰਿਹਾ, ਬੁਰੇ ਹਾਲ ਕੀਤੇ ਜਾ ਰਹੇ ਨੇ। ਫਿਰ ਕਿਵੇਂ ਉਹ ਜਿਹੜੇ ਜਥੇ ਵਾਲੇ ਨੇ, ਕੀਰਤਨ ਕਰਨ ਵਾਲੇ, ਕੀ ਉਹਨਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੈਗਾ? ਕਿਉਂ ਉਹ ਗੁਰੂ ਦੀ ਬਾਣੀ ਦਾ ਸਹਾਰਾ ਲੈ ਕੇ ਇਹ ਕੰਮ ਕਰਦੇ ਨੇ? ਜੀ ਤਵਾਣਾ ਸਾਹਿਬ, ਜਿਹੜਾ ਬਾਕੀਆਂ ਤੇ ਹੋਇਆ ਉਹਦੀ ਗੱਲ ਛੱਡੋ, ਅਜੇ ਬਹੁਤੇ ਦਿਨ ਨਹੀਂ ਹੋਏ ਇਸੇ ਗੁਰੂ ਦੇ ਸਿੱਖ ਦਿੱਲੀ ਦੀਆਂ ਸੜਕਾਂ ਤੇ ਇੱਕ ਸਾਲ ਬੈਠੇ ਰਹੇ ਮੀਂਹ ਨੇਰੀਆਂ ਦੇ ਵਿੱਚ। ਸੱਤ ਸੌ ਸਿੱਖ ਉੱਥੇ, 700 ਇਨਸਾਨ ਦੀ ਜਾਨ ਗਈ ਆ, ਬਿਲਕੁਲ ਗਈ ਆ। ਉਹਨਾਂ ਬੰਦਿਆਂ ਦੇ ਕੋਲ ਇੱਕ ਫੋਨ ਕਾਲ ਕਰਨ ਦੇ ਲਈ ਟਾਈਮ ਨਹੀਂ, ਜਿਨ੍ਹਾਂ ਨੂੰ ਅੱਜ 400 ਜਥਾ ਕੀਰਤਨ ਸੁਣਾ ਰਿਹਾ। ਜੇ ਚਾਰ ਸ਼ਬਦਾਂ ਤੇ ਵੀ ਇਹਨਾਂ ਇਹਨਾਂ ਲੋਕਾਂ ਨੂੰ ਸਮਝ ਆਈ ਹੋਵੇ, ਚਾਰ ਸ਼ਬਦਾਂ ਦੀ ਵੀ ਮੈਨੂੰ ਨੀ ਲੱਗਦਾ ਆਈ ਹੋਊਗੀ। ਤੇ ਕੀ ਅੱਜ ਅਸੀਂ ਕੀ ਮਲਕ ਭਾਗੋ ਦੇ, ਜਿਹੜਾ ਬਾਬਾ ਨਾਨਕ ਭਾਈ ਲਾਲੋ ਦੇ ਘਰ ਜਾ ਕੇ ਪ੍ਰਸ਼ਾਦ ਦੇ ਸਕਦਾ, ਕਿ ਅੱਜ ਅਸੀਂ ਮਲਕ ਭਾਗੋ ਦੇ ਪੈਰਾਂ ਚ ਬਹਿ ਕੇ ਨੀ ਉਹਦੀ ਬਾਣੀ ਦਾ ਨਿਰਾਦਰ ਕਰ ਰਹੇ? ਇਹਨਾਂ ਨੂੰ ਉਹ ਭੁੱਲ ਗਿਆ, ਉਹ ਜਿਹੜੇ ਜਥੇ ਗਏ ਉੱਥੇ ਉਹਨਾਂ ਨੂੰ ਪੁੱਛੋ, ਪਰ ਗੁਰੂ ਤੇਗ ਬਹਾਦਰ ਸਾਹਿਬ, ਗੱਲ ਇੱਕ ਹੋਰ ਹੈ, ਰੰਧਾਵਾ ਸਾਹਿਬ, ਇਹ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਨੇ ਜਿਹੜੇ ਕਿ ਗਰਮ ਖਿਆਲੀ ਗੁਰਦੁਆਰਿਆਂ ਤੇ ਕਬਜ਼ਾ ਕਰਦੇ ਨੇ, ਅਮਰੀਕਾ ਵਿਚ ਵੀ, ਇੰਡੀਆ ਤਾਂ ਇਹਨਾਂ ਨੂੰ ਪਹੁੰਚਦਾ ਨੀ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਿਚ ਤਿਆਰ ਰਹਿੰਦੇ ਨੇ। ਆ ਵਿਸਾਖੀ ਦੇ ਮੌਕੇ ਵੀ ਕਈਆਂ ਨੇ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਚੋਂ ਕਿਉਂ ਨੀ ਬੋਲਦਾ ਇਹ ਵਿਸ਼ਿਆਂ ਦੇ ਉੱਤੇ, ਉਹ ਕਿੱਥੇ ਗਏ? ਉਹ ਇੱਕ ਹੋਰ ਕਰ ਦੇਵੇ ਨਾ, ਇਹਨਾਂ ਦੇ ਹਿਰਦੇ ਬੜੀ ਛੇਤੀ ਬਲਵੰਦਰ ਹੁੰਦੇ ਆ। ਅੱਜ ਚਾਰ ਛਿੱਲੜਾਂ ਦੀ ਖਾਤਰ ਜਾ ਕੇ ਉਹਨਾਂ ਦੇ ਪੈਰਾਂ ਦੇ ਵਿਚ ਬਾਜਾ ਲੈ ਕੇ ਬਹਿ ਗਏ ਆ। ਇਹ ਕਹਿ ਨੀ ਸਕਦੇ ਵੀ ਅਸੀਂ ਕੀਰਤਨ ਕਰਾਂਗੇ, ਗੁਰੂ ਤੇਗ ਬਹਾਦਰ ਸਾਹਿਬ ਦਾ ਉੱਥੇ ਗੁਰਦੁਆਰਾ, ਅਸੀਂ ਗੁਰਦੁਆਰੇ ਦੇ ਵਿਚ ਬਹਿ ਕੇ ਕੀਰਤਨ ਕਰਾਂਗੇ, ਜੇ ਇਹਨੂੰ ਲੋੜ ਹੈ ਉੱਥੇ ਸੁਣ ਲਾ ਜਾਵੇ, ਉੱਥੇ ਕੋਈ ਵੀ ਆ ਜਾਵੇ। ਰੰਧਾਵਾ ਸਾਹਿਬ, ਬਾਜਾ ਚੱਕ ਕੇ ਬੜੀ ਵਧੀਆ ਕੀਰਤਨ ਨਹੀਂ, ਹਾਂਜੀ ਬਹੁਤ ਵਧੀਆ ਗੱਲ ਲੱਗੀ ਹੈ। ਬਾਈ ਕੰਗਣਵਾਲ ਨੇ ਨਿਊਯਾਰਕ ਤੋਂ ਇਹ ਗੱਲ ਲਿਖੀ ਹੈ, ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਗਰੀਬਾਂ ਦੇ ਲਈ, ਘੱਟ ਗਿਣਤੀਆਂ ਦੇ ਲਈ ਉਹਨਾਂ ਦਾ ਜਿਹੜਾ ਕਿ ਸਾਥ ਦਿੱਤਾ, ਉਹਦੇ ਲਈ ਕੁਰਬਾਨੀ ਦਿੱਤੀ ਸੀ, ਮਨੁੱਖੀ ਹੱਕਾਂ ਦੇ ਵਾਸਤੇ ਕੁਰਬਾਨੀ ਦਿੱਤੀ ਸੀ, ਨਾ ਕਿ ਕਿਸੇ ਹਿੰਦੂ ਦੀ ਰੱਖਿਆ ਜਾਂ ਕਿਸੇ ਧਰਮ ਦੀ ਰੱਖਿਆ ਦੇ ਲਈ। ਧਰਮ ਨੀ ਉਹਨਾਂ ਨੇ ਗੱਲ ਕੀਤੀ, ਧਰਮ ਜੋ ਮਰਜ਼ੀ ਹੋਵੇ, ਧਰਮ ਸਾਰੇ ਇੱਕੋ ਬਰਾਬਰ ਹੁੰਦੇ ਨੇ, ਹੁਣ ਚਾਹੇ ਸਿੱਖ ਧਰਮ ਹੈ, ਹਿੰਦੂ ਹੈ, ਮੁਸਲਮਾਨ ਹੈ। ਜੇ ਮਨੁੱਖਤਾ ਦੀ ਗੱਲ ਆਉਂਦੀ ਹੈ, ਕਿਸੇ ਵੀ ਧਰਮ ਦੇ ਵਿੱਚ ਮਨੁੱਖਤਾ ਦਾ ਘਾਣ ਹੁੰਦਾ, ਤਾਂ ਉੱਥੇ ਧਰਮ ਨੂੰ ਨਿੰਦਿਆ ਜਾਂਦਾ। ਪਰ ਗੁਰੂਆਂ ਨੇ ਕਦੇ ਧਰਮ ਨੂੰ ਨੀ ਨਿੰਦਿਆ, ਗੁਰੂਆਂ ਨੇ ਤਾਂ ਸਿਰਫ ਤੇ ਸਿਰਫ ਮਨੁੱਖਤਾ ਦੀ ਰਾਖੀ ਦੇ ਲਈ ਕੁਰਬਾਨੀਆਂ ਦੇ ਤਿਆ ਸ਼ੀਸ਼ ਮਾਰਤੇ। ਜੀ ਰੰਧਾਵਾ ਸਾਹਿਬ, ਵਾਣਾ ਸਾਹਿਬ, ਉਹਨਾਂ ਨੇ ਕਿਸੇ ਧਰਮ ਦੀ ਗੱਲ ਕੀਤੀ ਨੀ, ਗੁਰੂ ਸਾਹਿਬ ਨੇ ਉਹਨਾਂ ਵੀ ਜ਼ੁਲਮ ਹੋਇਆ, ਜਿਹਨੇ ਵੀ ਧੱਕਾ ਹੋਇਆ, ਉਹਦੇ ਹੱਕ ਚ ਖੜੇ ਆ ਉਹ। ਬਸ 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 ਬਸ, ਮੇਨ ਗੱਲ ਤਾਂ ਇਹ ਹੈ ਜੀ, ਇਹ ਤਾਂ ਅਸੀਂ ਜੋੜ ਦਿੱਤਾ ਧਰਮਾਂ ਦੇ ਨਾਲ, ਅਸੀਂ ਜੋੜ ਦਿੱਤਾ ਬੱਲੇ ਬੱਲੇ ਲੈਣ ਲਈ ਜਾਂ ਦੂਜਿਆਂ ਤੋਂ ਬਹੁਤ ਬੱਲੇ ਬੱਲੇ ਖੱਟਣ ਲਈ, ਪਰ ਗੁਰੂਆਂ ਨੇ ਕਿਸੇ ਧਰਮ ਦੀ ਗੱਲ ਨਹੀਂ ਕੀਤੀ, ਉਹ ਤਾਂ ਮਨੁੱਖਤਾ ਲਈ ਖੜੇ ਆ, ਉਹ ਤਾਂ ਇਨਸਾਨੀਅਤ ਲਈ ਖੜੇ ਆ, ਵੀ ਜਿੱਥੇ ਵੀ ਇਨਸਾਨੀਅਤ ਦਾ ਧੱਕਾ ਹੁੰਦਾ ਉੱਥੇ ਉਹ ਖੜੇ ਆ। ਪਰ ਅੱਜ ਅਸੀਂ ਕਿੱਥੇ ਖੜੇ ਦੇਖਣ ਵਾਲੀ ਟੋਣਾ ਸਾਹਿਬ, ਸਾਡੀ ਇਹ ਗੱਲ ਹੈ ਕਿ ਅਸੀਂ ਗੁਰੂਆਂ ਦੀ ਜਿੰਨੀ ਗੁਰਬਾਣੀ ਦੀ ਅਨਸਾਨੀ। ਇੱਕ ਮੈਂ ਤੁਹਾਡੇ ਕੋਲ ਇੱਕ ਸਵਾਲ ਅੱਜ ਕਰੇ ਲੈਣਾ, ਮੇਰਾ ਜੀ ਕਰਦਾ, ਹਾਂਜੀ, ਜੇ ਕਿਉਂਕਿ ਤੁਸੀਂ ਕਾਫੀ ਜਾਣਕਾਰੀ ਰੱਖਦੇ ਹੋ ਸਿੱਖ ਧਰਮ ਦੀ, ਇਸ ਲੰਘੀ ਵਿਸਾਖੀ ਦੇ ਦਿਹਾੜੇ ਦੇ ਉੱਤੇ ਅਮਰੀਕਾ ਦੇ ਵਿੱਚ ਕਈ ਗੁਰੂ ਘਰਾਂ ਦੇ ਵਿੱਚ ਇਹ ਖਹਿਬਾਜ਼ੀ ਹੋਈ ਹੈ, ਕਈ ਗੁਰੂ ਘਰਾਂ ਦੇ ਵਿੱਚ ਆਪਸੀ ਤਕਰਾਰ ਹੋਏ ਨੇ। ਹਾਂਜੀ, ਆਪਣੇ ਨਿਸ਼ਾਨ ਸਾਹਿਬ ਦਾ ਚੋਲਾ ਬਦਲ ਦੇ ਕਰਕੇ ਕਈ ਕਹਿੰਦੇ ਜੀ ਅਸੀਂ ਜਿਹੜਾ ਚੋਲਾ ਹੈ ਉਹ ਬਸੰਤੀ ਰੰਗ ਦਾ, ਪੀਲੇ ਰੰਗ ਦਾ ਉਹ ਚੜਾਉਣਾ। ਉੱਥੇ ਦੀ ਕਮੇਟੀ ਨੇ ਇਹ ਕਿਹਾ, ਨਹੀਂ ਜੀ, ਅਕਾਲ ਤਖ਼ਤ ਦੇ ਕਾਇਦੇ ਕਾਨੂੰਨਾਂ ਦੇ ਹਿਸਾਬ ਨਾਲ ਚੋਲੇ ਦਾ ਰੰਗ ਕੇਸਰੀ ਹੈ, ਕਿ ਕੇਸਰੀ ਰੰਗ ਦੇ ਪੀਲੇ ਰੰਗ ਦੇ ਵਿੱਚ ਕੀ ਫਰਕ ਹੈ, ਇਹ ਕਿਉਂ ਗੱਲ ਕਰਦੇ ਨੇ ਜਿਹੜੇ ਪੀਲਾ ਰੰਗ ਲੈ ਕੇ ਆਏ ਨੇ ਆਪਣੀ ਮਰਜ਼ੀ ਨਾਲ, ਹੁਣ
ਕਵੀ ਨੀਲਾ ਰੰਗ ਵੀ ਉਹ ਕਹਿੰਦੇ ਨੇ ਵੀ ਨੀਲਾ ਵੀ ਹੁੰਦਾ ਹੈ ਕੀ ਫਰਕ ਹੈ ਇਹਨਾਂ ਗੱਲਾਂ ਦੇ ਵਿੱਚ ਮੈਨੂੰ ਨਹੀਂ ਪਤਾ ਇਹ ਚੀਜ਼ ਦਾ ਟਵਾਣਾ ਸਾਹਿਬ ਦੇਖੋ ਪਹਿਲੀ ਤਾਂ ਗੱਲ ਇਹ ਆ ਜਦੋਂ ਹੁਣ ਆਪਾਂ ਗੁਰਦੁਆਰੇ ਦਾ ਜਿਹੜਾ ਨਿਤਨੇਮ ਆਪਣਾ ਸਵੇਰ ਦਾ ਪੰਜ ਬਾਣੀਆਂ ਹਨਾ ਤੇ ਸ਼ਾਮ ਨੂੰ ਰਹਿਰਾ ਸਾਹਿਬ ਹੈ ਰਾਈਟ ਜੀ ਹੁਣ ਗੁਰ ਇਹ ਮਤਲਬ ਇਹ ਸੀਗਾ ਇਹ ਤੁਸੀਂ ਹੁਣ ਘਰ ਬੈਠੇ ਤਾਂ ਮੈਂ ਸ਼ਾਮ ਨੂੰ ਜਪਜੀ ਸਾਹਿਬ ਕਰ ਲਓ ਸਵੇਰੇ ਰਹਿਰਾ ਪੜ੍ਹ ਲਓ ਕੋਈ ਵੱਡੀ ਗੱਲ ਨਹੀਂ ਹੈ ਕਦੋਂ ਮਰਜ਼ੀ ਪੜ੍ਹ ਲਓ ਜਰਾਤ ਨੂੰ ਤੁਹਾਡਾ ਅੱਖ ਖੁੱਲ ਗਈ ਚਾਹੇ ਦੋ ਵਜੇ ਨੇ ਇੱਕ ਵਜੇ ਜਦੋਂ ਮਰਜ਼ੀ ਤੁਹਾਡਾ ਮਨ ਕਰਦਾ ਬਾਣੀ ਪੜ੍ਹਨ ਨੂੰ ਪੜ੍ਹ ਲਓ ਤੁਸੀਂ ਕੋਈ ਫਰਕ ਨਹੀਂ ਪੈਂਦਾ ਜਿਹੜੀ ਮਰਜ਼ੀ ਪੜ੍ਹੋ ਜਿਹੜੀ ਮਰਜ਼ੀ ਪੜ੍ਹੋ ਇਹ ਜਿਹੜਾ ਜੀ ਇਹ ਜਿਹੜੀ ਮਰਜ਼ਾਦਾ ਬਣਾਉਣ ਦਾ ਮਤਲਬ ਇਹ ਸੀਗਾ ਕਿ ਜਦੋਂ ਗੁਰਦੁਆਰੇ ਸੰਗਤ ਬੈਠੀ ਆ ਉਦੋਂ ਇੱਕ ਬਾਣੀ ਪੜ੍ਹੀ ਜਾਵੇ ਇਹ ਨਾ ਹੋਵੇ ਤ੍ਰੈ ਰਸ ਪੜ੍ਹਨ ਡਿਆ ਦੂਜਾ ਜਪਜੀ ਸਾਹਿਬ ਪੜ੍ਹਨ ਡਿਆ ਵੀ ਉਹ ਸਾਰੀ ਇੱਕੋ ਬਾਣੀ ਪੜ੍ਹੀ ਜਾਵੇ ਸਾਰਿਆਂ ਨੂੰ ਇੱਕ ਰਸਾ ਮਤਲਬ ਇਹ ਸੀ ਮਰਜ਼ਾਦਾ ਬਣਾਉਣ ਦਾ ਹੋਰ ਇਹਦੇ ਨਾਲ ਕੋਈ ਮਤਲਬ ਨਹੀਂ ਸੀਗਾ ਵੀ ਤੁਸੀਂ ਬਾਣੀ ਸ਼ਾਮ ਨੂੰ ਤੁਸੀਂ ਜੀ ਸਵੇਰੇ ਰਹਿ ਰਸ ਪੜ੍ਹ ਲਓ ਪਾਪ ਲੱਗ ਜਾਣਾ ਏਦਾਂ ਦੀ ਕੋਈ ਗੱਲ ਨਹੀਂ ਜੀ ਫਿਰ ਜਿਹੜੀ ਇਹਦਾ ਚੋਲਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਗੱਲ ਆਉਂਦੀ ਹੈ ਪੋਸ਼ਾਕ ਬਦਲਣ ਦੀ ਉਹਦਾ ਕੀ ਮਤਲਬ ਇੱਕ ਬਣਾਇਆ ਸੀ ਵੀ ਦੇਖੋ ਇੱਕ ਕਲਰ ਰੱਖੋ ਕੌਮ ਦਾ ਇੱਕ ਤੁਸੀਂ ਸਿਲੈਕਟ ਕਰ ਲਓ ਬਾਕੀ ਨਾ ਤਾਂ ਕੇਸਰੀ ਚੋਲਾ ਚੜਾਉਣ ਵਾਲੇ ਸੁਧਰੇ ਨਾ ਯੈਲੋ ਚੋਲਾ ਚੋਲਾ ਚੜਾਉਣ ਵਾਲੇ ਸੁਧਰੇ ਤੇ ਨਾ ਨੀਲੇ ਵਾਲੇ ਸੁਧਰੇ ਆ ਫਰਕ ਤੇ ਕੋਈ ਨੀ ਪੈਣਾ ਤੁਸੀਂ ਇੱਕ ਮਰਜ਼ਾਦਾ ਦੇ ਵਿੱਚ ਰਹੋ ਤਾਂ ਕਿ ਇੱਕ ਜਿਹੜੀ ਗੁਰੂ ਘਰ ਦੀ ਮਰਜ਼ਾਦਾ ਬਣੀ ਹੈ ਜਿਹੜੀ ਕਾਲਤਾ ਦੀ ਬਣੀ ਉਹਦੇ ਵਿੱਚ ਹੋਣਾ ਰਹਿਣਾ ਚਾਹੀਦਾ ਪਰ ਕੁਛ ਕੁ ਸ਼ਰਾਰਤੀ ਲੋਕੀ ਟਵਾਣਾ ਸਾਹਿਬ ਸਾਡੀ ਕੌਮ ਦਾ ਜਲੂਸ ਹਰ ਪੱਖੋਂ ਕੱਢਣਾ ਚਾਹੁੰਦੇ ਆ ਉਹਨਾਂ ਨੂੰ ਪੁੱਛੋ ਵੀ ਜੇ ਅਸੀਂ ਕੇਸਰੀ ਤੁਹਾਡਾ ਜੈਲੋ ਵਾਲਾ ਚੜਾ ਦਿੰਦੇ ਹਾਂ ਕਿ ਫੇਰ ਤੁਸੀਂ ਬਹੁਤ ਗੁਰੂ ਨੂੰ ਖੁਸ਼ ਕਰ ਲਓਗੇ ਇਹ ਚੜਾ ਕੇ ਜੇ ਉੱਥੋਂ ਸਾਰਾ ਪਹਿਲਾਂ ਤੋਂ ਕੇਸਰੀ ਚੜਿਆ ਆਉਂਦਾ ਤੇ ਕੇਸਰੀ ਚੜ ਲੈਂਦੇ ਉਹਦੇ ਚ ਫਰਕ ਕੀ ਹੈ ਤੁਹਾਨੂੰ ਕੀ ਲੋੜ ਹੈ ਨਵਾਂ ਪੰਗਾ ਪਾਉਣ ਦੀ ਹਨਾ ਪਰ ਨਹੀਂ ਇਹ ਲੋਕੀ ਜਿਹੜੇ ਆ ਇਹਨਾਂ ਦਾ ਕੋਈ ਨਾ ਕੋਈ ਮੁੱਦਾ ਇੱਦਾਂ ਦਾ ਮਿਲਣਾ ਚਾਹੀਦਾ ਇਹਨਾਂ ਨੂੰ ਕੁਛ ਲੋਕੀ ਏਦਾਂ ਦੇ ਹੁੰਦੇ ਉਹਨਾਂ ਦਾ ਗੁਰਦੁਆਰੇ ਆਉਣ ਦਾ ਕੋਈ ਮਤਬਲ ਨਹੀਂ ਹੁੰਦਾ ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ ਗੁਰਬਾਣੀ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ ਇਹ ਹੁੰਦਾ ਕਿ ਗਰਮਾ ਗਰਮੀ ਕਿਹਦੀ ਹੋਈ ਹੈ ਕਿਹਦੀ ਪੱਗ ਲੱਥੀ ਹੈ ਕਿਹਨੇ ਗਾਲਾਂ ਕਿਹਨੂੰ ਕੱਢੀਆਂ ਬਸ ਏਦਾਂ ਦਾ ਰਸ ਲੈਣ ਆਉਂਦੇ ਬਹੁਤੇ ਬੰਦੇ ਕੋਈ ਨਾ ਕੋਈ ਗਰਮਾ ਗਰਮੀ ਚੱਲਦੀ ਰਹੇ ਬਸ ਤੁਸੀਂ ਸਿਰੇ ਕਹਿਤੀ ਗੱਲ ਜੋ ਮੈਨੂੰ ਲੱਗਦਾ ਸੀ ਉੱਥੋਂ ਵੀ ਅੱਗੇ ਕਰਤਾ ਕੰਮ ਸ਼ਰਾਰਤੀ ਲੋਕ ਆ ਅਠਵਾਣਾ ਸਾਹਿਬ ਇਹਨਾਂ ਦਾ ਕੋਈ ਲੈਣਾ ਦੇਣਾ ਨੀ ਗੁਰਬਾਣੀ ਦਾ ਮੈਂ ਗਰੰਟੀ ਕਰਦਾ 80% ਮਾਫ ਕਰਨਾ ਮੈਂ ਵੀ ਪ੍ਰਬੰਧਕ ਆ ਗੁਰੂ ਘਰ ਦਾ 80% ਮੈਂ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਕਹਿੰਦਾ ਵੀ ਤੁਸੀਂ 30 ਵਾਰ ਦੱਸਾਂ ਗੁਰੂਆਂ ਦੇ ਨਾਂ ਦੱਸ ਦਿਓ ਨਹੀਂ ਪਤਾ ਪੰਜਾਂ ਗੁਰ ਸਿੰਘਾਂ ਦੇ ਦੱਸ ਦਿਓ ਨਹੀਂ ਪਤਾ ਪ੍ਰਧਾਨ ਬਣਨਾ ਸੀ ਗੁਰਦੁਆਰੇ ਦੇ ਚਪੜਾਸੀ ਲੱਗਣ ਲਈ ਕੋਈ ਨਾ ਕੋਈ ਕੁਆਲੀਫਿਕੇਸ਼ਨ ਹੈਗੀ ਆ ਗੁਰਦੁਆਰੇ ਦਾ ਪ੍ਰਧਾਨ ਲੱਗਣ ਲਈ ਕੋਈ ਕੁਆਲੀਫਿਕੇਸ਼ਨ ਨਹੀਂ ਜਿਹੜਾ ਜਿਹੜਾ ਦਿਲ ਕਰਦਾ ਜੀ ਨੂੰ ਬਣਾ ਦਿਓ ਜੇ ਉਹ ਚੰਗੇ ਹੋਣ ਮਰਜ਼ਾਦਾ ਚਰਨ ਭਾਈ ਸਾਹਿਬ ਇੱਕ ਆਪਣੀ ਮਰਜ਼ਾਦਾ ਕਾਲ ਤਖ਼ਤ ਚੱਲੀ ਆਉਂਦੀ ਹੈ ਚਿਰਾਂ ਤੋਂ ਕੇਸਰੀ ਚੱਲਿਆ ਹੁੰਦਾ ਰਹਿਣ ਦਿਓ ਕਾਹਨੂੰ ਤੁਸੀਂ ਪੰਗਾ ਪੁਣ ਕਾਹਨੂੰ ਲੜਦੇ ਹੋ ਹਨਾ ਰੰਧਾਵਾ ਸਾਹਿਬ ਕਿਸੇ ਸ਼ਾਇਰ ਨੇ ਇੱਕ ਗੱਲ ਲਿਖੀ ਹੈ ਬਣਾ ਮਸਜਿਦ ਤੂੰ ਦਿਲ ਅੰਦਰ ਬੜਾ ਮੰਦਰ ਤੂੰ ਦਿਲ ਅੰਦਰ ਕੋਈ ਝਗੜਾ ਹੀ ਪਾਏਗਾ ਬਣਾਏਗਾ ਜੇ ਧਰਤੀ ਤੇ ਰੌਲਾ ਤੇ ਆ ਕੇ ਮੁੱਕ ਜਾਂਦਾ ਬਿਲਕੁਲ ਬਿਲਕੁਲ ਬੜੀ ਵਧੀਆ ਤੁਸੀਂ ਗੱਲ ਕੀਤੀ ਟਵਾਣਾ ਸਾਹਿਬ ਹੁਣ ਦੇਖੋ ਕਈ ਵਾਰੀ ਨਾ ਵਿਆਹ ਹੁੰਦਾ ਗੁਰਦੁਆਰੇ 12-1 ਵਜੇ ਬਰਾਤ ਆਊਗੀ ਇੱਕ ਦਿਨ ਮੈਂ ਮਹਾਰਾਜ ਦੀ ਤਾਤਾ ਬੈਠਾ ਮੈਨੂੰ ਬੱਚੀ ਆ ਕੇ ਕਹਿੰਦੀ 1 ਵਜ ਗਿਆ ਕਹਿੰਦੀ ਅੰਕਲ ਜੀ 12 ਵਜੇ ਤੋਂ ਪਹਿਲਾਂ ਫੇਰੇ ਕਰਾ ਦਿਓ ਮੈਂ ਕਿਹਾ ਬੇਟੇ ਅੱਜ ਤੱਕ 1 ਵਜ ਗਿਆ ਹਨਾ ਅੱਛਾ ਹੁਣ ਸਾਡੀ ਕੌਮ ਨੂੰ ਪ੍ਰੋਬਲਮ ਪਤਾ ਕੀ ਆ ਕਈਆਂ ਨੂੰ ਮੈਂ ਪੁੱਛਦਾ ਵੀ 12 ਵਜੇ ਤੋਂ ਪਹਿਲਾਂ ਫੇਰੇ ਨੇ ਤੁਹਾਨੂੰ ਪਤਾ ਕਿ ਕਿਉਂ ਹੋਣੇ ਚਾਹੀਦੇ ਆ ਕਿਸੇ ਨੂੰ ਨੀ ਪਤਾ ਜਿਹੜੀ ਗੁਰੂ ਮਹਾਰਾਜ ਨੇ 773 ਰੰਗ ਤੇ ਲਾਵਾਂ ਦਾ ਪਾਠ ਲਿਖਿਆ ਉਹ ਟਵਾਣਾ ਸਾਹਿਬ ਸੂਹੀ ਰਾਗ ਵਿੱਚ ਆ ਰੰਧਾਵਾ ਉਹਦਾ ਜਵਾਬ ਦੇ ਦੇਣਾ ਹਾਂਜੀ ਮੈਨੂੰ ਤੁਹਾਨੂੰ ਵੀ ਪਤਾ ਇੱਕ ਬੰਦਾ ਹੁਣ ਜਿਹੜਾ ਮੈਂ ਨਾਂ ਲਾਊਂਗਾ ਮੈਂ ਆਪਣੇ ਦਫ਼ਤਰ ਦੇ ਵਿੱਚ ਕਿਤੇ ਬੈਠਾ ਸੀ ਅੱਜ ਤੋਂ 12-15 ਸਾਲ ਪਹਿਲਾਂ ਦੀ ਗੱਲ ਹੈ ਮੇਰੇ ਕੋਲ ਅਸ਼ੋਕ ਭੌਰਾ ਜੀ ਆ ਗਏ
ਤੁਸੀਂ ਜਾਣਦੇ ਹੋ? ਹਾਂਜੀ, ਬਹੁਤ ਮੇਰੇ ਭਾਈ ਬਣ ਗਿਆ, ਮੇਰੇ ਚੰਗੀ ਤਰ੍ਹਾਂ ਜਾਣਦੇ ਹਾਂ। ਹਾਂਜੀ, ਮੇਰੇ ਵੀ ਨੇ, ਅਸੀਂ ਇਕੱਠੇ ਬੈਠੇ ਹਾਂ। ਮੈਂ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਕਿੱਥੇ ਕੰਮ ਕਰਦੇ ਹੋ? ਕਹਿੰਦੇ ਜੀ ਮੈਂ ਕਰਦਾ ਜੀ ਸੀ ਕੇ ਰੇਡੀਓ ਤੇ। ਉਦੋਂ ਤੁਹਾਡੇ ਕੈਲੀਫੋਰਨੀਆ ਵਿਚ ਸੀ ਕੇ ਰੇਡੀਓ ਚੜ੍ਹਦੀ ਕਲਾ ਰੇਡੀਓ। ਹਾਂਜੀ ਹਾਂਜੀ, ਚੜ੍ਹਦੀ ਕਲਾ ਰੇਡੀ ਤੋਂ ਆਪਣਾ ਕੰਮ ਕਰਦੇ ਸੀ, ਉਹਨੂੰ ਸੀ ਕੇ ਰੇਡੀਓ ਕਹਿੰਦੇ ਸੀ ਛੋਟੇ ਲਫਜ਼ਾਂ ਦੇ ਵਿਚ। ਹਾਂਜੀ, ਮੈਂ ਭਾਰਤ ਸਾਹਿਬ ਅਸੀਂ ਵੀ ਰੇਡੀਓ ਸ਼ੁਰੂ ਕਰਨ ਦੀ ਸੋਚ ਰਹੇ ਹਾਂ। ਕਹਿੰਦਾ ਨਾਂ ਕੀ ਰੱਖੋਗੇ? ਮੈਂ ਅਸੀਂ ਸੀ ਪੀ ਰੱਖ ਲਾਂਗੇ। ਕਹਿੰਦਾ ਉਹਦਾ ਮਤਲਬ? ਮੈਂ ਚੰਨ ਪਰਦੇਸੀ। ਉਹ ਕਹਿੰਦਾ ਚੰਨ ਪਰਦੇਸੀ ਤਾਂ ਰੱਖ ਲਓਗੇ, ਚੜ੍ਹਦੀ ਕਲਾ ਤਾਂ ਸਾਰੀ ਦੁਨੀਆਂ ਜਾਣਦੀ ਹੈ, ਚੰਨ ਪਰਦੇਸੀ ਦਾ ਕੀ ਮਤਲਬ ਹੈ? ਮੈਂ ਜੀ ਮੈਂ ਦੱਸ ਦਿੰਦਾ। ਮੈਂ ਕਿਹਾ ਜੀ ਜਦੋਂ ਇੰਡੀਆ ਚ ਬੈਠੀ ਇੱਕ ਮਾਂ ਚੰਨ ਨੂੰ ਦੇਖਦੀ ਹੈ, ਰਾਤ ਨੂੰ ਉਹਦੀ ਯਾਦ ਖੁੱਲਦੀ ਹੈ, ਪੁੱਛਦੀ ਹੈ ਅਸਮਾਨ ਵਾਲੇ ਚੰਨ ਵੱਲ ਮੂੰਹ ਕਰਕੇ, ਮੇਰੇ ਅਸਲੀ ਚੰਨ ਦਾ ਕੀ ਹਾਲ ਹੈ? ਜਿਹੜਾ ਦੁਨੀਆਂ ਦੇ ਕਿਸੇ ਹੋਰ ਦੇਸ਼ ਚ ਬੈਠਾ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਚਾਹੇ ਅਮੈਰੀਕਾ, ਵੀ ਤੂੰ ਉੱਥੇ ਘੁੰਮ ਕੇ ਆਇਆ? ਚੰਨ ਤਾਂ ਘੁੰਮ ਕੇ ਜਾਂਦਾ ਨਾ ਸਾਰੀ ਦੁਨੀਆਂ ਤੇ, ਉਹਨੂੰ ਪੁੱਛਦੀ ਹੈ ਵੀ ਤੂੰ ਉੱਥੋਂ ਹੋ ਕੇ ਆਇਆ, ਉਹਦਾ ਕੀ ਹਾਲ ਹੈ? ਫਿਰ ਮਹਾਂ ਇੱਕ ਭੈਣ ਜਦੋਂ ਚੰਨ ਨੂੰ ਦੇਖਦੀ ਹੈ, ਭੈਣ ਵੀ ਚੰਨ ਨੂੰ ਪੁੱਛਦੀ ਹੈ ਵੀ ਮੇਰੇ ਵੀਰ ਦਾ ਕੀ ਹਾਲ ਹੈ? ਤੂੰ ਚੰਨਾ ਉੱਥੇ ਘੁੰਮ ਕੇ ਆਇਆ, ਮੇਰੇ ਵੀਰ ਦਾ ਕੀ ਹਾਲ ਹੈ? ਫਿਰ ਇੱਕ ਘਰ ਵਾਲੀ ਜਦੋਂ ਉੱਠੂਗੀ, ਉਹਦਾ ਵੀ ਘਰ ਵਾਲਾ ਕਈ ਸਾਲਾਂ ਤੋਂ ਵਿਦੇਸ਼ਾਂ ਵਿਚ ਰੁਲਦਾ ਰੋਜੀ ਰੋਟੀ ਦੇ ਲਈ, ਉਹ ਪੁੱਛੂਗੀ ਵੀ ਚੰਨਾ ਮੇਰਾ ਵੀ ਇੱਕ ਚੰਨ ਹੈ, ਕੀ ਤੂੰ ਉਹਨੂੰ ਮਿਲੇ, ਉਹਦਾ ਕੀ ਹਾਲ ਹੈ? ਮੈਂ ਚਲੋ ਉਹੀ ਚੰਨ ਘੁੰਮ ਕੇ ਘੁਮਾ ਕੇ 12 ਘੰਟਿਆਂ ਮਗਰੋਂ ਅਮੈਰੀਕਾ, ਕੈਨੇਡਾ, ਆਸਟ੍ਰੇਲੀਆ ਆ ਜਾਂਦਾ ਹੈ। ਫਿਰ ਉਸੇ ਚੰਨ ਨੂੰ ਬੰਦਾ ਪੁੱਛਦਾ, ਚੰਨਾ ਤੂੰ ਘੁੰਮ ਕੇ ਆਇਆ ਮੇਰੇ ਦੇਸ਼ ਵੱਲ, ਮੇਰੀ ਮਾਂ ਦਾ ਕੀ ਹਾਲ ਹੈ? ਮੇਰੀ ਭੈਣ ਦਾ ਕੀ ਹਾਲ ਹੈ? ਮੇਰੀ ਘਰ ਵਾਲੀ ਦਾ ਕੀ ਹਾਲ ਹੈ? ਮੈਂ ਇਸ ਕਰਕੇ ਚੰਨ ਜਿਹੜਾ ਹਮੇਸ਼ਾ ਪਰਦੇਸੀ ਰਿਹਾ, ਚੰਨ ਕਦੇ ਇੱਕ ਦੇਸ਼ ਚ ਨਹੀਂ ਰਿਹਾ, ਇਹ ਪਰਦੇਸੀ ਹੀ ਰਿਹਾ। ਤੇ ਉਹਨੂੰ ਤੋਂ ਆਪਣਾ ਨਾਂ ਵੀ ਚੰਨ ਪਰਦੇਸੀ ਦਾ ਇਸ ਕਰਕੇ ਨਾਂ ਰੱਖਿਆ ਸੀ। ਚਲੋ ਹੁਣ ਤੁਹਾਨੂੰ ਦੱਸਣਾ ਪੈ ਗਿਆ, ਆਹ ਗੱਲ ਸੀ ਜੀ। ਮੈਂ ਗੱਲ ਕਰਦਾ ਜਿਹੜਾ ਨਾ ਲਾਵਾਂ ਦਾ ਪਾਠ ਆ, ਉਹ ਸੂਹੀ ਰਾਗ ਵਿੱਚ ਆ। ਸੂਹੀ ਰਾਗ ਜਿਹੜਾ ਆ, ਗੁਰੂ ਸਾਹਿਬ ਨੇ ਹਦਾਇਤ ਕੀਤੀ ਹੈ ਕਿ ਤੁਸੀਂ ਸਵੇਰ ਅੰਮ੍ਰਿਤ ਵੇਲੇ ਦੁਪਹਿਰ ਤੋਂ 12 ਵਜੇ ਤੋਂ ਪਹਿਲਾਂ ਪੜ੍ਹਨਾ ਚਾਹੀਦਾ। ਪਰ ਚਲੋ ਕੋਈ ਗੱਲ ਨੀ, ਜਿਹੜਾ ਜਪਜੀ ਸਾਹਿਬ ਆਪਾਂ ਸਵੇਰੇ ਕਰਦੇ, ਆਪਾਂ ਅੱਗੇ ਗੱਲ ਕਰਕੇ ਨਾ, ਸ਼ਾਮ ਨੂੰ ਵੀ ਕਰ ਲਿਆ ਤਾਂ ਵੀ ਕੋਈ ਗੱਲ ਨੀ, ਹੈਨਾ? ਉਹ ਤੁਸੀਂ ਹਦਾਇਤ ਆ, ਤੁਸੀਂ ਸੂਹੀ ਰਾਗ ਜਿਹੜਾ ਵੀ ਆ ਉਹ 12 ਵਜੇ ਤੋਂ ਪਹਿਲਾਂ ਗਾਇਨ ਕੀਤਾ ਜਾਵੇ। ਪਰ ਚਲੋ ਜੇ ਨਹੀਂ ਵੀ ਹੋਇਆ ਕੋਈ ਗੱਲ ਨੀ, ਬਰਾਤ ਲੇਟ ਆਈ ਆ ਤੇ ਤੁਸੀਂ ਬਾਅਦ ਚ ਵੀ ਕਰ ਸਕਦੇ, ਕੋਈ ਏਡੀ ਮਾੜੀ ਗੱਲ ਨੀ। ਪਰ ਜੇ ਤੁਸੀਂ 12 ਵਜੇ ਤੋਂ ਪਹਿਲਾਂ ਵੀ ਪੜ੍ਹ ਲਓ ਜਾਂ ਬਾਅਦ ਪੜ੍ਹੋ, ਜਾਂ ਤੁਹਾਨੂੰ ਉਹ ਮਤਲਬ ਹੀ ਨੀ ਪਤਾ, ਤੁਹਾਨੂੰ ਉਹਦੀ ਸਮਝ ਹੀ ਨਹੀਂ ਆ, ਤੇ 12 ਵਜੇ ਤੋਂ ਪਹਿਲਾਂ ਕਰ ਲਓ ਜਾਂ ਬਾਅਦ ਚ ਕਰ ਲਓ, ਫਰਕ ਕੀ ਪੈਣਾ? ਗੱਲ ਤਾਂ ਹੈ। ਜੇ ਨਾ ਤਾਂ ਟਵਾਣਾ ਸਾਹਿਬ, ਨਾ ਤਾਂ ਵਿਆਹ ਵਾਲਿਆਂ ਨੂੰ, ਮਾਂ ਪਿਓ ਨੂੰ ਪਤਾ, ਨਾ ਕਿਸੇ, ਮੈਂ ਸਾਰਿਆਂ ਨੂੰ ਕਹਿੰਦਾ, ਕੁਛ ਕੁ ਵਿੱਚ ਸਰੋਤੇ ਹੁੰਦੇ ਜਿਹਨਾਂ ਨੂੰ ਪਤਾ ਆ, ਸਮਝਦੇ ਆ, ਪਰ ਬਹੁਤੇ ਸਟੈਂਪ ਲਵਾਉਣ ਹੁੰਦੇ ਆ ਵੀ ਸਿਰਫ ਸਾਨੂੰ ਸਟੈਂਪ ਲੱਗਣੀ ਚਾਹੀਦੀ ਵਿਆਹ ਦੀ। ਹੁਣ ਮੈਂ ਇੱਕੋ ਥੋੜੀ ਜਿਹੀ ਗੱਲ ਕਰਕੇ ਤੁਹਾਨੂੰ ਯਾਦ ਚ ਲੈਣੀ, 1 ਵਜੇ ਬਰਾਤ ਆਈ, ਅਜੇ ਮੁੰਡਾ ਤੇ ਕੁੜੀ ਅੰਦਰ ਨੀ ਆਏ। ਉਹ ਮੁੰਡੇ ਦਾ ਬਾਪ ਤਾਂ ਕਹਿੰਦਾ, ਭਾਜੀ ਜਰਾ ਛੇਤੀ ਕਰ ਦਿਓ ਛੇਤੀ। ਮੈਂ ਕਿਹਾ, ਭਾਈ ਸਾਹਿਬ ਜਦੋਂ ਬੱਚਾ ਬੱਚੀ ਮਹਾਰਾਜ ਦੀ ਹਜ਼ੂਰੀ ਚ ਆ ਗਿਆ, ਸਾਨੂੰ ਸਿਰਫ 20 ਮਿੰਟ ਚਾਹੀਦੇ ਆ। ਅੱਛਾ ਜੀ, ਉਹ ਗਏ, ਉਹ ਮੁੰਡੇ ਦੀ ਮਾਂ ਗਈ, ਰੰਧਾਵਾ ਸਾਹਿਬ ਛੇਤੀ ਕਰ ਦਿਓ ਛੇਤੀ। ਮੈਂ ਕਿਹਾ, ਭੈਣ ਜੀ ਬੱਚਾ ਬੱਚੀ ਆ ਤਾਂ ਜਾਣ ਮਹਾਰਾਜ ਦੀ ਹਜ਼ੂਰੀ ਚ ਕਿ ਬਾਹਰ ਹੀ ਪੜਦਿਆਂ ਲਾਵਾ। ਜੇ ਤੀਜੀ ਵਾਰ ਦਾ ਬੇਸ ਤੇ ਕਹਿਣ ਲੱਗਾ, ਮੈਂ ਕਿਹਾ ਏਦਾਂ ਕਰੋ, ਮੈਂ ਕਿਹਾ ਜੇ ਨਹੀਂ ਟਾਈਮ, 2 ਲਾਵਾਂ ਅੱਜ ਕਰਾ ਲਓ, 2 ਫੇਰ ਕਿਸੇ ਦਿਨ ਕਰਾ ਲਿਓ। ਹੁਣ ਇਦੋਂ 15 ਮਿੰਟ ਵੀ ਤੁਹਾਡੇ ਕੋਲ ਨਹੀਂ ਆ ਟਾਈਮ, ਕੀ ਕਰੂ ਫਿਰ ਬੰਦਾ ਟਵਾਣਾ ਸਾਹਿਬ? ਇਹ ਸਾਡੇ ਹਾਲਾਤ ਆ ਕੌਮ ਦੇ, ਫਿਰ ਕਹਿੰਦੇ ਚੜ੍ਹਦੀ ਕਲਾ। ਸਾਡੇ ਟੀਮ ਮੈਂਬਰ ਨੇ, ਸਤਿਕਾਰਯੋਗ ਨੇ, ਬਹੁਤ ਹੀ ਮੰਨਣ ਯੋਗ ਨੇ, ਸਿਰ ਝੁਕਦਾ ਉਹਨਾਂ ਅੱਗੇ, ਪ੍ਰੋਫੈਸਰ ਨਿਤਨੇਮ ਸਿੰਘ। ਉਹਨਾਂ ਨੇ ਸੁਨੇਹਾ ਭੇਜਿਆ, ਕਹਿੰਦੇ ਮੈਂ ਲਾਲ ਕਿਲੇ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਲਾਈਵ ਦੇਖਿਆ। ਸਰਸੇ ਨੇ ਬਜਾਏ ਕਿ ਉਹ ਗੁਰੂ ਸਾਹਿਬ ਦੀ ਗੱਲ ਕਰਦਾ, ਮੋਦੀ ਦੀਆਂ ਤਰੀਫਾਂ ਦੇ ਪੁਲ ਬੰਨੀ ਗਿਆ, ਜਿਵੇਂ ਮੋਦੀ ਦਾ ਜਨਮ ਦਿਨ ਮਨਾ ਰਿਹਾ ਹੋਵੇ।
ਚਾਪਲੂਸੀ ਸਦਾ ਚਾਪਲੂਸੀ ਰਹਿਣਗੇ। ਸੁਣਿਓ ਸੁਣਿਓ ਪੂਰੀ ਗੱਲ, ਚਾਪਲੂਸ ਸਦਾ ਚਾਪਲੂਸੀ ਰਹਿਣਗੇ। ਕੁਝ ਸਿੱਖਾਂ ਨੂੰ ਸਿਰਫ ਰੁਤਬੇ ਚਾਹੀਦੇ ਨੇ, ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਅਜਿਹੇ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ, ਇਹ ਅਸਲੀ ਸੁਨੇਹਾ ਜੀ ਰੰਧਾਵਾ ਸਾਹਿਬ। ਜਿਹੜਾ ਹਜ਼ੂਰ ਸਾਹਿਬ ਅੰਮ੍ਰਿਤਸਰ ਦਾ ਹਜ਼ੂਰੀ ਕੀਰਤਨੀਆਂ 10-15 ਸਾਲ ਰਿਹਾ ਹੋਵੇ ਤੇ ਛਿੱਲੜਾਂ ਦੀ ਖਾਤਰ ਨੂਰ ਮਾਲੀਏ ਦੇ ਪੈਰਾਂ ਚ ਬਾਜਾ ਲੈ ਕੇ ਬਹਿ ਜਾਵੇ ਤੇ ਉਹਦੀਆਂ ਸਿਫਤਾਂ ਦੇ ਪੁਲ ਬੰਨਣ ਲੱਗ ਪਵੇ, ਇਦੋਂ ਵੱਧ ਕਿਸਮਤੀ ਆਈ ਸਾਡੀ ਕੀ ਹੋਰ ਹੋ ਸਕਦੀ ਹੈ। ਜਦੋਂ ਅਸੀਂ ਕਿੱਥੇ ਖੜੇ ਕਿੱਥੇ ਗਿਰ ਕੇ, ਅਸੀਂ ਫੇਰ ਕਹਿੰਦੇ ਅਸੀਂ ਬਕਾਓ ਨੀ ਜੀ, ਸਿੱਖ ਕਦੀ ਭਿਖਾਰੀ ਨੀ ਦੇਖਿਆ ਜੀ। ਮੈਂ ਕਹਿੰਦਾ ਸਿੱਖ ਭਿਖਾਰੀ ਜਿਹਨੇ ਬਦਲੇ ਰੂਪ ਕਰਕੇ ਤੁਰੇ ਫਿਰਦੇ ਆ, ਉਹਨਾਂ ਕੋਲ ਹੈ ਹੀ ਨੀ ਗਾ ਹੋਰ ਕੋਈ ਵੀ। ਮੈਂ ਤੁਹਾਨੂੰ ਰੰਧਾਵਾ ਸਾਹਿਬ ਆਪਣੀ ਜ਼ਿੰਦਗੀ ਦੀ ਉਦਾਹਰਨ ਦਿੰਦਾ ਜਿਹੜੀ ਮੇਰੇ ਨਾਲ ਵਾਪਰੀ ਹੋਈ ਹੈ। ਹਾਂਜੀ, ਸਵਰਗਵਾਸੀ ਗੁਰਚਰਨ ਸਿੰਘ ਟੌੜਾ ਸ਼ਿਕਾਗੋ ਚ ਆ ਰਹੇ ਸੀ, ਅਸੀਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਏਅਰਪੋਰਟ ਤੇ ਪਹੁੰਚੇ ਖੁਦ ਸੱਜਣਾ ਦੇ ਨਾਲ। ਉਹ ਸਾਡੇ ਕੋਲ ਆਉਣ ਤੋਂ ਪਹਿਲਾਂ ਉਹਨਾਂ ਨੂੰ ਲੈਣ ਦੇ ਲਈ ਸ਼ਿਕਾਗੋ ਵਾਲਾ ਬਾਬਾ ਬਾਬਾ ਦਲਜੀਤ ਸਿੰਘ, ਉਹਨਾਂ ਨੇ ਆਪਣੀ ਲੀਮੋਜਿਨ ਭੇਜੀ ਹੋਈ ਸੀ, ਉਹਨੇ ਆਪਣੇ ਗੁਰੂ ਘਰ ਲੈ ਕੇ ਜਾਣਾ ਸੀ। ਉੱਥੇ ਅਸੀਂ ਉਹਨਾਂ ਦੇ ਗੱਡੀਆਂ ਦੇ ਪਿੱਛੇ ਗੱਡੀਆਂ ਲਾ ਲਈਆਂ, ਉਹਨਾਂ ਦੇ ਗੁਰੂ ਘਰ ਚਲੇ ਗਏ। ਸਭ ਤੋਂ ਪਹਿਲਾਂ ਟੌੜਾ ਸਾਹਿਬ ਨੇ ਨਤਮਸਤਕ ਹੋਏ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਥੋੜਾ ਚਿਰ ਬੈਠੇ। ਉਹਨਾਂ ਦਿਨਾਂ ਦੇ ਵਿੱਚ ਜਗਾਦਰੀ ਵਾਲੇ ਦਾ ਜਥਾ ਕੀਰਤਨ ਕਰ ਰਿਹਾ ਸੀ, ਕੁਦਰਤ ਆਏ ਹੋਏ ਸੀ। ਫਿਰ ਉਹ ਥੱਲੇ ਬੇਸਮੈਨ ਦੇ ਵਿਚ ਚਾਹ ਪਾਣੀ ਦਾ ਲੰਗਰ ਸੀ। ਜਦੋਂ ਅਸੀਂ ਉੱਥੇ ਗਏ, ਟੌੜਾ ਸਾਹਿਬ ਨੂੰ ਕਿਹਾ ਵੀ ਹੁਣ ਚਾਹ ਛਕੋ, ਉਹਦੇ ਮਗਰੋਂ ਬਾਕੀ ਦੀ ਗੱਲ ਕਰਦੇ ਆ। ਅਸੀਂ ਉੱਥੇ ਗਏ ਨਾ, ਫਿਰ ਇੰਨੇ ਨੂੰ ਜਗਾਦਰੀ ਵਾਲੇ ਦਾ ਕੀਰਤਨ ਦਾ ਸਮਾਂ ਕਿਤੇ ਖਤਮ ਹੋ ਗਿਆ, ਦੂਜਾ ਜਥਾ ਆ ਗਿਆ ਤੇ ਜਗਾਦਰੀ ਵਾਲਾ ਆਪ ਤੇ ਪੁੱਤਰ ਦੇ ਨਾਲ ਭਰਾ ਦੇ ਨਾਲ ਥੱਲੇ ਆ ਗਿਆ ਸੀ ਬੇਸਮੈਂਟ ਚ। ਟੌੜਾ ਸਾਹਿਬ ਨੇ ਉਹਨਾਂ ਨੂੰ ਸਵਾਲ ਕੀਤਾ ਸੀ, ਇੱਕ ਮੈਨੂੰ ਅੱਜ ਵੀ ਚੇਤੇ ਆ, ਉਹਨਾਂ ਦੇ ਗੱਲ ਕਰਨ ਦਾ ਢੰਗ ਜਿਹੜਾ ਸੀ, ਉਹਨਾਂ ਨੇ ਕਿਹਾ ਸੀ ਜਗਾਦਰੀ ਵਾਲੇ ਨੂੰ, ਕਹਿੰਦੇ ਸੁਣਾ ਵੀ ਜਗਾਦਰੀ ਵਾਲਿਆ, ਤੇਰੇ ਅੱਜ ਬਾਜੇ ਦੇ ਉੱਤੇ ਕੌਣ ਬੋਲੂਗਾ। ਹਾਂਜੀ, ਪਤਾ ਜਗਾਦਰੀ ਵਾਲੇ ਨੇ ਕੀ ਜਵਾਬ ਦਿੱਤਾ ਜੀ ਉਦੋਂ? ਫਿਰ ਹਾਂਜੀ, ਕਹਿੰਦਾ ਜੀ ਬਖਸ਼ੋ ਜੀ, ਅੱਜ ਤਾਂ ਤੁਸੀਂ ਬੋਲੋਗੇ, ਅੱਗੇ ਤਾਂ ਪਤਾ ਨੀ ਕੌਣ ਕੌਣ ਬੋਲਦੇ ਰਹੇ ਨੇ, ਅੱਜ ਤਾਂ ਤੁਸੀਂ ਹੀ ਬੋਲੋਗੇ। ਨਿਕਲ ਗਈ ਨਾ ਸਚਾਈ ਮੂੰਹ ਚੋਂ, ਅੱਜ ਦੇ ਕੀਰਤਨੀਆਂ ਇਹੋ ਜਿਹੇ ਨੇ, ਏਦਾਂ ਦੇ ਕੀਰਤਨੀਆਂ ਨੇ ਜਦੋਂ ਮੂਹਰੇ ਬਣਦਾ ਹੁੰਦਾ, ਚਾਹੇ ਮੋਦੀ ਹੋਵੇ ਕੋਈ ਹੋਵੇ, ਇਵਨ ਬੋਰਸ ਜੌਨਸਨ ਹੋਵੇ, ਇਹਨਾਂ ਦੇ ਬਾਜਿਆਂ ਤੇ ਉਹ ਲੋਕ ਬੋਲਦੇ ਨੇ, ਸਿੱਖ ਹੀ ਨਹੀਂ ਬੋਲਦੀ। ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਟਵਾਣਾ ਸਾਹਿਬ। ਜਿਹੜੇ ਨਾ ਸਾਡਾ ਅੱਜ ਕਿਉਂ ਇੰਨਾ ਬੁਰੀ ਹਾਲਤ ਹੈ ਸਾਡੇ ਲੋਕਾਂ ਦੀ, ਸਿਰਫ ਇਸੇ ਕਰਕੇ ਕਿ ਸਾਡਾ ਕੋਈ ਸਟੈਂਡ ਨਹੀਂ ਰਿਹਾ, ਸਾਡੀ ਕੋਈ ਔਕਾਤ ਨਹੀਂ ਰਿਹਾ। ਟੁੱਕੜਾਂ ਦੀ ਖਾਤਰ ਜੋ ਮਰਜ਼ੀ ਬਣਾ ਲਓ ਸਾਥ, ਉਹਦੀ ਟਿਊਨ ਬੋਲਦੀ ਹੈ ਬਸ। ਗੁਰੂ ਨਾਲ ਕੀ ਲੈਣਾ ਦੇਣਾ, ਕਾਸ਼ ਅਸੀਂ ਉਸ ਗੁਰੂ ਦੀ ਖਾਤਰ ਬੈਠੇ ਹੁੰਦੇ, ਉਹ ਤੇ ਭਰੋਸਾ ਰੱਖ ਕੇ ਬੈਠੇ ਹੁੰਦੇ। ਹੁਣ ਤੁਸੀਂ ਆਪ ਹੀ ਦੱਸ ਦਿੱਤਾ ਕਿ ਲਾਲ ਕਿਲ੍ਹੇ ਦਾ ਕੀਰਤਨ ਹੋਇਆ। ਮੈਂ ਅੱਜ ਤੁਹਾਨੂੰ ਉਦਾਹਰਨ ਦਿੰਦਾ ਲੋਕਾਂ ਦੀ, ਉਹਨਾਂ ਲੋਕਾਂ ਦੇ ਜਿਹੜੇ ਸਾਡੇ ਕੁਰਬਾਨੀਆਂ ਤੇ ਖੜੇ ਨੇ, ਯੂਕਰੇਨ ਦੇ ਲੋਕਾਂ ਦੀ। ਅੱਜ ਯੂਕਰੇਨ ਦੁਨੀਆਂ ਦੇ ਵਿੱਚੋਂ ਨਸ਼ਟ ਹੋ ਰਿਹਾ, ਅੱਜ ਯੂਕਰੇਨ ਨੂੰ ਉਹਨਾਂ ਦਾ ਆਪਣਾ ਦੇਸ਼ ਜਿਹੜਾ ਰਸ਼ੀਆ ਖਤਮ ਕਰ ਰਿਹਾ, ਹਮਲੇ ਕਰ ਰਿਹਾ, ਦੁਨੀਆਂ ਦੇ ਨਕਸ਼ੇ ਤੋਂ ਮਿਟਾ ਰਿਹਾ, ਪਰ ਯੂਕਰੇਨ ਦਾ ਪ੍ਰਧਾਨ ਮੰਤਰੀ ਉਹ ਆਪਣੇ ਲੋਕਾਂ ਦੇ ਨਾਲ ਖੜਿਆ, ਮਰ ਮਿਟ ਨੂੰ ਤਿਆਰ ਖੜਾ। ਕਮਾਲ ਦੀ ਗੱਲ, ਮੈਨੂੰ ਇੱਕ ਵਾਰੀ ਹੋਰ ਮੈਨੂੰ ਮਰਜ਼ ਕਰਨਾ ਪੈਣਾ ਜੀ ਰੰਧਾਵਾ ਸਾਹਿਬ, ਤੁਸੀਂ ਹੋਲ ਰੱਖਿਓ ਤੇ। ਹਾਂਜੀ ਬਾਜੀ, ਸਤਿ ਸ੍ਰੀ ਅਕਾਲ। ਜਿੰਮੀ ਸਾਹਿਬ ਕੀ ਕਹਿਣਾ ਚਾਹੋਗੇ? ਹਾਂਜੀ, ਮੈਂ ਬਹੁਤ ਵਧੀਆ ਗੱਲ ਕਰ ਰਿਹਾ ਰੰਧਾਵਾ ਸਾਹਿਬ ਨੇ, ਬਹੁਤ ਸਾਰੀ ਜਾਣਕਾਰੀ ਦਿੱਤੀ ਹੈ ਤੇ ਮੈਂ ਮਾੜਾ ਜਿਹਾ ਚ ਨਾ ਵਾਧਾ ਕਰਨਾ ਚਾਹੁੰਦਾ ਥੋੜਾ ਜਿਹਾ। ਜਿਵੇਂ ਤੁਹਾਨੂੰ ਪਤਾ ਜੀ, ਮੈਂ ਹੁਣ ਆਇਆ ਸੀ ਅਮਰੀਕਾ, ਕੈਨੇਡਾ ਆਇਆ ਸੀ ਤੇ ਮੈਂ ਦੁਬਈ ਵੀ ਗਿਆ, ਉੱਥੇ ਰਹਿ ਕੇ ਆਇਆ ਦੁਬਈ 9 ਦਿਨ।
ਤੇ ਉੱਥੇ ਨਾ ਗੁਰੂ ਘਰ ਅਸੀਂ ਨਾਨਕ ਦਰਬਾਰ ਗੁਰੂ ਘਰ ਅਸੀਂ ਮੈਂ ਕਿਹਾ ਚੱਲ ਵੀ ਬੜਾ ਨਾਮ ਸੁਣਿਆ ਚੱਲ ਮੱਥਾ ਦੇਖ ਕੇ ਆਨੇ ਜਰੂਰ ਦੇਖ ਕੇ ਆਨੇ ਆ ਉੱਥੇ ਗਏ ਤੇ ਉੱਥੇ ਜੀ ਅਸੀਂ ਮੱਥਾ ਮੋਟ ਟੇਕਿਆ ਤੇ ਜਦੋਂ ਪ੍ਰਸ਼ਾਦ ਲੈਣਗੇ ਦੇਗ ਕਹਿੰਦੇ ਦੇਗ ਨੀਚੇ ਤੇ ਜਿੱਥੇ ਜੋੜੇ ਰੱਖੇ ਨੇ ਨਾ ਉੱਥੇ ਪਾਰਕਿੰਗ ਦੇ ਉੱਥੇ ਦੇਗ ਵਰਤਾਉਂਦੇ ਪਏ ਮੇਰਾ ਬੜਾ ਮੈਂ ਇਹ ਕੀ ਸਿਲਸਿਲਾ ਹੋ ਗਿਆ ਵੀ ਦੇਗ ਤਾਂ ਉੱਪਰ ਮਿਲਣੀ ਚਾਹੀਦੀ ਨੀਚੇ ਮਿਲਦੀ ਪਈ ਆ ਚਲੋ ਅਸੀਂ ਨੀਚੇ ਚਲੇ ਗਏ ਮੈਂ ਕਿਹਾ ਮਹਾਰਾਜ ਪ੍ਰਸ਼ਾਦ ਬਾਬਾ ਜੀ ਪ੍ਰਸ਼ਾਦ ਦੇ ਦੋ ਕਹਿੰਦੇ ਐਂ ਕਰੋ ਜੋੜੇ ਪਾ ਕੇ ਆਓ ਫੇਰ ਤੁਹਾਨੂੰ ਪ੍ਰਸ਼ਾਦ ਦਿੰਦੇ ਮੈਂ ਕਿਹਾ ਜੀ ਇਹ ਕੋਈ ਮਰਿਆਦਾ ਨੀ ਹੋਈ ਬਾਬਾ ਜੀ ਇਹ ਕੋਈ ਮਰਿਆਦਾ ਥੋੜਾ ਹੋ ਗਈ ਵੀ ਜੋੜੇ ਪਾ ਕੇ ਤੁਸੀਂ ਦੇਖ ਕੇ ਤਾਂ ਤੁਸੀਂ ਦੇਖ ਦੋ ਨਾ ਕੀ ਤੁਸੀਂ ਵੀਡੀਓ ਬਣਾਈ ਕੋਈ ਵੀਡੀਓ ਬਣਾਈ ਮੈਂ ਨੀ ਬਣਾਈ ਪਤਾ ਕੀ ਟੋਣਾ ਜੀ ਮੇਰਾ ਨਾ ਉੱਥੇ ਮੈਂ ਗੁੱਸਾ ਚੜ ਗਿਆ ਮੈਂ ਕਿਹਾ ਮਹਾਰਾਜ ਗੱਲ ਸੁਣੋ ਤੁਸੀਂ ਇੱਥੇ ਸੇਵਾ ਕਰਦੇ ਪਏ ਹੋ ਮੈਂ ਕਿਹਾ ਗੁਰੂ ਘਰ ਸੇਵਾ ਤੁਹਾਨੂੰ ਵੀਡੀਓ ਬਣਾਉਣੀ ਚਾਹੀਦੀ ਸੀ ਤੁਸੀਂ ਅਕਾਲ ਤਖ਼ਤ ਨੂੰ ਭੇਜ ਦੇ ਫਿਰ ਪਤਾ ਲੱਗ ਜਿਹੜੇ ਗੁਰੂਆਂ ਦੇ ਵਿਸ਼ਵਾਸ ਦੇ ਨਾਲ ਧੱਕਾ ਕਰਦੇ ਨੇ ਅਕਾਲ ਤਖ਼ਤ ਤੱਕ ਇਹ ਗੱਲ ਕਰਨੀ ਚਾਹੀਦੀ ਹੈ ਤੇ ਮੈਂ ਕਿਹਾ ਜੀ ਮੈਂ ਪ੍ਰਸ਼ਾਦ ਲੈਣ ਤੋਂ ਮਨਾ ਕਰਤਾ ਮੈਂ ਕਿਹਾ ਮੈਂ ਨੀ ਪ੍ਰਸ਼ਾਦ ਦੇਖ ਲੈਣੀ ਠੀਕ ਹੈ ਜੀ ਮੈਂ ਕਿਹਾ ਇਹ ਦੇਗ ਨੀ ਹੈ ਜੀ ਮੈਂ ਤਾਂ ਫਿਰ ਮਿਠਾਈ ਹੋ ਗਈ ਮੈਂ ਕਿਹਾ ਮੈਂ ਨੀ ਲੈਣੀ ਹੈ ਮੈਂ ਕਿਹਾ ਠੀਕ ਹੈ ਮੈਂ ਆਸਟ੍ਰੇਲੀਆ ਤੋਂ ਆਇਆ ਮੈਂ ਕਿਹਾ ਮੈਂ ਤਾਂ ਬੜੀ ਸ਼ਰਧਾ ਨਾਲ ਆਇਆ ਇੱਥੇ ਮੇਰਾ ਤਾਂ ਸਾਰਾ ਮਨ ਖੱਟਾ ਹੋ ਗਿਆ ਮੈਂ ਕਿਹਾ ਮੈਂ ਮੇਰੇ ਬੱਚੇ ਨਾਲ ਆਏ ਗੁਰਦੁਆਰੇ ਮੱਥੇ ਫੋਨ ਤੁਸੀਂ ਵੀ ਕਿਸੇ ਨਾਂ ਤੇ ਲਿਆ ਲੈ ਕੇ ਜਾਣਗੇ ਫੋਨ ਤੁਹਾਡਾ ਵੀ ਜਿੰਮੀ ਦੇ ਨਾਂ ਤੇ ਆ ਰਿਹਾ ਮੇਰੇ ਕੋਲ ਮੇਰਾ ਨਾਮ ਇੱਥੇ ਗੋਰਿਆਂ ਨੇ ਮੈਂ ਨਾਮ ਰੱਖਿਆ ਜੀ ਪ੍ਰੋਫਾਈਲ ਚ ਅੱਗੋ ਮੈਂ ਤੁਹਾਨੂੰ ਜਿੰਮੀ ਕਿਹਾ ਕਰੂ ਠੀਕ ਹੈ ਭਾਈ ਤੁਸੀਂ ਜਿੱਦਾਂ ਮਰਜ਼ੀ ਕਹੋ ਤੇ ਜਦੋਂ ਮੈਂ ਉਹਨੂੰ ਇੰਨਾ ਝਾੜਿਆ ਨਾ ਮੈਂ ਮੂੰਹ ਤੇ ਝਾੜਤਾ ਨਾਲ ਦੋਸਤ ਖੜੇ ਮੇਰੀ ਫੈਮਿਲੀ ਨਾਲ ਖੜੀ ਮੈਂ ਝਾੜਤਾ ਸੀ ਮੈਂ ਤੁਸੀਂ ਇਹ ਤਾਂ ਗਲਤ ਕਰ ਰਹੇ ਹੋ ਸੀ ਠੀਕ ਹੈ ਨਾ ਕਿਉਂਕਿ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ ਤੇ ਸਾਡੇ ਵੀ ਅਸੀਂ ਉਸੇ ਦਰਬਾਰ ਚ ਜਾ ਕੇ ਆਏ ਹਾਂ ਅਸੀਂ ਦਰਸ਼ਨ ਨੂੰ ਵੀ ਜਾਬਰ ਕਹਿਣ ਦਾ ਹੱਕ ਹੈਗਾ ਤੇ ਮੈਂ ਫਿਰ ਉਹਨੂੰ ਕਿਹਾ ਨਾ ਜਦੋਂ ਉਹ ਕਹਿੰਦਾ ਜੀ ਉਹ ਜੀ ਸ਼ੇਖਾਂ ਦੇ ਜਿੱਥੇ ਬੈਠੇ ਆ ਸਾਨੂੰ ਵੀ ਦੇਖਣਾ ਪੈਂਦਾ ਹੈ ਕੋਵਿਡ ਦੇ ਮੈਂ ਕਿਹਾ ਜੀ ਮੈਂ ਬੁਰਜ ਖਲੀਫਾ ਜਾ ਕੇ ਆ ਸਾਰੀ ਜਗ੍ਹਾ ਘੁੰਮ ਗਿਆ ਬੰਦੇ ਬੰਦਾ ਚੜਿਆ ਕਿਸੇ ਨਿਵਾਸ ਨੀ ਪਾਇਆ ਮੈਂ ਕਿਹਾ ਤੁਸੀਂ ਇੱਥੇ ਇੰਨੇ ਡਰਾਮੇ ਕਰੀ ਜਾਂਦੇ ਹੋ ਤੇ ਫਿਰ ਬਾਅਦ ਚ ਮੈਨੂੰ ਪਤਾ ਲੱਗਿਆ ਜਿਹੜਾ ਉਹਦਾ ਜਿਹੜਾ ਕਾਰਜਕਾਰੀ ਜਾਂ ਪ੍ਰਧਾਨ ਹੈ ਉਹਦੇ ਇੱਥੇ ਬਿਜ਼ਨਸ ਚੱਲਦੇ ਤੇ ਉਹ ਸਿੱਖਾਂ ਦਾ ਬੜਾ ਹੀ ਚਾਪਲੂ ਸੀ ਕਰਦਾ ਜਿਵੇਂ ਸਰਸਾ ਲੈ ਕੇ ਸਰਸੇ ਗੁਣ ਗਾਈ ਜਾਂਦਾ ਸੀ ਉਹਦੇ ਤੇ ਆਹ ਗੱਲ ਸੀਗਾ ਸਾਡਾ ਜਿਮੀ ਬਾਈ ਇੰਦਰ ਜੀ ਸਾਡਾ ਕੰਮ ਇੱਕ ਸੁਨੇਹਾ ਪਹੁੰਚਾਉਣਾ ਕਿੱਥੇ ਕੀ ਹੋ ਰਿਹਾ ਕਿੱਥੇ ਨਹੀਂ ਹੋ ਨਾਲ ਇਹ ਨੀ ਗੱਲ ਧਰਮ ਦੇ ਵਿੱਚ ਦਖਲ ਦੇਣਾ ਅਸੀਂ ਆਪਣਾ ਫਰਜ਼ ਨਹੀਂ ਸਮਝਦੇ ਪਰ ਇੱਕ ਗੱਲ ਜ਼ਰੂਰ ਹੈ ਨਹੀਂ ਹਾਂਜੀ ਦੇਖੋ ਜੀ ਆਪਾਂ ਜਿਹੜੇ ਧਰਮ ਨੂੰ ਬਿਲੋਂਗ ਕਰਦੇ ਹਾਂ ਦੇਖੋ ਅਸੀਂ ਜਿਹੜੇ ਫਕਰ ਨਾਲ ਕਹਿੰਦੇ ਅਸੀਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹਾਂ ਜਦੋਂ ਉਹਦੇ ਵਿੱਚ ਕੋਈ ਕੋਤਾਹੀ ਹੁੰਦੀ ਹੈ ਨਾ ਇਹ ਸਾਡਾ ਫਰਜ਼ ਵੀ ਬਣਦਾ ਸੀ ਉਹਨੂੰ ਸਿੱਖ ਕਦੇ ਗੁੱਸੇ ਨੀ ਹੁੰਦਾ ਠੰਡੇ ਸੁਭਾਅ ਚ ਹੀ ਰਹਿੰਦਾ ਬੜਾ ਕੁਛ ਹੁੰਦਾ ਮੇਰੇ ਲਾਈਫ ਮੇਰੇ ਲਾਈਫ ਬੜਾ ਕੁਛ ਹੁੰਦਾ ਬਸ ਸ਼ੁਕਰੀਆ ਥੈਂਕ ਯੂ ਤੇ ਦੋਸਤੋ ਦਾ ਸਾਹਿਬ ਜੀ ਕਾਲ ਕੱਟ ਗਈ ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਬਾਜੀ ਹਰਮੇਲ ਸਿੰਘ ਉਹਨੂੰ ਕਹਿੰਦੇ ਨੇ ਉਹਦੇ ਕੋਲ ਸ਼ਬਦ ਨਹੀਂ ਹੈਗੇ ਵੀ ਤੁਸੀਂ ਕੋਈ ਬੋਲਣ ਲਈ ਕੋਈ ਸ਼ਬਦ ਨਹੀਂ ਛੱਡਿਆ ਮੈਂ ਫਿਰ ਇੱਕ ਵਾਰੀ ਕਰਨਾ ਮੈਂ ਧਰਮ ਦੇ ਉੱਤੇ ਗੱਲ ਨਹੀਂ ਕਰਨਾ ਚਾਹੁੰਦਾ ਕਦੇ ਵੀ ਕਿਉਂਕਿ ਅਜਿਹੀ ਚੀਜ਼ ਆ ਇਹ ਏਡੋ ਬੜਮੁੱਲੀ ਚੀਜ਼ ਕੋਈ ਨਹੀਂ ਦੁਨੀਆਂ ਚ ਧਰਮ ਸਭ ਤੋਂ ਅਮੀਰੀ ਹੈ ਲੋਕਾਂ ਦੀ ਕੌਮਾਂ ਦੀ ਆਪਣੇ ਆਪ ਦੀ ਫਰਕ ਇੰਨੇ ਉਹ ਧਰਮ ਦੇ ਵਿਚ ਮੈਨੂੰ ਅੱਜ ਇਹ ਗੱਲ ਦੇ ਉੱਤੇ ਫਖਰ ਹੈ ਉਹ ਯੂਕਰੇਨ ਦੇ ਲੋਕਾਂ ਦੇ ਉੱਤੇ ਯੂਕਰੇਨ ਦੇ ਉਸ ਲੀਡਰ ਦੇ ਉੱਤੇ ਜਿਹੜਾ ਕਿ ਹਿਟਲਰ ਦੇ ਵੇਲੇ ਵੀ ਨਹੀਂ ਯੂਕਰੇਨ ਦੇ ਲੀਡਰ ਤੇ ਲੋਕ ਝੁਕੇ ਅੱਜ ਕਿਵੇਂ ਝੁਕ ਜਾਣਗੇ ਰਸ਼ੀਆ ਦੀਆਂ ਫੌਜਾਂ ਦੇ ਅੱਗੇ ਦੁਨੀਆਂ ਨੂੰ ਇਹ ਸਬਕ ਸਿੱਖਣਾ ਚਾਹੀਦਾ ਠੀਕ ਆ ਅਸੀਂ ਸਿੱਖ ਹੈ ਸਿੱਖਾਂ ਦੇ ਵਿੱਚ ਕੁਰਬਾਨੀਆਂ ਗੁਰੂ ਨੇ ਦਿੱਤੀਆਂ ਨੇ ਬੜਾ ਕੁਛ ਹੋਇਆ ਪਰ ਜੋ ਯੂਕਰੇਨ ਦੇ ਵਿੱਚ ਹੋ ਰਿਹਾ ਹਾਂਜੀ ਸਤਿ ਸ੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਹੋ ਜੀ ਵੀਰ ਜੀ ਸੋਰੀ ਮੈਂ ਜਸਵਿੰਦਰ ਦੁਬਾਰਾ ਆ ਗਿਆ ਜੀ ਇੱਕ ਦੋ ਮਿੰਟ ਲੈ ਲੈਂਦਾ ਤੁਹਾਡੇ ਤੇ ਹਾਂਜੀ ਉਹ ਜਿਹੜੀ ਨਿਸ਼ਾਨ ਸਾਹਿਬ ਦੀ ਗੱਲ ਕੀਤੀ ਸੀ ਬਾਈ ਜੀ ਮੈਂ ਨਾ ਆਰਮੀ ਦੇ ਵਿੱਚ ਮਿਲਟਰੀ ਦੇ ਗੁਰਦੁਆਰੇ ਦੀਆਂ ਚਾਬੀਆਂ ਸੀਗੀਆਂ ਮੇਰੇ ਕੋਲ ਸਾਡਾ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹ ਰੇਡੀਓ ਦਾ ਅੰਟੀਨਾ ਸਾਡੇ ਸਿਗਨਲ ਦੇ ਵਿੱਚ ਰੇਡੀਓ ਹੁੰਦੇ ਨੇ ਕਮਿਊਨੀਕੇਸ਼ਨ ਤੇ ਉਹਦਾ ਅੰਟੀਨਾ ਹੁੰਦਾ 7-8 ਮੀਟਰ ਉੱਚਾ ਉਹ ਪਾਈਪਾਂ ਦੇ ਵਿੱਚ ਪਾਈਪ ਨਿਕਲਦੀ ਉੱਪਰ ਨੂੰ ਆਇਆ ਹਨਾ ਉਹਨੂੰ ਗੇਅਰ ਜਿਹਾ ਲੱਗਿਆ ਹੁੰਦਾ ਤੇ ਉਹਦੇ ਉੱਪਰ ਨਿਸ਼ਾਨ ਸਾਹਿਬ ਲਾਇਆ ਸੀਗਾ ਹਨਾ
ਤੇ ਫਿਰ ਮੈਨੂੰ ਗੁਰਦੁਆਰੇ ਦੇ ਅੰਦਰ ਸ਼੍ਰੋਮਣੀ ਕਮੇਟੀ ਦੇ ਸੋਧਾਂ ਹੁੰਦੀਆਂ ਰਹਿੰਦੀਆਂ ਨੇ ਮਰਿਆਦਾ ਦੇ ਵਿੱਚ, ਉਹਨਾਂ ਦੀ ਇੱਕ ਕਿਤਾਬ ਮਿਲ ਗਈ ਹੈ ਨਾ, ਤੇ ਉਹਦੇ ਵਿੱਚ ਲਿਖਿਆ ਸੀ ਵੀ ਆਹ ਜਿਹੜਾ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਮਨਮਤ ਹੈ। ਨਿਸ਼ਾਨ ਸਾਹਿਬ ਦਾ ਮਤਲਬ ਹੈ ਵੀ ਇੱਕ ਤੁਹਾਡਾ ਰਾਜ ਹੈਗਾ। ਮੈਂ ਇਹ ਨਹੀਂ ਵੀ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ, ਗਲਤ ਇਹ ਹੈ ਵੀ ਜਿਹੜਾ ਨਿਸ਼ਾਨ ਸਾਹਿਬ ਦੇ ਉੱਤੇ ਚੋਲਾ ਹੈ ਵੀ ਉਹਦੇ ਰੰਗ ਦੇ ਉੱਤੇ ਵੀ ਸ਼੍ਰੋਮਣੀ ਕਮੇਟੀ ਦਾ ਕੋਈ ਹੈਗਾ ਬਿਆਨ? ਉਹ ਨਹੀਂ ਨਹੀਂ, ਰੰਗ ਰੰਗ ਬਾਈ ਜੀ ਦੇਖੋ ਜਿਹੜਾ ਉੱਪਰ ਫਲੈਗ ਲੱਗਿਆ ਹੋਇਆ ਨਿਸ਼ਾਨ ਜਿਹਨੂੰ ਕਹਿੰਦੇ ਆ, ਝੰਡਾ ਪਰਚਮ ਜਿਹਨੂੰ ਕਹਿੰਦੇ ਆ, ਮਤਲਬ ਜਿਹਦਾ ਮਤਲਬ ਹੁੰਦਾ ਸਾਡੇ ਕੋਲ ਇੰਨੀ ਤਾਕਤ ਹੈ, ਇੱਥੇ ਤੱਕ ਸਾਡਾ ਸਾਡਾ ਬਾਰਡਰ ਹੈਗਾ, ਰਾਜ ਹੈਗਾ ਸਾਡਾ, ਉਹਦਾ ਰੰਗ ਕਲਰ ਕੋਡ ਹੁੰਦਾ ਹਨਾ, ਤੇ ਉਹ ਆਪਣੇ ਖਾਲਸਿਆਂ ਦਾ ਪੀਲੇ ਰੰਗ ਦਾ। ਮੈਂ ਬਹਿਸ ਚ ਨਹੀਂ ਪੈਂਦਾ ਜੀ ਇਸ ਚੀਜ਼ ਦੇ, ਕਿਉਂਕਿ ਮੇਰਾ ਵਿਸ਼ਾ ਨਹੀਂ ਹੈਗਾ, ਮੈਂ ਉਹ ਜ਼ਿਆਦਾ ਨਹੀਂ ਜਾਂਦਾ। ਨੀਚੇ ਜਿਹੜਾ ਪੋਲ ਹੈਗਾ, ਪੋਲ ਦਾ ਉਹਦਾ ਮਤਲਬ ਤਾਂ ਇਹ ਹੋ ਸਕਦਾ ਤੁਸੀਂ ਉਹਨੂੰ ਜਰ ਤੋਂ ਬਚਾਉਣਾ ਜਾਂ ਕਿਸੇ ਹੋਰ ਮਤਲਬ ਸੇਫ ਰੱਖਣ ਲਈ ਹੋ ਸਕਦਾ, ਉਹਨੂੰ ਅਸੀਂ ਚੋਲਾ ਸਾਹਿਬ ਕਹਿੰਦੇ ਆ, ਉਹਦੇ ਉੱਤੇ ਪਠਾਇਆ ਜਾਂਦਾ ਉਹ ਪੂਰੇ ਤੌਰ ਦੇ ਉੱਤੇ। ਜਿਹੜੀ ਗੱਲ ਤੁਸੀਂ ਉਹ ਗੱਲ ਉਹਦੀ ਗੱਲ ਕਰਦੇ ਹੋ ਨਾ ਪੋਲ ਦੀ, ਉਹਨੂੰ ਵੀ ਦੁੱਧ ਦੇ ਨਾਲ ਧੋਇਆ ਜਾਂਦਾ। ਹਾਂਜੀ ਹਾਂਜੀ ਹਾਂਜੀ, ਹਾਲਾਂਕਿ ਦੁੱਧ ਨੂੰ ਜਿਵੇਂ ਆਪਾਂ ਹਾਂ ਲੋਹੇ ਨੂੰ ਜਿਵੇਂ ਆਪਾਂ ਪੇਂਟ ਕਰ ਦਿੰਦੇ ਹਾਂ ਵੀ ਜਰ ਤੋਂ ਬਚਾਉਣ ਲਈ, ਉਹੀ ਮਤਲਬ ਹੋ ਸਕਦਾ। ਬਾਕੀ ਚਲੋ ਆਪਾਂ ਨੂੰ ਬਹਿਸ ਨਹੀਂ ਕਰਨਾ, ਆਪਣਾ ਵਿਸ਼ਾ ਨਹੀਂ ਹੈਗਾ। ਹਾਂਜੀ ਸ਼ਬਦ, ਹਾਂਜੀ, ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਈ ਕੜੰਮ ਚੌਧਰੀ ਰੰਗਾਂ ਦੇ ਹਿਸਾਬ ਨਾਲ ਵੀ ਇਸ ਚੀਜ਼ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ ਵਿਦੇਸ਼ਾਂ ਦੇ ਵਿੱਚ। ਹਾਂਜੀ, ਜਿਹੜੀ ਦੂਜੇ ਹੋਰ ਦੱਸਦਾ ਜੀ, ਚੌਰ ਸਾਹਿਬ ਹੋ ਗਈ, ਗੁਰੂ ਦੀ ਪਾਲਕੀ ਹੋ ਗਈ, ਇਹਨਾਂ ਨੂੰ ਮੱਥਾ ਟੇਕਣਾ ਵੀ ਮਨਮੱਤ ਹੈ, ਸਿਰਫ ਗੁਰੂ ਦੇ ਸ਼ਬਦ ਨੂੰ ਜਾਣਾ ਤੁਸੀਂ। ਜਿਵੇਂ ਉਹ ਭਾਈ ਸਾਹਿਬ ਨੇ ਲਾਵਾਂ ਦੀ ਗੱਲ ਕੀਤੀ ਵੀ ਲਾਵਾਂ ਦਾ ਮੀਨਿੰਗ ਪਤਾ ਹੋਣਾ ਚਾਹੀਦਾ, ਚਾਹੇ ਤੁਸੀਂ ਰਾਤ ਨੂੰ 12 ਵਜੇ ਪੜ੍ਹ ਲਓ। ਓਕੇ ਜੀ, ਚਲੋ ਥੈਂਕ ਯੂ, ਤੁਹਾਡਾ ਸ਼ੁਕਰੀਆ, ਬਹੁਤ ਹੀ ਤੁਹਾਡੇ ਵਿਚਾਰ ਅੱਜ ਚੰਗੇ ਲੱਗੇ ਨੇ ਮੈਨੂੰ ਆਪਣੇ ਆਪ ਦੇ ਵਿੱਚ, ਜਿੰਨਿਆਂ ਨੇ ਵੀ ਤੁਸੀਂ ਵਿਚਾਰ ਦਿੱਤੇ ਨੇ। ਦੋਸਤੋ ਸਾਡਾ ਵਿਸ਼ਾ ਨਹੀਂ ਹੁੰਦਾ, ਪਰ ਤੁਹਾਡੇ ਵਿਚਾਰ ਲੈਣੇ ਵੀ ਕਦੇ ਕਦੇ ਚੰਗੇ ਲੱਗਦੇ ਨੇ, ਮੈਨੂੰ ਆਪਣੇ ਆਪ ਨੂੰ ਬਹੁਤ ਚੰਗੇ ਲੱਗਦੇ ਨੇ, ਪਤਾ ਨਹੀਂ ਕਿਉਂ, ਕੋਈ ਕਹੇ ਚਾਹੇ ਮੰਨੇ ਨਾ ਮੰਨੇ, ਪਰ ਸਾਡਾ ਜਿਹੜਾ ਪੰਜਾਬੀ ਸਾਹਿਤ ਦੇ ਵਿੱਚ ਗਿੱਲ ਸਾਹਿਬ ਦੇ ਨਾਲ ਸਾਥ ਬਣਿਆ ਹੁੰਦਾ, ਫਿਰ ਸਾਡੀ ਲੜੀ ਵੀ ਟੁੱਟ ਜਾਂਦੀ ਹੈ ਜਦੋਂ ਅਸੀਂ ਇੱਦਾਂ ਕੱਲ ਲਾ ਲੈਂਦੇ ਹਾਂ, ਲੈ ਨਹੀਂ ਸਕਦੇ ਕਦੇ ਕਦੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ, ਫਿਰ ਮੈਨੂੰ ਘਤੋਣੀਆਂ ਕਾਲਾਂ ਦੀ ਜ਼ਰੂਰਤ ਪੈਂਦੀ ਹੈ ਆਪਣੇ ਆਪ ਨੂੰ। ਮੈਨੂੰ ਆਪਣੇ ਆਪ ਨੂੰ ਲੱਗਦਾ ਹੈ ਵੀ ਤੁਹਾਡੇ ਸਾਥ ਦੀ ਹਮੇਸ਼ਾ ਹੀ ਤੁਹਾਡੇ ਸਾਥ ਦੀ ਜ਼ਰੂਰਤ ਹੈ, ਇਹ ਨਹੀਂ ਹੈਗਾ ਕਦੇ ਨਹੀਂ ਹਮੇਸ਼ਾ ਹੀ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਰੇਡੀਓ ਚੰਨ ਪਰਦੇਸੀ ਚੱਲੇ ਨਹੀਂ ਸਕਦਾ, ਪਹਿਲੀ ਗੱਲ ਇਹ ਤਾਂ ਗਰੰਟੀ ਹੈ, ਕਿਉਂਕਿ ਰੇਡੀਓ ਚੰਨ ਪਰਦੇਸੀ ਕੋਲ ਹੈ ਹੀ ਕੋਈ ਨਹੀਂ ਹੋਰ ਤੁਹਾਤੋਂ ਬਿਨਾਂ, ਤੁਸੀਂ ਹੋ ਜਿਹੜੇ ਵੀ ਚਲਾ ਰਹੇ ਹੋ, ਚਲਾਉਣ ਦਾ ਮਤਲਬ ਤੁਹਾਡੇ ਵਿਚਾਰ ਹੀ ਇਸ ਰੇਡੀਓ ਨੂੰ ਚਲਾ ਰਹੇ ਨੇ, ਹੋਰ ਕੁਛ ਨਹੀਂ ਇਹਦੇ ਪਿੱਛੇ, ਕੋਈ ਪੈਸਾ ਨਹੀਂ ਕੋਈ ਕੁਛ ਨਹੀਂ, ਠੀਕ ਹੈ ਪੈਸੇ ਦੀ ਵੀ ਲੋੜ ਪੈਂਦੀ ਹੈ ਕੋਈ ਪ੍ਰੋਗਰਾਮ ਕਰਨਾ, ਉਹ ਦੁਨੀਆਂ ਦੇ ਵਿੱਚ ਕਿੰਨੇ ਕੰਮ ਕਰਨੇ ਪੈਂਦੇ, ਬਿਨਾਂ ਪੈਸਾ ਤੋਂ ਨਹੀਂ ਚੱਲਦੇ, ਜਿੰਨੇ ਸਾਡੇ ਟੀਮ ਮੈਂਬਰ ਨੇ ਕੰਮ ਕਰਦੇ ਨੇ ਭਾਰਤ ਦੇ ਵਿੱਚ ਬੈਠੇ ਵਿਚਾਰੇ, ਠੀਕ ਹੈ ਟਾਈਮ ਕੱਢਦੇ ਨੇ ਵਿਚਾਰੇ, ਕੋਈ 5 ਵਜੇ ਉੱਠਦਾ ਕੋਈ 4 ਵਜੇ ਉੱਠਦਾ ਕੋਈ ਕਿਵੇਂ ਕਰਦਾ, ਕੋਈ ਉਹਨਾਂ ਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ, ਕੋਸ਼ਿਸ਼ ਹੈ ਵੀ ਮਿਲਦਾ ਰਹੇ, ਪਰ ਜਿਉਂ ਜਿਉਂ ਤੁਹਾਡੇ ਵਿਚਾਰਾਂ ਦੇ ਨਾਲ ਸਾਂਝ ਪੈਂਦੀ ਹੈ ਉਹ ਸਾਨੂੰ ਆਪਣੇ ਆਪ ਦੇ ਬੜਬੁੱਲਾ ਖਜ਼ਾਨਾ ਹੈ ਤੁਹਾਡੇ ਲਈ, ਮੇਰੇ ਲਈ ਦਰਸ਼ਨ ਬਸਰਾਂ ਜੀ ਦੇ ਲਈ, ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਸੰਸਥਾ ਨੂੰ ਏਦਾਂ ਹੀ ਚਾਲੂ ਰੱਖੀਏ, ਉਦਾਂ ਜ਼ਿੰਦਗੀ ਦੇ ਵਿੱਚ ਆਲੇ ਦੁਆਲੇ ਸਾਰਾ ਕੁਛ ਟੱਬਰਾਂ ਦੇ ਹਿਸਾਬ ਨਾਲ ਜਿਵੇਂ ਤੁਸੀਂ ਪਾਲਦੇ ਹੋ ਉਦਾਂ ਮੈਂ ਪਾਲੀ ਜਾਂਦਾ, ਆਪਾਂ ਸਾਰੇ ਕਰ ਰਹੇ ਹਾਂ ਸਾਰੇ ਚੱਲ ਰਹੇ ਹਾਂ, ਪਰ ਇਸ ਸੰਸਥਾ ਨੂੰ ਇਹਨੂੰ ਚਲਾਉਣ ਦੇ ਵਿੱਚ ਜੇ ਤੁਸੀਂ ਚੰਗਾ ਸਮਝਦੇ ਹੋ ਬਹੁਤ ਖੁਸ਼ੀ ਹੁੰਦੀ ਹੈ, ਤੁਹਾਡੇ ਵਿਚਾਰ ਸੁਣ ਕੇ ਤੁਹਾਡੇ ਨਾਲ ਗੱਲਬਾਤ ਕਰਕੇ ਬੜਾ ਵਧੀਆ ਲੱਗਦਾ, ਤੇ ਸਾਨੂੰ ਵੀ ਉਮੀਦ ਹੈ ਕਿ ਤੁਸੀਂ ਪਸੰਦ ਕਰਦੇ ਹੋਣੇ। ਇੱਕ ਗੱਲ ਮੈਂ ਜ਼ਰੂਰ ਕਹੂੰਗਾ ਸਾਡੇ ਸਰੋਤੇ, ਅਗਰ ਜਿਹੜੇ ਸਾਡੇ ਸਰੋਤੇ ਅਟਲਾਂਟਾ ਏਰੀਆ ਦੇ ਵਿੱਚ ਨੇੜੇ ਤੇੜੇ ਹੋਣ, ਇਸ ਵਾਰੀ ਅਟਲਾਂਟਾ ਦੇ ਵਿੱਚ ਪਹਿਲੀ ਵਾਰੀ ਬਹੁਤ ਚਿਰ ਮਗਰੋਂ ਐਤਵਾਰ ਨੂੰ 24 ਤਰੀਕ ਨੂੰ ਬਹੁਤ ਹੀ ਵੱਡਾ ਪੰਜਾਬੀ ਖੇਡ ਮੇਲਾ ਜਿਹੜਾ ਹੋ ਰਿਹਾ, ਕਬੱਡੀ ਦੇ ਨਾਲ ਨਾਲ ਹੋਰ ਵੀ ਮੈਚ ਹੋਣਗੇ, ਵਾਲੀਬਾਲ ਕੀ ਸਾਕਰ ਕੀ ਹੋਰ ਕਿੰਨਾ ਕੁਛ, ਦੇਖੋ ਪੰਜਾਬੀਆਂ ਦੀ ਕਮਾਲ, ਪੰਜਾਬੀਆਂ ਨੇ ਆਪਣੇ ਵੱਡੇ ਵੱਡੇ ਫਾਰਮ ਲਏ ਹੋਏ ਨੇ। ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ, ਕੀ ਕਹੋਗੇ? ਸਤਿ ਸ੍ਰੀ ਅਕਾਲ ਜੀ, ਔਨ ਏਅਰ ਜੀ, ਔਨ ਏਅਰ ਜੀ,
ਕੋਈ ਆਫ਼ਰ? ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਕਾਫੀ ਦੇਰ ਤੋਂ ਸੁਣਦੇ ਆਪਦਾ ਰੇਡੀਓ, ਆਪਾਂ ਤੁਹਾਡੇ ਵਿਚਾਰ ਸੁਣੇ ਸੀਗੇ। ਧਰਮ ਦੇ ਰਿਲੇਟਡ ਗੱਲ ਕਰਨੀ ਥੋੜੀ ਜੀ ਔਖੀ ਲੱਗਦੀ ਆ, ਪਰ ਤੁਹਾਡੇ ਬਹੁਤ ਬੇਬਾਕੀ ਨਾਲ ਤੇ ਜਿਵੇਂ ਕਹਿੰਦੇ ਅਸੀਂ ਤਾਂ ਸਾਰ ਓਕਾ ਸੁਣੀ ਸਟੇਟਮੈਂਟ, ਕੁਦਰਤੀ ਅਚਾਨਕ ਔਨ ਕਰਿਆ ਸੀਗਾ ਰੇਡੀਓ ਮੈਂ। ਸਤਿ ਸ੍ਰੀ ਅਕਾਲ ਜੀ, ਥੈਂਕ ਯੂ, ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਉੱਥੇ ਅਟਲਾਂਟਾ ਦੇ ਵਿੱਚ ਜਿੰਨੇ ਆਪਣੇ ਸੱਜਣ ਮਿੱਤਰ ਨੇ ਉਹ ਕਹਿੰਦੇ ਵੀ ਬਾਕੀ ਤਾਂ ਮੀਡੀਆ ਵਾਲੇ ਬਹੁਤ ਆਉਣਗੇ, ਵੀ ਤੁਸੀਂ ਵੀ ਆਓ। ਸੋ ਇਸ ਵੀਕਐਂਡ ਦੇ ਉੱਤੇ ਸੈਟਰਡੇ ਸੰਡੇ ਦੋ ਦਿਨ, ਸੰਡੇ ਨੂੰ ਖਾਸ ਕਰਕੇ ਉਹ ਟੂਰਨਾਮੈਂਟ ਚ ਹਾਜ਼ਰੀ ਲਾਵਾਂਗੇ। ਰਣਜੀਤ ਬਾਬਾ ਜੀ ਦੇ ਨਾਲ ਸ਼ੈਰੀਮਾਨ ਤੇ ਸ਼ਕਤੀ ਮਾਨਕ, ਮਾਨਕ ਸਾਹਿਬ ਦੀ ਬੇਟੀ ਹੈ ਸ਼ਕਤੀ, ਕੈਲੀਫੋਰਨੀਆ ਰਹਿੰਦੀ, ਉਹ ਵੀ ਉੱਥੇ ਪਹੁੰਚੂਗੀ। ਵੀ ਜਿਹੜੇ ਸੱਜਣ ਮਿੱਤਰ ਉੱਥੇ ਮਿਲ ਸਕਦੇ ਮਿਲਿਓ, ਇੱਕ ਦੂਜੇ ਨਾਲ ਮਿਲ ਕੇ ਬੜਾ ਬੜੇ ਵਧੀਆ ਲੱਗਦਾ। ਅਸੀਂ ਨਹੀਂ ਚਾਹੁੰਦੇ, ਇਹ ਨਾ ਸੋਚੋ ਕਿ ਇੱਥੋਂ ਤੋਂ ਕੋਈ ਫੰਡ ਲਾਵਾਂਗੇ, ਕੁਛ ਹੋਰ ਕਰਾਂਗੇ, ਸਿਰਫ ਮਿਲਣਾ ਤੁਹਾਨੂੰ ਹੀ ਸਾਡੇ ਲਈ ਬਹੁਤ ਬੜੀ ਗੱਲ ਹੈ। ਸੋ ਪਲੀਜ਼, ਜੇ ਤੁਸੀਂ ਮਿਲ ਸਕਦੇ ਹੋ ਉੱਥੋਂ ਮਿਲਿਓ, ਉੱਥੇ ਹਾਜ਼ਰੀ ਲੱਗੂਗੀ। ਅਸੀਂ ਸੈਟਰਡੇ ਸ਼ਾਮ ਨੂੰ ਅਟਲਾਂਟਾ ਦੇ ਵਿੱਚ ਪਹੁੰਚ ਜਾਣਾ ਤੇ ਸੰਡੇ ਨੂੰ ਉੱਥੇ ਹੋਣੇ ਤੇ ਮੰਡੇ ਨੂੰ ਫਿਰ ਆ ਕੇ ਪੰਜਾਬੀ ਸਾਥ ਦੇ ਵਿੱਚ ਹਾਜ਼ਰੀ ਜਿਹੜੀ ਆ ਉਹ ਲੱਗਣੀ ਹੈ, ਜ਼ਰੂਰੀ ਲੱਗੂਗੀ, ਇਹ ਵੀ ਜ਼ਰੂਰੀ ਹੈ। ਸੋ ਬੜਾ ਚੰਗਾ ਲੱਗੂਗਾ, ਸਾਨੂੰ ਵੀ ਪਤਾ ਲੱਗੂਗਾ ਸਾਡੇ ਸਰੋਤੇ ਕਿੱਥੇ ਕਿੱਥੇ ਰਹਿੰਦੇ ਨੇ, ਕੀ ਕਹਿੰਦੇ ਨੇ। ਸੋ ਹੁਣ ਚੱਲਦਿਆਂ ਜੀ ਅਗਲੇ ਪ੍ਰੋਗਰਾਮ ਵੱਲ ਵਧਦੇ ਹਾਂ। ਤੇ ਆਹ ਲਓ ਜੀ, ਫਿਰ ਹੁਣ ਅਟਲਾਂਟਾ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਅਟਲਾਂਟਾ ਤੇ ਜਾਣਾ, ਕਿਉਂ ਨਾ ਫਿਰ ਉੱਥੇ ਦੀ ਉਹ ਗੱਲ ਕਿਉਂ ਨਾ ਕੀਤੀ ਜਾਵੇ। ਕੀ ਗੱਲ ਬਾਈ, ਬੜਾ ਮੂਡ ਜਿਹਾ ਆਫ ਕਰੀ ਬੈਠਾ। ਉਹ ਬਸ ਕੀ ਦੱਸਾਂ ਯਾਰ, ਜਦੋਂ ਦੇ ਅਟਲਾਂਟਾ ਆਏ ਆ ਪੰਜਾਬ ਦੀਆਂ ਕਈ ਚੀਜ਼ਾਂ ਨੂੰ ਬੜਾ ਮਿਸ ਕਰਦੇ ਆ। ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਹੈ ਜਿਹੜਾ ਮੇਰਾ ਭਰਾ ਇੱਥੇ ਬੈਠਾ ਮਿਸ ਕਰੀ ਜਾਂਦਾ ਹੈ? ਉਹ ਜਿਵੇਂ ਹੁਣ ਵਿਸਾਖੀ ਆਉਣ ਵਾਲੀ ਹੈ, ਪੰਜਾਬ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਮੇਲੇ ਲੱਗਦੇ ਸੀ, ਖਾਣ ਪੀਣ ਨੂੰ ਖੁੱਲਾ ਮਿਲਦਾ ਸੀ, ਚੋਟੀ ਦੇ ਗਾਇਕ ਸੁਣਨ ਨੂੰ ਮਿਲਦੇ ਸੀ। ਲੈ ਬਾਈ, ਕੀ ਗੱਲ ਕਰਦਾ, ਹੁਣ ਅਟਲਾਂਟਾ 'ਚ ਵੀ ਪੰਜਾਬ ਵਾਲੀ ਫੀਲਿੰਗ ਆਊ। ਉਹ ਕਿੱਦਾਂ? ਪੰਜਾਬ ਸਪੋਰਟਸ ਤੇ ਸੋਸ਼ਲ ਕਲੱਬ ਅਟਲਾਂਟਾ ਵਾਲੇ ਵਿਸਾਖੀ ਮੇਲਾ ਜੋ ਕਰਾ ਰਹੇ ਹੈ, ਜਿੱਥੇ ਲਾਈਵ ਕਬੱਡੀ ਟੂਰਨਾਮੈਂਟ, ਵਾਲੀਬਾਲ ਦੇ ਟੂਰਨਾਮੈਂਟ ਤੇ ਰਣਜੀਤ ਬਾਵਾ ਹੁਣਾਂ ਦੀ ਲਾਈਵ ਪਰਫਾਰਮੈਂਸ ਤੇ ਨਾਲ ਫ੍ਰੀ ਮੈਡੀਕਲ ਚੈੱਕਅਪ ਤੇ ਫ੍ਰੀ ਫੂਡ ਵੀ ਹੈ। ਸੋ ਤਰੀਕ ਯਾਦ ਰੱਖ, 24 April 2022, ਤਿਲ ਫੈਮਿਲੀ ਫਾਰਮ, ਪਾਊਡਰ ਸਪ੍ਰਿੰਗਸ, ਜਾਰਜੀਆ। ਲੈ ਬਾਈ, ਆਹ ਗੱਲ ਦੱਸ ਕੇ ਤਾਂ ਯਾਰ ਤੂੰ ਮਨ ਖੁਸ਼ ਕਰਤਾ। ਵਧੇਰੀ ਜਾਣਕਾਰੀ ਲਈ ਸੰਪਰਕ ਕਰੋ ਮੈਕੀ ਪੰਨੂ, ਮਨਪ੍ਰੀਤ ਮੂਸਾਪੁਰ, ਕਰਨੈਲ ਸਿੰਘ, ਜੀਵਨ ਗਰੇਵਾਲ, ਸੁਰਜੀਤ ਸਿੰਘ ਮਿੰਟਾ, ਮੀਨਾ ਗੁਪਤਾ, ਲਾਡੀ ਰੰਧਾਵਾ, ਮਲਕੀਤ ਮਾਨ, ਗਗਨ ਸਿੰਘ, ਬੱਬੂ ਪਾਬਲਾ। ਕਾਲ ਕਰੋ ਲਾਡੀ ਰੰਧਾਵਾ ਜੀ ਨੂੰ 770-633-4741, ਜਾਂ ਫਿਰ ਪੰਜਾਬ ਸਪੋਰਟਸ ਅਤੇ ਸੋਸ਼ਲ ਕਲੱਬ ਅਟਲਾਂਟਾ, 470-662-3628। ਲਓ ਦੋਸਤੋ, ਸ਼ੁਰੂ ਕਰਦੇ ਹੁਣ ਇਹਦੇ ਉੱਤੇ ਵੀ ਗੱਲ ਕਰ ਲੈਂਦੇ ਹਾਂ। ਤੁਹਾਨੂੰ ਪਤਾ ਹੋਣਾ, ਹੁਣ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਕੇ ਹਟੀ ਆ ਜਨਵਰੀ ਦੇ ਵਿੱਚ, ਬਾਕੀ ਸੂਬਿਆਂ ਦੇ ਵਿੱਚ ਹੋਈਆਂ ਨੇ, ਹੋਰ ਵੀ ਕਿਤੇ ਹੋਣਗੀਆਂ, ਚੱਲੂਗਾ ਕੰਮ। ਇਸ ਤੋਂ ਪਹਿਲਾਂ ਖਬਰਾਂ ਦੀ ਗੱਲ ਕਰੀਏ, ਲੋਕਾਂ ਨੂੰ ਮੁਫ਼ਤ ਸਹੂਲਤਾਂ ਦੇਣ ਨਾਲ ਦੇਸ਼ 'ਚ ਮੁਫ਼ਤ ਸਹੂਲਤ, 300 ਯੂਨਿਟ ਬਿਜਲੀ ਮੁਫ਼ਤ, 600 ਯੂਨਿਟ, ਹੋਰ ਬੜਾ ਪਤਾ ਨਹੀਂ ਕੀ ਕੀ ਗੱਲਾਂ ਇਹ ਕਰਨੀਆਂ ਕੋਚਾਂ, 1000 ਰੁਪਈਆ ਵਿਧਵਾਵਾਂ ਪੈਨਸ਼ਨ, ਮੇਰੇ ਕੋਲ ਤਾਂ ਲਿਸਟ ਵੀ ਨਹੀਂ ਹੈਗੀ। ਤੁਹਾਨੂੰ ਲੱਗਦਾ ਕਿ ਜਿਹੜੇ ਦੇਸ਼ ਦੇ ਵਿੱਚ ਇਹ ਇੱਦਾਂ ਦੇ ਹਾਲਾਤ ਹੋ ਜਾਣਾ, ਚੋਣਾਂ ਜਿੱਤਣ ਦੇ ਲਈ ਇਹ ਕਹਿਣਾ ਪੈ ਜਾਵੇ ਵੀ ਅੱਜ ਤੁਹਾਨੂੰ ਅਸੀਂ ਬਿਜਲੀ ਵੀ ਮੁਫ਼ਤ ਦੇਵਾਂਗੇ, ਅੱਜ ਤੁਹਾਡੇ ਘਰਾਂ ਦੇ ਵਿੱਚ ਬਾਲਣ ਮੁਫ਼ਤ ਲਿਆਵਾਂਗੇ, ਆ ਤੁਹਾਡੇ ਬੱਚਿਆਂ ਨੂੰ ਖਿਡਾਉਣੇ ਲੈ ਕੇ ਦਿਆ ਕਰਾਂਗੇ, ਪਤਾ ਨਹੀਂ ਕੀ ਕੀ ਆਊਗਾ ਅੱਗੇ ਤੋਂ ਅੱਗੇ। ਹੁਣ ਪਿਛਲੇ ਵਾਰੀ ਦੀ ਮੈਂ ਗੱਲ ਕਰਾਂ, ਇੱਕ ਜਾਗਰੂਕ ਵੋਟਰ ਨੇ ਮਦਰਾਸ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕਰਤੀ। ਉਹਨੇ ਇਹ ਕਿਹਾ ਕਿ ਅਦਾਲਤ ਨੂੰ ਪਾਰਟੀਆਂ ਨੂੰ ਚੋਣਾਂ ਦੇ ਮੌਕੇ ਤੇ ਲੰਬੇ ਚੌੜੇ ਚੋਣਾਂ ਦੇ ਵਾਅਦੇ ਕਰਨੇ ਅਤੇ ਮੁਫ਼ਤ ਦੇ ਗੱਫੇ ਦੇਣ ਤੋਂ ਰੋਕਣ ਦੀ ਬੇਨਤੀ ਕਰੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਨਾਲ ਸਹਿਮਤ ਹੋਵੋਗੇ। ਆਪਣੇ ਤੋਂ ਵੀ ਕਿੰਨਾ ਸੂਝਵਾਨ ਕੋਈ ਬੰਦਾ ਹੈ ਜਿਹਨੇ ਇਹ ਗੱਲ ਇੱਕ ਮਦਰਾਸ ਦੀ ਹਾਈ ਕੋਰਟ ਚ ਪੇਸ਼ ਕਰਤੀ, ਐ ਰਿਟ ਦਾਇਰ ਕਰਤੀ। 31 ਮਾਰਚ ਦੀ ਗੱਲ ਹੈ 2021 ਦੀ। ਮਦਰਾਸ ਹਾਈ ਕੋਰਟ ਦੇ ਮਾਣਯੋਗ ਜੱਜ ਜਸਟਿਸ ਐਨ ਕਰੂ ਵਾਖਰਨ ਤੇ ਜਸਟਿਸ ਬੀ ਪੁੱਗਾ ਲੇਂਡੀ
ਤੇ ਆਧਾਰਿਤ ਬੈਂਚ ਦੇ ਸਿਆਸੀ ਪਾਰਟੀਆਂ ਨੂੰ ਲੋਕ ਭਰਮਾਉ ਵਾਅਦਿਆਂ ਦਾ ਰਿਵਾਜ ਬੰਦ ਕਰਨ ਦੀ ਸਲਾਹ ਦਿੱਤੀ ਤੇ ਉਹਨਾਂ ਨੇ ਇਹ ਕਿਹਾ ਉਹ ਕਹਿੰਦੇ ਨੇ ਕਿ ਲੋਕ ਭਰਮਾਉਣੇ ਵਾਅਦੇ ਕਰਨ ਦੇ ਮਾਮਲੇ ਚ ਹਰ ਸਿਆਸੀ ਪਾਰਟੀਆਂ ਇੱਕ ਦੂਜੇ ਤੋਂ ਅੱਗੇ ਨਿਕਲ ਜਾਣਾ ਚਾਹੁੰਦੀਆਂ ਨੇ। ਜੇਕਰ ਇੱਕ ਪਾਰਟੀ ਜਨਾਨੀਆਂ ਨੂੰ 1,000 rupees ਮਾਸਕ ਦੇਣ ਦੀ ਗੱਲ ਕਰਦੀ ਹੈ ਜਾਂ ਕਹਿੰਦੀ ਹੈ ਤਾਂ ਦੂਜੀ ਪਾਰਟੀ 1,500 rupees ਮਾਸਕ ਦੇਣ ਦੀ ਐਲਾਨ ਕਰ ਦਿੰਦੀ ਹੈ ਤੇ ਤੀਜੀ ਪਾਰਟੀ ਇਹ ਤੋਂ ਵੀ ਅੱਗੇ ਇਹ ਤੋਂ ਵੀ ਅੱਗੇ। ਇਹ ਸਿਲਸਿਲਾ ਵੱਧਦਾ ਜਾ ਰਿਹਾ ਜਿਹਦੇ ਕਰਕੇ ਲੋਕਾਂ ਦੇ ਮਨ ਚ ਇਹ ਗੱਲ ਘਰ ਘਰ ਗਈ ਕਿ ਉਹ ਤਾਂ ਮੁਫ਼ਤ ਦੇ ਮਾਲ ਨਾਲ ਹੀ ਜ਼ਿੰਦਗੀ ਬਿਤਾਉਣਾ ਚਾਹੁੰਦੇ ਨੇ ਜਾਂ ਬਿਤਾ ਸਕਦੇ ਨੇ। ਇਹ ਬਦਕਿਸਮਤੀ ਦੀ ਗੱਲ ਹੈ ਕਿ ਮੁਫ਼ਤ ਦੇ ਇਸ ਮਾਲ ਦੀ ਵੰਡ ਦਾ ਵਿਕਾਸ ਰੁਜ਼ਗਾਰ ਜਾਂ ਖੇਤੀ ਨਾਲ ਕੋਈ ਸੰਬੰਧ ਨਹੀਂ ਹੈਗਾ। ਵੋਟਰਾਂ ਨੂੰ ਆਪਣੇ ਪੱਖ ਚ ਵੋਟਾਂ ਪਾਉਣ ਲਈ ਜਾਦੂਮਈ ਵਾਅਦਿਆਂ ਦੇ ਜਾਲ ਚ ਫਸਾ ਕੇ ਭਰਮਾਇਆ ਜਾਂਦਾ ਹੈ। ਇਹ ਤਮਾਸ਼ਾ ਦਹਾਕਿਆਂ ਤੋਂ ਜਾਰੀ ਹੈ ਜੋ ਹਰ 5 ਸਾਲ ਬਾਅਦ ਦੁਹਰਾਇਆ ਜਾ ਰਿਹਾ ਹੈ। ਹੁਣ ਹਰ ਉਮੀਦਵਾਰ ਨੂੰ ਚੋਣਾਂ ਤੇ ਘੱਟ ਤੋਂ ਘੱਟ 20 crore rupees ਖਰਚ ਕਰਨੇ ਪੈਂਦੇ ਘੱਟ ਤੋਂ ਘੱਟ, ਕਿਉਂਕਿ ਜ਼ਿਆਦਾ ਲੋਕ ਆਪਣੇ ਵੋਟ ਵੇਚਣ ਦੇ ਕਾਰਨ ਭੇਸ ਹੋ ਚੁੱਕੇ ਨੇ। ਸਿਵਾਏ ਵੰਡੇ ਗਏ ਮੁਫ਼ਤ ਦੇ ਕੁਝ ਤੋਹਫਿਆਂ ਦੇ ਬਾਕੀ ਸਭ ਵਾਅਦੇ ਹੀ ਰਹਿ ਜਾਂਦੇ ਨੇ। ਮਾਣਯੋਗ ਜੱਜ ਨੇ ਅੱਗੇ ਇਹ ਵੀ ਕਿਹਾ ਕਿ ਲੋਕਾਂ ਨੂੰ ਮੁਫ਼ਤ ਦੇ ਤੋਹਫੇ ਦੇਣ ਤੇ ਖਰਚ ਕੀਤਾ ਜਾਣ ਵਾਲਾ ਧਨ ਜੇਕਰ ਰੁਜ਼ਗਾਰ ਦੇ ਮੌਕੇ ਪੈਦਾ ਕਰਨ, ਡੈਮਾਂ ਦੇ ਨਿਰਮਾਣ ਤੇ ਖੇਤੀ ਲਈ ਚੰਗੀਆਂ ਸਹੂਲਤਾਂ ਮੁਹੱਈਆ ਕਰਨ ਲਈ ਵਰਤਿਆ ਜਾਵੇ ਤਾਂ ਯਕੀਨੀ ਤੌਰ ਤੇ ਸਮਾਜ ਦਾ ਭਲਾ ਹੋ ਸਕੇ। ਮਾਣਯੋਗ ਜੱਜ ਨੇ ਤਾਂ ਇਹ ਵੀ ਕਹਿਤਾ ਕਿ ਅੱਜ ਆਰਥਿਕ ਨਜ਼ਰੀਏ ਨਾਲ ਲਾਭਦਾਇਕ ਨਾ ਰਹਿਣ ਦੇ ਕਾਰਨ ਵਧੇਰੇ ਕਿਸਾਨਾਂ ਨੇ ਖੇਤੀ ਦਾ ਤਿਆਗ ਕਰ ਦਿੱਤਾ ਜਿਹਦੇ ਕਰਕੇ ਇਹ ਕਿੱਤਾ ਅਨਾਥ ਹੋ ਗਿਆ ਜਿਹਦਾ ਕੋਈ ਵਾਲੀ ਵਾਰਸੇ ਨਹੀਂ। ਇਸ ਬਾਰੇ ਕਈ ਅਫਸਰ ਸ਼ਾਹੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧਿਆਨ ਹਾਲ ਵਿਚ ਹੀ ਹੁਣੇ 5 ਸੂਬਿਆਂ ਦੀਆਂ ਚੋਣਾਂ ਚ ਵੱਖ ਵੱਖ ਸਿਆਸੀ ਪਾਰਟੀਆਂ ਵੱਲੋਂ ਇਕ ਦੂਸਰੇ ਤੋਂ ਵੱਧ ਚੜ ਕੇ ਮੁਫ਼ਤ ਦੀਆਂ ਸਹੂਲਤਾਂ ਦੇਣ ਸਬੰਧੀ ਐਲਾਨਾਂ ਵੱਲ ਦਵਾਇਆ। ਪੰਜਾਬ ਦੀ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 300 ਯੂਨਿਟ ਮੁਫ਼ਤ ਬਿਜਲੀ ਦੇ ਇਲਾਵਾ ਕਈ ਸਹੂਲਤਾਂ ਦੇਣ ਦਾ ਐਲਾਨ ਕੀਤਾ। ਇਹ ਰਿਆਇਤਾਂ ਦੇਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਕੇ ਉਨ੍ਹਾਂ ਤੋਂ 50,000 crore rupees ਦੇ ਵਿਸ਼ੇਸ਼ ਪੈਕੇਜ ਦੀ ਮੰਗ ਵੀ ਕਰੀ, ਕਿਉਂਕਿ ਦੇਣੇ ਕਿੱਥੋਂ ਨੇ। 15ਵੇਂ ਵਿੱਤ ਕਮਿਸ਼ਨ ਦੇ ਮੁਖੀ ਨੇ NK ਸਿੰਘ, ਉਨ੍ਹਾਂ ਦੇ ਅਨੁਸਾਰ ਦੇਸ਼ ਦਾ ਸਿਆਸੀ ਮਾਹੌਲ ਹੀ ਕੁਝ ਅਜਿਹਾ ਬਣ ਗਿਆ ਕਿ ਸਰਕਾਰਾਂ ਸਿਆਸੀ ਲਾਭ ਹਾਸਲ ਕਰਨ ਦੇ ਲਈ ਵੱਧ ਤੋਂ ਵੱਧ ਮੁਫ਼ਤ ਦੀਆਂ ਸਹੂਲਤਾਂ ਦੇਣ ਦੀ ਸਿਆਸਤ ਵੱਲ ਆਕਰਸ਼ਿਤ ਹੋ ਰਹੀਆਂ ਨੇ। ਇਹਦੇ ਨਾਲ ਇਹ ਸ਼ੱਕ ਪੈਦਾ ਹੁੰਦਾ ਕਿਤੇ ਭਾਰਤ ਦਿਵਾਲੀਏਪਨ ਵੱਲ ਤਾਂ ਨਹੀਂ ਵੱਧ ਰਿਹਾ। ਵਿੱਤ ਕਮਿਸ਼ਨ ਦੇ ਮੁਖੀ NK ਸਿੰਘ ਨੇ ਇੱਕ ਦੂਜੇ ਦੀ ਦੇਖਾ ਦੇਖੀ ਮੁਫ਼ਤ ਦੇ ਗੱਫੇ ਦੇਣ ਦੇ ਬੁਰੇ ਨਤੀਜਿਆਂ ਵੱਲ ਇਸ਼ਾਰਾ ਕਰਦੇ ਇਹ ਕਹਿਤਾ ਕਿ ਕੇਂਦਰ ਦੀ ਸ਼ਕਤੀ ਸੂਬਿਆਂ ਦੀ ਸ਼ਕਤੀ ਚ ਨਿਹਿਤ ਹੈ, ਇਸ ਲਈ ਕੇਂਦਰ ਸਰਕਾਰ ਦੀ ਆਰਥਿਕ ਸਥਾਪਤੀ ਦੋਵਾਂ ਕੇਂਦਰ ਅਤੇ ਸੂਬਿਆਂ ਦੀ ਆਰਥਿਕ ਸਥਾਪਤੀ ਤੇ ਨਿਰਭਰ ਕਰਦੀ ਹੈ। ਹੁਣ ਸੂਬਾ ਸਰਕਾਰਾਂ ਵੱਲੋਂ ਕੇਂਦਰ ਤੋਂ ਵਾਧੂ ਫੰਡ ਮੰਗਣ ਦਾ ਰੁਝਾਨ ਸਾਡੇ ਵਿੱਤੀ ਢਾਂਚੇ ਨੂੰ ਪ੍ਰਭਾਵਿਤ ਕਰ ਰਿਹਾ ਹੈ। ਹਰ ਸੂਬਾ ਸਰਕਾਰ ਜਿਹੜੀ ਆ ਆਪਣੇ ਬਿੱਲ ਅਦਾ ਕਰਨ ਚ ਅਸਫਲ ਰਹਿਣ ਤੇ ਤੁਰੰਤ ਕੇਂਦਰ ਵੱਲ ਨੂੰ ਭੱਜਦੀ ਹੈ, ਦੌੜਦੀ ਹੈ, ਜਦਕਿ ਅਜਿਹਾ ਸਿਰਫ ਮਹਾਮਾਰੀ ਜਾਂ ਕੁਦਰਤੀ ਤਬਾਹੀ ਵਰਗੀਆਂ ਆਫ਼ਤਾਂ ਚ ਹੀ ਹੋਣਾ ਚਾਹੀਦਾ। ਹੁਣ ਇਹਨਾਂ ਸੁਝਾਵਾਂ ਦਾ ਨੋਟਸ ਸਰਕਾਰਾਂ ਨੂੰ ਇਸ ਵਿਸ਼ੇ ਚ ਵਿਚਾਰ ਕਰਨਾ ਚਾਹੀਦਾ।
ਵੈਸੇ ਵੀ ਸਰਕਾਰਾਂ ਨੂੰ ਗਾਫੇ ਜਨਤਕ ਫੰਡ ਤੋਂ ਹੀ ਦਿੰਦਿਆਂ ਨੇ, ਜਿਸ ਦਾ ਬੋਝ ਅਖੀਰ ਟੈਕਸ ਦਾਤਿਆਂ ਦੇ ਉੱਤੇ ਹੀ ਪੈਂਦਾ। ਸੋ ਇਸ ਲਈ ਜੇਕਰ ਅਜਿਹੀਆਂ ਸਹੂਲਤਾਂ ਦੇਣੀਆਂ ਹੀ ਨੇ ਤਾਂ ਆਪਣੀ ਪਾਰਟੀਆਂ ਫੰਡ ਚੋਂ ਦੇਣੀਆਂ ਚਾਹੀਦੀਆਂ ਨੇ, ਜਾਂ ਫਿਰ ਅਜਿਹਾ ਕਰਨ ਦੀ ਬਜਾਏ ਰੁਜ਼ਗਾਰ ਤੇ ਵਪਾਰ ਦੀ ਵੱਧ ਸਾਧਨ ਪੈਦਾ ਕਰਨੇ ਚਾਹੀਦੇ। ਸੋ ਲੈਣੇ ਇੱਕ ਬ੍ਰੇਕ, ਬ੍ਰੇਕ ਤੋਂ ਮਾਰੋ ਛੋਟੀਆਂ ਛੋਟੀਆਂ ਖਬਰਾਂ, ਉਹੀ ਫੁੱਲ ਝੜੀ ਵਾਂਗੂ ਖਬਰਾਂ ਦੀ ਖਬਰਸਾਰ ਤੇ ਖਬਰਸਾਰ ਦੇ ਨਾਲ ਨਾਲ, ਕਿਉਂਕਿ ਅੱਜ ਦੋ ਵੱਡੇ ਧਰਨ ਧਰ ਰੇਡੀਓ ਚੈਨਲ ਪ੍ਰਦਰਸ਼ਨੀ ਦੇ ਛੁੱਟੀ ਤੇ ਨੇ, ਸਵਾ ਟਹਿਣਾ ਤੇ ਨਾਲ ਦੀ ਨਾਲ ਹੀ ਸੰਤੋਖ ਸਿੰਘ ਜੀ ਗਿੱਲ, ਜਿਹੜੇ ਬੜੇ ਮਧਰੇ ਜੇ ਨੇ, ਛੋਟੇ ਜਿਹੇ ਬੰਦੇ ਨੇ, ਕੱਦ ਤੋਂ ਛੋਟੇ ਨੇ, ਵਿਚਾਰਾਂ ਤੋਂ ਬਹੁਤ ਲੰਬੇ ਨੇ, ਨਹੀਂ ਕੱਦ ਵੀ ਬਹੁਤ ਲੰਬਾ। ਉਹਨਾਂ ਦੇ ਨਾਲ ਵੀ ਅਗਲੇ ਹਫ਼ਤੇ ਗੱਲ ਕਰਾਂ। ਟਹਿਣਾ ਸਾਹਿਬ ਵੀ ਆਸਟ੍ਰੇਲੀਆ ਤੋਂ ਵਾਪਸ ਆ ਰਹੇ ਨੇ। ਸੋ ਚੱਲਦੇ ਆ ਜੀ ਇਸ ਲੜੀ ਦੇ। ਗੱਲ ਬਾਈ, ਬੜਾ ਮੂਡ ਜਿਹਾ ਆਫ ਕਰੀ ਬੈਠਾ ਹੈ। ਬਸ ਕੀ ਦੱਸਾਂ ਯਾਰ, ਜਦੋਂ ਦੇ ਅਟਲਾਂਟਾ ਆਏ ਆ ਪੰਜਾਬ ਦੀਆਂ ਕਈ ਚੀਜ਼ਾਂ ਨੂੰ ਬੜਾ ਮਿਸ ਕਰਦੇ ਆ। ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਹੈ ਜਿਹੜਾ ਮੇਰਾ ਭਰਾ ਇੱਥੇ ਬੈਠਾ ਮਿਸ ਕਰੀ ਜਾਂਦਾ ਹੈ? ਉਹ ਜਿਵੇਂ ਹੁਣ ਵਿਸਾਖੀ ਆਉਣ ਵਾਲੀ ਹੈ, ਪੰਜਾਬ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਮੇਲੇ ਲੱਗਦੇ ਸੀ, ਖਾਣ ਪੀਣ ਨੂੰ ਖੁੱਲਾ ਮਿਲਦਾ ਸੀ, ਚੋਟੀ ਦੇ ਗਾਇਕ ਸੁਣਨ ਨੂੰ ਮਿਲਦੇ ਸੀ। ਲੈ ਬਾਈ ਕੀ ਗੱਲ ਕਰਦਾ ਹੈ, ਹੁਣ ਅਟਲਾਂਟਾ 'ਚ ਵੀ ਪੰਜਾਬ ਵਾਲੀ ਫੀਲਿੰਗ ਆਊ। ਉਹ ਕਿੱਦਾਂ? ਪੰਜਾਬ ਸਪੋਰਟਸ ਤੇ ਸੋਸ਼ਲ ਕਲੱਬ ਅਟਲਾਂਟਾ ਵਾਲੇ ਵਿਸਾਖੀ ਮੇਲਾ ਜੋ ਕਰਾ ਰਹੇ ਹੈ, ਜਿੱਥੇ ਲਾਈਵ ਕਬੱਡੀ ਟੂਰਨਾਮੈਂਟ, ਵਾਲੀਬਾਲ ਦੇ ਟੂਰਨਾਮੈਂਟ ਤੇ ਰਣਜੀਤ ਬਾਵਾ ਹੁਣਾਂ ਦੀ ਲਾਈਵ ਪਰਫਾਰਮੈਂਸ ਤੇ ਨਾਲ ਫ੍ਰੀ ਮੈਡੀਕਲ ਚੈੱਕਅਪ ਤੇ ਫ੍ਰੀ ਫੂਡ ਵੀ ਹੈ। ਸੋ ਤਰੀਕ ਯਾਦ ਰੱਖ, 24 April 2022, ਸਟਿਲ ਫੈਮਿਲੀ ਫਾਰਮ, ਪਾਊਡਰ ਸਪ੍ਰਿੰਗਸ, ਜਾਰਜੀਆ। ਲੈ ਬਾਈ ਆਹ ਗੱਲ ਦੱਸ ਕੇ ਤਾਂ ਯਾਰ ਤੂੰ ਮਨ ਖੁਸ਼ ਕਰਤਾ। ਵਧੇਰੀ ਜਾਣਕਾਰੀ ਲਈ ਸੰਪਰਕ ਕਰੋ ਮੈਕੀ ਪੰਨੂ, ਮਨਪ੍ਰੀਤ ਮੂਸਾਪੁਰ, ਕਰਨੈਲ ਸਿੰਘ, ਜੀਵਨ ਗਰੇਵਾਲ, ਸੁਰਜੀਤ ਸਿੰਘ ਮਿੰਟਾ, ਮੀਨਾ ਗੁਪਤਾ, ਲਾਡੀ ਰੰਧਾਵਾ, ਮਲਕੀਤ ਮਾਨ, ਗਗਨ ਸਿੰਘ, ਬੱਬੂ ਪਾਬਲਾ। ਕਾਲ ਕਰੋ ਲਾਡੀ ਰੰਧਾਵਾ ਜੀ ਨੂੰ 770-633-4741, ਜਾਂ ਫਿਰ ਪੰਜਾਬ ਸਪੋਰਟਸ ਅਤੇ ਸੋਸ਼ਲ ਕਲੱਬ ਅਟਲਾਂਟਾ, 770-633-4741। ਫਿਰ ਤੁਸੀਂ ਇੱਕ ਵਾਰ ਪੌਲ ਇੰਸ਼ੋਰੈਂਸ ਵਾਲੇ ਪੌਲ ਤਨੇਜਾ ਜੀ ਨੂੰ ਜ਼ਰੂਰ ਮਿਲੋ। ਟ੍ਰੈਕਿੰਗ ਵਾਲੇ ਵੀਰਾਂ ਲਈ ਆਟੋ ਤੇ ਹੋਮ ਇੰਸ਼ੋਰੈਂਸ ਤੇ ਸਪੈਸ਼ਲ ਡਿਸਕਾਊਂਟ, ਨਾਲ ਹੀ ਜੇ ਤੁਸੀਂ ਕਿਸੇ ਹੋਰ ਪ੍ਰੋਫੈਸ਼ਨ ਜਿਵੇਂ ਰੀਅਲ ਸਟੇਟ, ਮੌਰਗੇਜ, ਅਕਾਊਂਟਿੰਗ ਜਾਂ ਨਰਸ ਦੀ ਫੀਲਡ ਵਿੱਚ ਕੰਮ ਕਰਦੇ ਹੋ, ਤਾਂ ਆਪਣੀ ਗੱਡੀਆਂ ਦੀ ਇੰਸ਼ੋਰੈਂਸ 51% ਤੱਕ ਘੱਟ ਕਰਵਾ ਸਕਦੇ ਹੋ। ਡਿਸੇਬਿਲਿਟੀ ਦੇ ਸਪੈਸ਼ਲ ਪੈਕੇਜ ਅਵੇਲੇਬਲ ਹੈ। ਵਰਕ ਪਰਮਿਟ ਵਾਲੇ ਵੀ ਡਿਸੇਬਿਲਿਟੀ ਤੇ ਲਾਈਫ ਇੰਸ਼ੋਰੈਂਸ ਲੈ ਸਕਦੇ ਹਾਂ। ਆਪਣੇ ਪ੍ਰੋਫੈਸ਼ਨ ਤੇ ਡਿਸਕਾਊਂਟ ਬਾਰੇ ਜਾਣਨ ਲਈ ਇਹਨਾਂ ਨੂੰ ਜ਼ਰੂਰ ਪੁੱਛੋ। False Insurance Broker dealing with auto, home, disability, supervisor life te har tarah di insurance. Aaj hi call karo 647-408-4039. Number phir note kar lo 647-408-4039. Ya sadi website te visit karo falseinsurance.ca. So yaad rakho, False Insurance, insure bhi te secure bhi. Lao dosto, ਅੱਜ ਦੀ ਜਿਹੜੀ ਪਹਿਲੀ ਖਬਰ ਹੈ ਪੈਸੇ ਤੁਸੀਂ ਪੜ੍ਹੀ ਲਈ ਹੈ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਗੁਰੂ ਤੇਗ ਬਹਾਦਰ ਜੀ ਕੁਰਬਾਨੀ, ਉਹਨਾਂ ਨੇ ਕਿਹਾ ਵੀ ਸਾਡੇ ਲਈ ਪ੍ਰੇਰਨਾ ਸਰੋਤ ਹੈ। ਪ੍ਰਧਾਨ ਮੰਤਰੀ ਨੇ 400 ਰੁਪਏ ਦਾ ਯਾਦਗਾਰੀ ਸਿੱਕਾ ਤੇ ਡਾਕ ਟਿਕਟ ਰਿਲੀਜ਼ ਕਰੀ। ਲਾਲ ਕਿਲੇ ਚ ਰੱਖੇ ਸਮਾਗਮ ਵਿਚ ਕਈ ਰਾਜਾਂ ਦੇ ਮੁੱਖ ਮੰਤਰੀ ਤੇ ਅਹਿਮ ਸ਼ਖਸੀਅਤਾਂ ਸ਼ਾਮਲ ਹੋਈਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਭਾਰਤ ਕਦੇ ਵੀ ਕਿਸੇ ਮੁਲਕ ਜਾਂ ਸਮਾਜ ਲਈ ਖਤਰਾ ਨਹੀਂ ਬਣਿਆ ਤੇ ਅਜੋਕੇ ਦੌਰ ਦੀ ਆਲਮੀ ਚੁਣੌਤੀਆਂ ਭਰੇ ਮਾਹੌਲ ਦੇ ਵਿਚ ਸਮੁੱਚੇ ਵਿਸ਼ਵ ਦੀ ਭਲਾਈ ਬਾਰੇ ਸੋਚਦਾ। ਇਹ ਵੱਖਰੀ ਗੱਲ ਹੈ ਤੇ ਕਿਉਂਕਿ ਉਨ੍ਹਾਂ ਨੇ ਵੱਖਰੀ ਗੱਲ ਇਸ ਲਈ ਕਹੀ ਹੈ, ਮੈਂ ਕਹਿਣਾ ਇਹ ਵੱਖਰੀ ਗੱਲ ਹੈ ਕਿ ਭਾਰਤ ਦੁਨੀਆਂ ਦੇ ਲਈ ਇਕ ਪ੍ਰੇਰਨਾ ਸਰੋਤ ਹੈ। ਭਾਰਤ ਦੇ ਲਈ ਪਤਾ ਨਹੀਂ ਕੀ ਚੀਜ਼ ਹੈ, ਇਹ ਤੁਸੀਂ ਹਿਸਾਬ ਲਾ ਲਿਓ। ਉਨ੍ਹਾਂ ਨੇ ਇਹ ਮੰਨਿਆ ਨਰਿੰਦਰ ਮੋਦੀ ਜੀ ਨੇ ਕਿ ਭਾਰਤ ਸਿੱਖ ਗੁਰੂਆਂ ਦੇ ਆਦਰਸ਼ਾਂ ਦੀ ਪਾਲਣਾ ਕਰ ਰਿਹਾ।
ਇੱਥੇ ਲਾਲ ਕਿਲੇ ਚ ਗੁਰੂ ਤੇਗ ਬਹਾਦਰ ਸਾਹਿਬ ਦੇ 400ਵੇਂ ਸਾਲਾ ਪ੍ਰਕਾਸ਼ ਪੁਰਬ ਮੌਕੇ ਕਰਵਾਏ ਸਮਾਗਮ ਦੌਰਾਨ ਮੋਦੀ ਨੇ ਕਿਹਾ ਕਿ ਲਾਲ ਕਿਲੇ ਨਿਰਣਿਤ ਸਥਿਤ ਗੁਰਦੁਆਰਾ ਸ਼ੀਸ਼ ਕੰਧ ਸਾਹਿਬ ਗੁਰੂ ਤੇਗ ਬਹਾਦਰ ਦੀ ਅਦੁੱਤੀ ਕੁਰਬਾਨੀ ਪ੍ਰਤੀਕ ਹੈ। ਉਨ੍ਹਾਂ ਇਹ ਵੀ ਕਿਹਾ ਉਸ ਸਮੇਂ ਮੁਲਕ ਵਿਚ ਧਾਰਮਿਕ ਕਰਤਾ ਦੀ ਹਨੇਰੀ ਚੁੱਲ ਰਹੀ ਸੀ। ਕਮਾਲ ਹੋ ਗਈ ਪ੍ਰਧਾਨ ਮੰਤਰੀ ਜੀ, ਲਾਲ ਕਿਲੇ ਤੋਂ ਸ਼ੀਸ਼ਗੰਜ ਬਿਲਕੁਲ ਨਿਰਤਨ ਦਿਖਾਈ ਦੇ ਰਿਹਾ। ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਿੱਤੀ ਗਈ ਸੀ, ਹੁਕਮਰਾਨ ਨੇ ਲਾਲ ਕਿਲੇ ਤੇ ਚੜ ਕੇ ਉਨ੍ਹਾਂ ਦੀ ਸ਼ਹੀਦੀ ਨੂੰ ਅੱਖਾਂ ਦੇ ਨਾਲ ਦੇਖਿਆ ਹੋਣਾ। ਹੁਣ ਤਰਸ ਨਹੀਂ ਸੀ ਆਇਆ। ਪ੍ਰਧਾਨ ਮੰਤਰੀ ਜੀ, ਤੁਸੀਂ ਇਹ ਸ਼ਬਦ ਕਿਉਂ ਭੁੱਲ ਗਏ? ਤੁਸੀਂ ਇਹ ਕਿਉਂ ਨਹੀਂ ਕਿਹਾ ਕਿ ਅੱਜ ਮੈਂ ਉਸ ਲਾਲ ਕਿਲੇ ਤੋਂ ਚੜ ਕੇ ਗੁਰੂ ਵੱਲੋਂ ਦਿੱਤੀ ਗਈ ਕੁਰਬਾਨੀ ਨੂੰ ਨਤਮਸਤਕ ਹੁੰਦਾ ਤੇ ਮੈਂ ਦੱਸਣਾ ਚਾਹੁੰਦਾ ਦੁਨੀਆ ਨੂੰ, ਇਹ ਭਾਰਤ ਹੈ ਜਿੱਥੇ ਹਰ ਕਿਸਮ ਦੇ ਅਨਿਆਏ ਦੇ ਖਿਲਾਫ਼ ਭਾਰਤ ਡਟ ਕੇ ਸਾਥ ਦਊ, ਚਾਹੇ ਭਾਰਤ ਹੋਵੇ ਚਾਹੇ ਵਿਦੇਸ਼ਾਂ ਚ ਕੋਈ ਦੇਸ਼ ਹੋ। ਸਿੱਕੇ ਚਾਲੂ ਕਰਕੇ 400 ਰੁਪਈਏ ਦਾ ਕਰਦੇ, 500 ਦਾ ਕਰਦੇ, ਚਾਹੇ 400 ਮੈਂ 4000 ਦਾ ਕਰਦੇ, ਕੋਈ ਫਰਕ ਨਹੀਂ ਪੈਂਦਾ। ਪ੍ਰਧਾਨ ਮੰਤਰੀ, ਤੁਹਾਡੇ ਸਿੱਖਾਂ ਨੇ ਕਿਸੇ ਨੂੰ ਨਹੀਂ ਪੁੱਛਣਾ। ਆ ਜਿਹੜੇ ਨਾਲ 4 ਫੋਟੋਆਂ ਖਿਚਾ ਰਹੇ ਨੇ ਨਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਇਹ ਤੋਂ ਵੱਧ ਮੇਰੇ ਕੋਲ ਕੁਛ ਨਹੀਂ। ਅਗਲੀ ਗੱਲ ਕਰਦੇ ਹਾਂ ਜੀ, ਆਸਾਮ ਪੁਲਿਸ ਦੀ। ਹੁਣ ਗੱਲਾਂ ਕਿੱਥੋਂ ਕਿੱਥੋਂ ਸ਼ੁਰੂ ਕਰੀ। ਆਸਾਮ ਪੁਲਿਸ ਨੇ ਗੁਜਰਾਤ ਤੋਂ ਵਿਧਾਇਕ ਵੀ ਨੇ ਤੇ ਦਲਿਤ ਆਗੂ ਵੀ ਨੇ, ਜਗਨੇਸ਼ ਮਬਾਨੀ, ਉਹਨਾਂ ਨੂੰ ਬੁੱਧਵਾਰ ਰਾਤ ਨੂੰ ਗੁਜਰਾਤ ਦੇ ਬਨਾਸਕਾਂਠਾ ਜ਼ਿਲ੍ਹੇ ਦੇ ਪਾਲਨਪੁਰ ਕਸਬੇ ਤੋਂ ਗ੍ਰਿਫ਼ਤਾਰ ਕਰ ਲਿਆ। ਮਬਾਨੀ ਖਿਲਾਫ਼ ਆਸਾਮ ਦੇ ਕੋਕਰਾਬਾਰ ਵਿਚ IPC ਤੇ IT Act ਤਹਿਤ ਕੇਸ ਦਰਜ ਕਰਿਆ ਗਿਆ। ਮਬਾਨੀ ਨੂੰ ਕੋਰਟ ਵਿਚ ਪੇਸ਼ ਕੀਤਾ ਗਿਆ, ਜਿੱਥੇ ਉਹਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਮਬਾਨੀ ਨੂੰ ਅੱਜ ਸਵੇਰੇ ਹਵਾਈ ਰਸਤੇ ਰਾਹੀਂ ਗੁਜਰਾਤ ਤੋਂ ਗੁਹਾਟੀ ਤੇ ਫਿਰ ਸੜਕ ਰਸਤੇ ਰਾਹੀਂ ਕੋਕਰਾਬਾਰ ਝਾੜ ਲਿਆਂਦਾ ਗਿਆ। ਆਸਾਮ ਕਾਂਗਰਸ ਨੇ ਸ਼ੁੱਕਰਵਾਰ ਨੂੰ ਗੁਹਾਟੀ ਨਗਰ ਨਿਗਮ ਦੀਆਂ ਚੋਣਾਂ ਕਰਕੇ ਸਰਕਾਰ ਨੂੰ 2 ਦਿਨ ਦਾ ਅਲਟੀਮੇਟਮ ਦਿੱਤਾ ਹੈ। ਪਾਰਟੀ ਨੇ ਕਿਹਾ ਕਿ ਮਬਾਨੀ ਨੂੰ ਜਮਾਨਤ ਨਾ ਮਿਲੀ ਤਾਂ ਉਹ ਸੰਘਰਸ਼ ਵਿੱਢਣਗੇ। ਉਧਰ ਮਬਾਨੀ ਦੀ ਗ੍ਰਿਫ਼ਤਾਰੀ ਤੇ ਰੋਹ ਵਿਚ ਗੁਜਰਾਤ ਕਾਂਗਰਸ ਦੇ ਆਗੂਆਂ ਨੇ ਸ਼ਹਿਰ ਦੇ ਸਾਰੰਗਪੁਰ ਚੌਂਕ ਚ ਰੋਸ ਮੁਜ਼ਾਹਰਾ ਵੀ ਕਰਿਆ। ਗੁਜਰਾਤ ਪੁਲਿਸ ਨੇ ਮਬਾਨੀ ਦੀ ਗ੍ਰਿਫ਼ਤਾਰੀ ਬਾਰੇ ਕੋਈ ਸਪਸ਼ਟ ਕਾਰਨ ਨਹੀਂ ਦੱਸਿਆ, ਪਰ ਮਬਾਨੀ ਦੇ ਨੇੜਲੇ ਸਾਥੀ ਨੇ ਆਸਾਮ ਪੁਲਿਸ ਵੱਲੋਂ ਸਾਂਝੇ ਕੀਤੇ ਗਏ ਦਸਤਾਵੇਜ਼ ਦੇ ਹਵਾਲੇ ਨਾਲ ਦਾਅਵਾ ਕਰਿਆ ਕਿ ਦਲਿਤ ਵਿਧਾਇਕ ਨੂੰ ਮਹਾਤਮਾ ਗਾਂਧੀ ਦੇ ਹਥਿਆਰੇ ਨਥੂਰਾਮ ਗੋਡਸੇ ਵਾਲੇ ਕੀਤੇ ਗਏ ਟਵੀਟ ਲਈ ਗ੍ਰਿਫ਼ਤਾਰ ਕੀਤਾ ਗਿਆ। ਕਮਾਲ ਦੀ ਗੱਲ। ਉਧਰ ਅੱਜ ਨਵੀਂ ਗੱਲ ਦਾ ਪਤਾ ਲੱਗ ਗਿਆ ਜੀ। ਬੋਸ ਜੌਨਸਨ ਨੇ ਅੱਜ ਮਹਾਤਮਾ ਗਾਂਧੀ ਵਾਲਾ ਚਰਖਾ ਕੱਤ ਦਿੱਤਾ ਗੁਜਰਾਤ ਚ ਆ ਕੇ। ਬਰਤਾਨਵੀ ਪ੍ਰਧਾਨ ਮੰਤਰੀ ਹੈ ਬੋਰਿਸ ਜੌਨਸਨ, ਭਾਰਤ 2 ਰੋਜ਼ਾ ਫੇਰੀ ਤੇ ਆਇਆ ਹੋਇਆ, ਅੱਜ ਗੁਜਰਾਤ ਪਹੁੰਚ ਗਿਆ। ਅਹਿਮਦਾਬਾਦ ਹਵਾਈ ਅੱਡੇ ਤੋਂ ਸ਼ਹਿਰ ਦੇ ਹੋਟਲ ਤੱਕ 4 ਕਿਲੋਮੀਟਰ ਦਾ ਰਸਤਾ ਸੀ। ਉਨ੍ਹਾਂ ਦਾ ਸ਼ਾਨਦਾਰ ਸਵਾਗਤ ਵੀ ਕੀਤਾ ਗਿਆ, ਕਰਨਾ ਵੀ ਚਾਹੀਦਾ। ਹਵਾਈ ਅੱਡੇ ਤੇ ਗੁਜਰਾਤ ਦੇ ਮੁੱਖ ਮੰਤਰੀ ਭੁਪਿੰਦਰ ਪਟੇਲ ਤੇ ਰਾਜਪਾਲ ਆਚਾਰਿਆ ਦੇਵਰਤ ਨੇ ਸਵਾਗਤ ਵੀ ਕਰਿਆ। ਇਸ ਮੌਕੇ ਸੂਬੇ ਦੇ ਸੀਨੀਅਰ ਅਧਿਕਾਰੀ ਅਤੇ ਮੰਤਰੀ ਵੀ ਸ਼ਾਮਲ ਸੀ। ਜੌਨਸਨ ਨੇ ਬਰਤਾਨਵੀ ਫਰਮ ਵੱਲੋਂ ਹਲੋਲ ਵਿਚ ਖੋਲੀ ਗਈ ਨਵੀਂ JCB ਫੈਕਟਰੀ ਦਾ ਉਦਘਾਟਨ ਕਰਿਆ। ਹੋਰ ਵੀ ਉਨ੍ਹਾਂ ਨੇ ਕਾਫ਼ੀ ਕੁਝ ਕਰਿਆ, ਪਰ ਜਿਹੜਾ ਨਜ਼ਾਰਾ ਅੱਜ ਉਨ੍ਹਾਂ ਨੂੰ ਗਾਂਧੀ ਵਾਲਾ ਚਰਖਾ ਕੱਤਣ ਦਾ ਆਇਆ, ਉਨ੍ਹਾਂ ਜ਼ਿੰਦਗੀ ਚ ਪਹਿਲਾਂ ਕਦੇ ਕਿਤੇ ਵੀ ਨਹੀਂ ਆਇਆ। ਪਤਾ ਨਹੀਂ ਕਿਉਂ ਗਾਂਧੀ ਦੇ ਚਰਖ ਨੇ ਗੱਲਾਂ ਬਹੁਤ ਪਾਈਆਂ ਹੋਈਆਂ, ਧੁੰਮਾਂ ਪਾ ਰੱਖੀਆਂ ਨੇ ਮਾਂ ਦੇ ਪੁੱਤ ਨੇ।
ਕੱਤੀ ਜਾਂ ਚਰਖਾ ਹੋਰ ਕੀ ਕਰਨਾ ਤੂੰ। ਉਧਰ ਪੰਜਾਬ ਸਰਕਾਰ ਨੂੰ ਖੇੜਾ ਕਲਮੋੜ ਦੇ ਸਾਰੇ ਕ੍ਰਸ਼ਰ ਜਿਹੜੇ ਸੀਲ ਕਰਨ ਦੇ ਹੁਕਮ ਦੇ ਦਿੱਤੇ। ਜਿਹੜੀ ਸੂਬੇ ਦੇ ਵਿਚ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ ਨਾ ਉਹਦੀ ਕਾਰਵਾਈ ਕਰਦੇ ਆ। ਖੰਡ ਤੇ ਭੂ ਵਿਗਿਆਨ ਮੰਤਰੀ ਨੇ ਹਰਜੋਤ ਬਹਿਸ, ਉਹਨਾਂ ਨੇ ਰੋਪੜ ਜ਼ਿਲ੍ਹੇ ਦੇ ਨੰਗਲ ਸ਼ਹਿਰ ਨੇੜਲੇ ਖੇੜਾ ਕਲਮੋਟ ਖਿੱਤੇ ਦੇ ਸਾਰੇ ਕ੍ਰੈਸ਼ਰਾਂ ਨੂੰ ਸੀਲ ਕਰਨ ਦੇ ਹੁਕਮ ਦੇ ਦਿੱਤੇ। ਉਹਨੇ ਵੀ ਦੱਸਿਆ ਕਿ ਖੇੜਾ ਕਲਮੋਟ ਖੇਤਰ ਚ ਗੈਰ ਕਾਨੂੰਨੀ ਮਾਈਨਿੰਗ ਅਤੇ ਕੁਦਰਤ ਨੂੰ ਨੁਕਸਾਨ ਪਹੁੰਚਾਉਣ ਦੀਆਂ ਕਾਰਵਾਈਆਂ ਦੀ ਸ਼ਿਕਾਇਤਾਂ ਮਿਲਣ ਉਪਰੰਤ ਮਾਈਨਿੰਗ ਵਿਭਾਗ ਦੀ ਟੀਮ ਨੇ ਜਾਂਚ ਕਰੀ ਹੈ, ਜਿਸ ਤੋਂ ਬਾਅਦ ਖੇੜਾ ਕਲਮ ਪੱਟੀ ਦੇ ਸਾਰੇ ਕ੍ਰੈਸ਼ਰਾਂ ਨੂੰ ਸੀਲ ਕਰਨ ਦਾ ਹੁਕਮ ਦਿੱਤਾ ਗਿਆ। ਸ੍ਰੀ ਬੈਂਸ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੇ ਕਾਰਜਕਾਲ ਦੌਰਾਨ ਦਫਾਰਟਾਂ ਖਿਲਾਫ਼ ਕਈ ਸ਼ਿਕਾਇਤਾਂ ਆਈਆਂ ਸੀ। ਇਸ ਵਿਚ ਸਾਬਕਾ ਸਪੀਕਰ ਰਾਣਾ ਕੇ ਪੀ ਸਿੰਘ ਦੇ ਜਵਾਈ ਨੇ ਉਹਨਾਂ ਵਿਰੁੱਧ ਵੀ ਗੈਰ ਕਾਨੂੰਨੀ ਮਾਈਨਿੰਗ ਦੇ ਦੋਸ਼ ਲੱਗੇ ਸੀ, ਪਰ ਉਹਨਾਂ ਨੇ ਕਲੀਨ ਚਿੱਟ ਦੇ ਦਿੱਤੀ ਅਤੇ ਉਸ ਖਿਲਾਫ਼ ਅੱਜ ਤੱਕ ਕੋਈ ਸਖ਼ਤ ਕਾਰਵਾਈ ਨਹੀਂ ਹੋਈ। ਕੈਬਨਿਟ ਮੰਤਰੀ ਸ੍ਰੀ ਬੈਂਸ ਨੇ ਮਾਈਨਿੰਗ ਅਧਿਕਾਰੀਆਂ ਨਾਲ ਮੀਟਿੰਗ ਕਰਦੇ ਗੱਲ ਕਹੀ ਹੈ ਕਿ ਕਾਨੂੰਨੀ ਤੇ ਗੈਰ ਕਾਨੂੰਨੀ ਮਾਈਨਿੰਗ ਸਾਈਟਾਂ ਤੇ ਨਿਯਮਤ ਤੌਰ ਤੇ ਚੈਕਿੰਗ ਕਰਨ ਦੇ ਆਦੇਸ਼ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਾਰੇ ਠੇਕੇਦਾਰਾਂ ਨੂੰ ਸਖ਼ਤੀ ਨਾਲ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣੀ ਮਾਈਨਿੰਗ ਵਿਭਾਗ ਦੇ ਸਾਰੇ ਬਕਾਏ ਤੁਰੰਤ ਜਮ੍ਹਾਂ ਕਰਾਉਣ। ਖ਼ਬਰਾਂ ਤਾਂ ਹੋਰ ਵੀ ਬਹੁਤ ਨੇ ਦੋਸਤੋ, ਇੱਕ ਸਭ ਤੋਂ ਵੱਡੀ ਜਿਹੜੀ ਖ਼ਬਰ ਹੈ ਉਹ ਇਹ ਹੈ ਕਿ ਪੰਜਾਬ ਦੇ ਵਿਚ ਬੇਮੌਸਮੇ ਮੀਂਹ ਕਾਰਨ ਮੰਡੀਆਂ ਚ ਪਈ ਕਣਕ ਭਿੱਜ ਗਈ, ਕਿਸਾਨਾਂ ਨੂੰ ਤੂੜੀ ਬਣਾਉਣੀ ਔਖੀ ਹੋ ਗਈ। ਅੱਜ ਮੁੜ ਮੀਂਹ ਪੈਣ ਦੀ ਪੇਸ਼ਨਗੋਈ ਜਿਹੜੀ ਹੈ ਉੱਥੋਂ ਦੇ ਜਿਹੜਾ ਕਿ ਹੈ ਵਿਭਾਗ ਨੇ ਦਿੱਤੀ ਹੈ। ਫਸਲ ਦੀ ਖਰੀਦ ਦਾ ਕੰਮ ਪ੍ਰਭਾਵਿਤ ਹੋਇਆ, ਇਹਦੇ ਨਾਲ ਕਾਫ਼ੀ ਨੁਕਸਾਨ ਹੋਊਗਾ। ਕਈ ਮੰਡੀਆਂ ਦੇ ਵਿਚ ਪੁਖਤਾ ਪ੍ਰਬੰਧ ਨਹੀਂ ਹੈਗੇ, ਉੱਥੇ ਪੰਗਾ ਪੈ ਸਕਦਾ। ਸੋ ਹੁਣ ਦੋਸਤੋ ਸਮਾਂ ਕਾਫ਼ੀ ਹੋ ਗਿਆ, ਮੈਨੂੰ ਇਹ ਤਾਂ ਨਹੀਂ ਲੱਗਦਾ, ਮੈਨੂੰ ਆਪਣੇ ਆਪ ਦੀ ਤਾਂ ਪੂਰੀ ਭਰੋਸਾ ਹੈ, ਮੈਂ ਆਪਣੇ ਵੱਲੋਂ ਟਰਾਈ ਕੀਤੀ ਹੈ ਤੁਹਾਨੂੰ ਵਧੀਆ ਪ੍ਰੋਗਰਾਮ ਦੇਣ ਦੀ। ਤੁਹਾਨੂੰ ਪਸੰਦ ਆਵੇ ਨਾ ਪਸੰਦ ਆਵੇ, ਹੁਣ ਮੇਰੇ ਵੱਲੋਂ ਮੈਂ ਕਹਿ ਨਹੀਂ ਸਕਦਾ, ਮੈਂ ਤਾਂ ਤੁਹਾਡਾ ਸ਼ੁਕਰ ਗੁਜ਼ਾਰਾਂ, ਤੁਸੀਂ ਮੈਨੂੰ ਸੁਣਿਆ ਆਨੰਦ ਮਾਣਿਆ। ਪਰ ਜੇ ਪਸੰਦ ਆਇਆ ਪ੍ਰੋਗਰਾਮ ਤਾਂ ਜ਼ਰੂਰ ਦੱਸਿਓ ਪਲੀਜ਼, 219-670-4479 'ਤੇ 2 ਮਿੰਟ ਦਾ ਸਮਾਂ ਹੈ, ਪ੍ਰੋਗਰਾਮ ਤੋਂ ਮਗਰੋਂ ਕਾਲ ਕਰ ਸਕਦੇ ਹੋ, ਜਾਂ ਫਿਰ ਹਮੇਸ਼ਾ ਦੀ ਤਰ੍ਹਾਂ 815-557-5999 'ਤੇ ਦਸਾਂ ਬਸਰਾਂ ਜੀ ਨੂੰ ਜਾਂ ਸਾਡੇ ਕਿਸੇ ਵੀ ਟੀਮ ਮੈਂਬਰ ਨੂੰ ਕਾਲ ਕਰਕੇ ਦੱਸ ਸਕਦੇ ਹੋ। ਤੁਹਾਡੇ ਸਾਰੇ ਪ੍ਰੋਗਰਾਮਾਂ ਦਾ ਵੇਰਵਾ ਤੁਹਾਡੇ ਕੋਲ ਹੈ, ਜ਼ਰੂਰੀ ਨਹੀਂ ਕਿ ਮੈਨੂੰ ਹੀ ਦੱਸਣਾ, ਕਿਸੇ ਨੂੰ ਦੱਸ ਦਿਉ। ਪੰਜਾਬੀ ਸਖ਼ਤ ਚੰਗਾ ਨਹੀਂ ਲੱਗਦਾ, ਦੂਜੇ ਪ੍ਰੋਗਰਾਮਾਂ ਬਾਰੇ ਦੂਜੇ ਸਾਡੇ ਜਿਹੜੇ ਟੀਮ ਹੈਗੀ ਆ ਉਹਨੂੰ ਦੱਸ ਸਕਦੇ ਹਾਂ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਪੰਜਾਬੀ ਸੱਥ ਵਾਲੇ ਖੱਬੀ ਖਾਨ ਨਹੀਂ ਹੈਗੇ ਭਾਈ। ਉਹਨਾਂ ਦੀਆਂ ਸ਼ਿਕਾਇਤਾਂ ਬਹੁਤ ਨੇ, ਉਹ ਵੀ ਸਾਨੂੰ ਕਹਿ ਸਕਦੇ ਨੇ, ਆਪਣੇ ਆਪ 'ਚ ਸੁਧਾਰ ਲਿਓ, ਸੋ ਚੰਗਾ ਲੱਗੂਗਾ। ਬੇਦਿਆਂ ਜਾਂ ਟਰਾਂਟਾ ਜਾਰਜਾ ਸਪੀਕਰ ਦੇ ਉੱਤੇ ਉਸ ਤੋਂ ਮਗਰ ਫਿਰ ਪੰਜਾਬੀ ਸੱਥ ਸੋਮਵਾਰ ਤੋਂ ਤਿਆਰ ਵਿਸ਼ ਤਿਆਰ ਦਿਓ ਆਜ਼ਾਦ, ਫਿਰ ਮਿਲਣ ਦੇ ਬਾਅਦ ਨਾਲ ਸਤਿ ਸ਼੍ਰੀ ਅਕਾਲ ਦੋਸਤ।